ਚੱਲਾਂਗੇ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਦੇ ਨਾਲ ਗੱਲਬਾਤ ਕਰਾਂਗੇ ਅਤੇ ਉਸ ਤੋਂ ਬਾਅਦ ਕੁਛ ਖਾਸ ਖਬਰਾਂ। ਲਿਬਰਲ ਸਰਕਾਰ ਵੱਲੋਂ ਹਥਿਆਰਾਂ 'ਤੇ ਜਿਹੜੀ ਪਾਬੰਦੀ, ਖਾਸ ਹਥਿਆਰਾਂ ਨੂੰ ਪ੍ਰੋਹਿਬਿਟਡ ਕੀਤਾ ਜਾ ਰਿਹਾ ਸੀ, ਉਸ ਦੇ 'ਤੇ ਕੋਸ਼ਿਸ਼ ਕਰਾਂਗੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਅਤੇ ਲੀਡਰ ਆਫ ਆਪੋਜੀਸ਼ਨ ਆਨਰੇਬਲ ਪੀਅਰ ਪੋਲੀਐਵ ਦੇ ਨਾਲ ਗੱਲਬਾਤ ਕਰਨ ਦੀ, ਅਤੇ ਰਿਕੁਐਸਟ ਭੇਜੀ ਹੋਈ ਹੈ। ਜੇ ਕਨਫਰਮ ਹੋ ਗਈ ਸ਼ਾਮਲ ਹੋਣਗੇ। ਉਸ ਤੋਂ ਬਾਅਦ 11 ਤੋਂ 12 ਵਜੇ ਦੇ ਉਸੇ ਸਮੇਂ ਦੇ ਵਿੱਚ ਗੱਲ ਕਰਨੀ ਹੈ, ਜਦ ਤੁਸੀਂ ਕੋਈ ਵਪਾਰ ਸ਼ੁਰੂ ਕਰਦੇ ਹੋ, ਕੰਮ ਕਰਦੇ ਹੋ, ਬਿਜ਼ਨਸ ਸ਼ੁਰੂ ਕਰਦੇ ਹੋ, ਤਾਂ ਉਹਦੇ 'ਚ ਜਦ ਵੱਧ ਓਨਰ ਹੋ, ਤੁਸੀਂ ਮਲਟੀਪਲ ਓਨਰ ਭਾਈਵੰਦ ਹੋ, ਤਾਂ ਭਾਈਵੰਦੀ ਨੂੰ ਕਾਗਜ਼ਾਂ 'ਚ ਕਿਵੇਂ ਪਰੋਣਾ, ਕਾਗਜ਼ ਪੱਤਰ ਕਿਹੜੇ ਸਹੀ ਚਾਹੀਦੇ ਨੇ ਜਿਹੜੇ ਤੁਸੀਂ ਰੇੜਕੇ ਤੋਂ ਬਚੋ, ਕਿਸ ਤਰ੍ਹਾਂ ਜਿਹੜਾ ਤੁਹਾਡਾ ਸ਼ੇਅਰ ਹੋਲਡਰ ਐਗਰੀਮੈਂਟ ਹੈ ਉਹਦਾ ਮਤਲਬ ਕੀ ਹੈ, ਉਹ ਕਿਵੇਂ ਹੋਣਾ, ਦਸਤਖਤ ਕੀ ਕਰਨੇ ਨੇ, ਚੈੱਕਾਂ 'ਤੇ ਸਾਈਨ ਕਿਵੇਂ ਹੋਣ, ਈ ਟਰਾਂਸਫਰ ਦਾ ਕੰਟਰੋਲ ਕੀ ਹੋਵੇ, ਅਤੇ ਇਹ ਵਿਸ਼ਿਆਂ 'ਤੇ ਅੱਜ ਗੱਲ ਹੋਏਗੀ। ਕੋਸ਼ਿਸ਼ ਕਰਾਂਗਾ ਕੁਛ ਜਿਹੜੇ ਰਿਪਿਊਟਡ ਬਿਜ਼ਨਸਮੈਨ ਨੇ ਕਮਿਊਨਿਟੀ ਦੇ ਵਿੱਚ ਉਹ ਸ਼ਾਮਲ ਹੋ ਜਾਣ ਅਤੇ ਉਹ ਆਪਣਾ ਤਜਰਬਾ ਦੱਸਣ। ਅਤੇ ਆਖਰੀ ਘੰਟੇ 'ਚ ਬਹੁਤ ਦਿਨ ਹੋ ਗਏ ਕੋਈ ਹਾਸਾ ਮਜ਼ਾਕ ਨਹੀਂ ਹੋਇਆ। ਜਿਉਂ ਦਸੰਬਰ ਦਾ ਮਹੀਨਾ ਚੜ੍ਹਿਆ, ਸਾਹਿਬ ਦੇ ਵੱਡੇ ਦਿਨ ਹੁੰਦੇ ਨੇ, ਅਤੇ ਜਨਵਰੀ ਵੀ ਉਸ ਤਰ੍ਹਾਂ ਹੀ ਲੰਘ ਗਈ। ਪੁਰਾਣੇ ਵਿਆਹ ਕਿਹੋ ਜਿਹੇ ਹੁੰਦੇ ਸੀ। ਅੱਜ ਮੋਤੀ ਚੂਰ ਦੇ ਲੱਡੂ ਨਹੀਂ, ਮੋਤੀ ਚੂਰ ਦੇ ਨਹੀਂ, ਮੋਟੀ ਬੂੰਦੀ ਦੇ ਲੱਡੂ ਬੇਢਵੇ ਕਿਵੇਂ ਵੱਟਦੇ ਹੁੰਦੇ ਸੀ ਉਹ ਦੱਸਾਂਗਾ। ਭੱਠੀ ਦੀ ਚਾਹ ਕਿਵੇਂ ਬਣਦੀ ਸੀ। 604-204-0600 ਔਨ-ਏਅਰ ਨੰਬਰ ਹੈ, ਅਤੇ 604-729-1224 ਵਟਸਐਪ 'ਤੇ ਟੈਕਸਟ ਲਈ ਮੇਰਾ ਨੰਬਰ ਆ ਤੁਹਾਡੇ ਤੱਕ। ਤੁਸੀਂ ਕੋਈ ਸੁਨੇਹਾ ਪਹੁੰਚਣਾ ਚਾਹੋ, ਕੋਈ ਵਿਸ਼ਾ ਵਿਚਾਰਨਾ ਚਾਹੋ, ਜਾਂ ਕੋਈ ਮੁਸ਼ਕਲ ਹੈ ਜੇ ਮੇਰੀ ਵਿੱਤ ਦੇ ਵਿੱਚ ਹੋਈ ਮਦਦ ਕਰ ਸਕਾਂ, ਤਾਂ 604-729-1224 ਨੰਬਰ ਹੈ, 6047291224। ਕਾਹਦੇ ਵਾਧੇ ਕਾਹਦੇ ਘਾਟੇ, ਜਿਨ੍ਹਾਂ ਪੀਲੇ ਅੰਮ੍ਰਿਤ ਬਾਟੇ, ਦਿਲ ਵਿੱਚ ਸਬਰ ਦਇਆ ਤੇ ਗੈਰਤ, ਜਿਨ੍ਹਾਂ ਜਾਣਿਆ ਹੋਈ ਹੈਰਤ, ਹੌਲੀਆਂ ਉਮਰਾਂ ਜੇਰੇ ਪਰਬਤ, ਉਂਝ ਜਵਾਲੇ ਬੋਲੀ ਸ਼ਰਬਤ, ਡੱਕਣੇ ਕੀ ਸਰਕਾਰਾਂ ਨੇ, ਜਿਸਨੇ 4 ਵਾਰ ਕੇ ਆਖਿਆ ਸੱਚੀ ਜੁਗਾ ਜੁਗਾ ਤੱਕ ਭਾਖਿਆ, ਜਿਉਂਦੇ ਲੱਖ ਹਜ਼ਾਰਾਂ ਨੇ। ਦਿੱਲੀ ਦੱਖਣੋਂ ਚੜੀਆਂ ਫੌਜਾਂ ਇੱਧਰੇ, ਸੂਰਮਿਆਂ ਮਨ ਮੌਜਾਂ, ਕੱਚੀ ਗੜੀ ਖਿਆਲਾਂ ਅੰਦਰ, ਹੌਸਲੇ ਸ਼ੂਗੇ ਉੱਡ ਕੇ ਅੰਬਰ, ਧਰ ਕੇ ਸੀਸ ਤਲੀ ਤੇ ਬਹਿ ਗਏ, ਚਾਏ ਪ੍ਰੇਮ ਖੇਲਣ ਦਾ ਕਹਿ ਗਏ, ਡੀਕਣ ਲਾਟ ਪਤੰਗੇ ਜੀ, ਪਿਘਲਿਆ ਖੂਨ ਚਿਰਾਂ ਦਾ ਠਰਿਆ, ਮੱਥਾ ਗੁਰੂ ਦੀ ਦੇਹਲੀ ਧਰਿਆ, ਗਏ ਨੇ ਰੰਗ ਵਿੱਚ ਰੰਗੇ ਜੀ। ਉਹਨਾਂ ਨੇਤਰਾਂ ਵਿੱਚ ਖਮਾਰੀ ਆ ਕੇ ਰਚ ਗਈ ਕਾਇਨਾਤ ਸਾਰੀ, ਜਿੱਥੇ ਚੜ੍ਹਦੀ ਕਲਾ ਦੀਆਂ 18 ਕੱਲਾ ਕੱਲਾ ਲੱਖ ਹਜ਼ਾਰਾਂ, ਮੁੰਡੇ ਫੁੱਲ ਪਹਾੜ ਸੀ ਜੇਰੇ, ਬਾਬਾ ਲਾਗੇ ਚਰਨੀ ਤੇਰੇ, ਸੌਖੇ ਪੰਧ ਨਵੇੜੇ ਨਾ, ਮੁੱਠਕ ਛੋਲੇ ਜੇਬੀ ਪਾ ਕੇ, ਬੈਠੇ ਧਰਮ ਆਸਰਾ ਲਾ ਕੇ, ਹਰ ਪੈ ਡਰ ਪੈ ਨੇੜੇ ਤੇੜੇ ਨਾ। ਜਾਂ ਫਿਰ ਉਸ ਬੰਨੇ ਲਿਖ ਗਏ ਨਾਲ ਲਹੂ ਦੇ ਪੰਨੇ, ਮਲਦੇ ਹੱਥ ਰਹਿ ਗਏ ਜੁਰਮਾਣੇ, ਕਰ ਗਏ ਕੌਤਕ ਨੀਲੇ ਬਾਣੇ, ਪਿੰਜਰੇ ਰਹਿ ਗਏ ਉੱਡ ਗਈਆਂ ਰੂਹਾਂ, ਕਿੱਥੋਂ ਕਿੱਥੋਂ ਕੱਢ ਕੇ ਸੂਹਾਂ, ਕਹਿੰਦੇ ਖਾਲਸਾ ਫੜਨਾ ਸੀ, ਜਿੱਤਾਂ ਬਦਲੀਆਂ ਵਿੱਚ ਹਾਰਾਂ, ਹੱਸਦੀਆਂ ਖਾਲਸਾਈ ਦਸਤਾਰਾਂ, ਕਿ ਸੱਚ ਨੇ ਕਿੱਥੇ ਝੜਨਾ ਸੀ, ਕਿ ਸੱਚ ਨੇ ਕਿੱਥੇ ਝੜਨਾ ਸੀ। ਸੁਰਿੰਦਰ ਸਿੰਘ ਦਾਊ ਮਾਜਰਾ, ਪੰਜਾਬ ਦੀ ਗਾਥਾ ਇਹ ਯੋਧਿਆਂ ਦੀ। ਚੱਲੀਏ ਪੰਜਾਬ ਨੂੰ, ਤੇ ਫਿਰ ਕਰੀਏ ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਉਹਨਾਂ ਨਾਲ ਗੱਲਬਾਤ। ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ ਤੇ ਸਤਿ ਸ੍ਰੀ ਅਕਾਲ ਹੈ। ਨਾਲੇ ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਪੈਟਰੋਲ ਤੇ ਡੀਜ਼ਲ ਮਹਿੰਗਾ ਕਰਤਾ ਜੀ। ਜੇ ਕੇਂਦਰ ਸਰਕਾਰ ਨੇ ਕੀਤਾ ਹੁੰਦਾ ਤਾਂ ਮੰਨ ਲੈਂਦੇ, ਪਰ ਪੰਜਾਬ ਵਾਲਿਆਂ ਨਹੀਂ ਕਰਤਾ। ਭੰਡਾ ਭੰਡਾਰੀਆ ਕਹਿੰਦਾ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਦੂਜੀ ਤਿਆਰ। ਗਿੱਲ ਸਾਹਿਬ ਹੁਣ ਤੱਕ ਇਹੀ ਕਹਿੰਦੇ ਰਹੇ ਕਿ ਉੱਤਰ ਕਾਟੋ ਮੈਂ ਚੜ੍ਹਾਂ ਦੀ ਨੀਤੀ ਚੱਲਦੀ ਹੈ, ਕਦੇ ਅਕਾਲੀ ਤੇ ਕਦੇ ਕਾਂਗਰਸੀ ਆਉਂਦੇ ਨੇ, ਲੋਕਾਂ ਤੇ ਭਾਰ ਪਾਉਂਦੇ ਨੇ। ਐਤਕੀ ਬਦਲਾਅ ਵਾਲੀ ਸਰਕਾਰ ਚੁਣੀ ਸੀ, ਐਤਕੀ ਲੋਕਾਂ ਨੂੰ ਆਸ ਸੀ, ਲੋਕਾਂ ਨੂੰ ਉਮੀਦ ਸੀ ਕਿ ਸਾਡੀ ਸੁਣੀ ਜਾਊ। ਲੋਕਾਂ ਨੂੰ ਲੱਗਦਾ ਸੀ ਕਿ ਲੋਕਾਂ ਦੇ ਪੱਖ 'ਚ ਫੈਸਲੇ ਆਉਣਗੇ। ਅੱਜ ਪੰਜਾਬ ਕੈਬਨਿਟ ਦੀ ਚੰਡੀਗੜ੍ਹ ਪੰਜਾਬ ਸਿਵਲ ਸੈਕਟਰੀਏਟ ਦੇ ਵਿੱਚ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ
ਬਾਹਰ ਨਿਕਲਦਿਆਂ ਕਹਿਤਾ ਕਿ 90 ਪੈਸੇ ਪੈਟਰੋਲ ਮਹਿੰਗਾ ਤੇ 90 ਪੈਸੇ ਡੀਜ਼ਲ ਮਹਿੰਗਾ, ਕਿਉਂਕਿ ਪੰਜਾਬ ਸਰਕਾਰ ਨੇ ਉਹਦੇ ਤੇ ਸੈਸ ਲਾਤਾ। ਪੰਜਾਬ ਸਰਕਾਰ ਨੇ ਆਪਦਾ ਟੈਕਸ ਲਾਤਾ। ਟੈਕਸ ਤਾਂ ਪਹਿਲਾਂ ਹੀ ਬਹੁਤ ਹੈ ਗਿੱਲ ਸਾਹਿਬ, 100 ਰੁਪਏ ਲੀਟਰ ਨੂੰ ਟੱਪਿਆ ਫਿਰਦਾ ਹੈ ਪੈਟਰੋਲ। ਡੀਜ਼ਲ ਵੀ ਇਹ ਤੋਂ ਘੱਟ ਨਹੀਂ ਹੈ, ਥੋੜਾ ਹੀ ਫਰਕ ਹੈ 19-21 ਦਾ। ਤਾਂ ਇਹ ਮਸਲੇ ਦੇ ਵਿੱਚ ਇਹਦੇ ਤਾਂ ਮੁੱਲ ਤਾਂ ਹਕੀਕਤ ਦੇ ਵਿੱਚ ਅੱਧਿਓਂ ਵੀ ਘੱਟ ਹੈ। ਪਹਿਲਾਂ ਹੀ ਸਟੇਟ ਗੌਰਮੈਂਟ ਆਪਦਾ ਟੈਕਸ ਥੋਪੀ ਬੈਠੀ ਹੈ, ਸੈਂਟਰ ਆਪਦਾ ਥੋਪੀ ਬੈਠਾ। ਜਦੋਂ GST ਲੈ ਕੇ ਆਂਦਾ ਸੀ ਉਦੋਂ ਗਿੱਲ ਸਾਹਿਬ ਲੱਗਦਾ ਸੀਗਾ ਕਿ ਸਾਰੇ ਟੈਕਸ ਇੱਕ ਪ੍ਰਣਾਲੀ ਦੇ ਵਿੱਚ ਹੋ ਜਾਣਗੇ, ਪਰ ਇਹ ਪੈਟਰੋਲ ਤੇ ਡੀਜ਼ਲ ਨੂੰ GST ਦੇ ਘੇਰੇ ਚੋਂ ਬਾਹਰ ਕਰ ਲਿਆ। ਉਹ ਸਲੈਬਾਂ ਬਾਕੀ ਥਾਵਾਂ ਦੇ ਉੱਤੇ ਲਾਗੂ ਕਰਤੀਆਂ, ਇਹਦੇ ਤੇ ਨਹੀਂ ਕੀਤੀਆਂ, ਕਿਉਂਕਿ ਇਹਦੇ ਤੇ ਤਾਂ ਮੂਲ ਨਾਲੋਂ ਵੱਧ ਵਿਆਜ ਵਾਲੀ ਗੱਲ ਹੈ। ਜਿੰਨਾ ਅਸਲੀ ਮੁੱਲ ਆ ਉਦੋਂ ਵੱਧ ਟੈਕਸ ਨੇ। ਸੋ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅੱਜ ਵਹੀਕਲ ਬਹੁਤ ਨੇ, ਭਾਵੇਂ ਇੱਥੇ ਟੈਂਪਰੇਚਰ ਗਰਮੀਆਂ 40 ਡਿਗਰੀ ਰਹਿੰਦਾ, ਸਿਆਲਾਂ 'ਚ ਵੀ 20 ਤੋਂ ਥੱਲੇ ਨਹੀਂ ਆਉਂਦਾ ਛੇਤੀ ਕੀਤਿਆਂ, ਲੇਕਿਨ ਫਿਰ ਵੀ ਇਲੈਕਟ੍ਰਿਕ ਵਹੀਕਲ ਵਾਲਾ ਜ਼ਮਾਨਾ ਹੈ ਨਹੀਂ ਗਿੱਲ ਸਾਹਿਬ। ਉਹਨੇ ਵਿਕਸਿਤ ਨਹੀਂ ਹੋਏ, ਸਰਕਾਰਾਂ ਨੇ ਉਹਨੇ ਚਾਲੂ ਵੀ ਨਹੀਂ ਕੀਤੇ, ਜਿਹਦੇ ਕਰਕੇ ਪੈਟਰੋਲ ਡੀਜ਼ਲ ਦੇ ਵਹੀਕਲ ਨੇ ਤੇ ਸਰਕਾਰਾਂ ਭਾਰ ਪਾਈ ਜਾਂਦੀਆਂ ਨੇ। ਇਹ ਤੋਂ ਇਲਾਵਾ ਵੀ ਪੰਜਾਬ ਕੈਬਨਿਟ ਨੇ ਕਈ ਫੈਸਲੇ ਲਏ ਨੇ। 36 ਪ੍ਰਿੰਸੀਪਲਾਂ ਨੂੰ ਟ੍ਰੇਨਿੰਗ ਲਈ ਸਿੰਗਾਪੁਰ ਹੁਣ ਭੇਜਿਆ ਜਾ ਰਿਹਾ, 30 ਨੂੰ ਗਾਹਾਂ ਭੇਜਣ ਦੀ ਤਿਆਰੀ ਹੈ। 117 ਸਰਕਾਰੀ ਸਕੂਲਾਂ ਨੂੰ ਸਕੂਲ ਆਫ ਐਮੀਨੇਸ਼ਨ ਵਜੋਂ ਅਪਗ੍ਰੇਡ ਕਰਨ ਦੇ ਲਈ ਹਰੀ ਝੰਡੀ ਦਿੱਤੀ ਗਈ ਹੈ। ਸ਼ਾਹਪੁਰ ਕੰਡੀ ਪ੍ਰੋਜੈਕਟ ਨੂੰ ਜਲਦ ਮੁਕੰਮਲ ਕਰਨ ਦੇ ਲਈ 74 ਕਰੋੜ 75 ਲੱਖ ਰੁਪਏ ਦੇ ਭੁਗਤਾਨ ਦਾ ਪ੍ਰਸਤਾਵ ਰੱਖਿਆ ਗਿਆ ਹੈਗਾ। ਪੰਜਾਬ ਰਾਜ ਚੋਣ ਕਮਿਸ਼ਨਰ ਦੀ ਨਿਯੁਕਤੀ ਦੀ ਪ੍ਰਵਾਨਗੀ ਦਿੱਤੀ ਗਈ ਹੈ। ਫੋਰੈਂਸਿਕ ਸਾਇੰਸ ਲੈਬੋਰਟਰੀ ਪੰਜਾਬ ਗਰੁੱਪ C ਦੇ ਨਿਯਮਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਔਰ ਆਜ਼ਾਦੀ ਕਾ ਮਹਾਉਤਸਵ ਮਨਾਉਣ ਦੇ ਲਈ ਉਮਰ ਕੈਦ ਵਾਲੇ ਦੋਸ਼ੀਆਂ ਨੂੰ ਵਿਸ਼ੇਸ਼ ਸਜ਼ਾ ਮੁਆਫੀ ਦਿੱਤੀ ਗਈ ਹੈ, ਔਰ ਉਹਦੇ ਲਈ ਗਵਰਨਰ ਨੂੰ ਜਿਹੜੀ ਚਿੱਠੀ ਹੈਗੀ ਉਹ ਭੇਜੀ ਜਾ ਰਹੀ ਹੈ। ਸੋ ਬਾਕੀ ਭਾਵੇਂ ਗਿੱਲ ਸਾਹਿਬ ਜਿੰਨੇ ਮਰਜ਼ੀ ਪ੍ਰਦੂਸ਼ਣ ਦੇ ਮਸਲੇ ਦੇ ਉੱਤੇ ਵੀ ਇੱਕ ਫੈਸਲਾ ਲਿਆ, ਲੇਕਿਨ ਜਿਹੜਾ 90 ਪੈਸੇ ਪੈਟਰੋਲ ਤੇ 90 ਪੈਸੇ ਡੀਜ਼ਲ ਵਧਾਤਾ ਨਾ, ਉਹਨੇ ਲੋਕਾਂ ਤੇ ਭਾਰ ਪਾਤਾ। ਗੱਲ 1 ਰੁਪਈਏ ਦੀ ਨਹੀਂ ਹੈ, ਗੱਲ 90 ਪੈਸਿਆਂ ਦੀ ਨਹੀਂ। ਕਿਸੇ ਨੂੰ ਲੱਗ ਸਕਦਾ ਵੀ 90 ਪੈਸੇ ਵਧਾਇਆ, ਕਿੰਨਾ ਕੁ ਵਧਾਤਾ, ਕੇਂਦਰ ਸਰਕਾਰ ਨੇ ਤਾਂ ਵਧਾਉਣ ਦੀ ਆ ਗੱਲ। ਗਿੱਲ ਸਾਹਿਬ ਇਹ ਹੈ ਕਿ ਕਦਮ ਕਿੱਧਰ ਨੂੰ ਪੱਟ ਲਿਆ। ਲੋਕਾਂ ਦੀ ਗੱਲ, ਲੋਕਾਂ ਦੀ ਸਰਕਾਰ, ਬਦਲਾਅ ਦੀ ਰਾਜਨੀਤੀ, ਟੈਕਸ ਘਟਾ ਦਿਆਂਗੇ ਅਸੀਂ, ਖਰਚੇ ਘਟਾ ਦਿਆਂਗੇ, ਗੱਲਾਂ ਇਹ ਹੁੰਦੀਆਂ ਸੀ, ਲੇਕਿਨ ਖਰਚੇ ਤਾਂ ਘਟੇ ਨਹੀਂ, ਖਰਚੇ ਤਾਂ ਵੱਧ ਗਏ। ਇਹਦਾ ਮਤਲਬ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਚੀਜ਼ਾਂ ਵਧਣਗੀਆਂ ਜੀ। MP ਪ੍ਰਨੀਤ ਕੌਰ ਨੂੰ ਕਾਂਗਰਸ ਨੇ ਵਿਹਲੀ ਕਰਤਾ ਜੀ ਗਿੱਲ ਸਾਹਿਬ। ਅਸਲ ਦੇ ਵਿੱਚ ਇਹਨਾਂ ਮੋਰਲ ਵੈਲਿਊ ਹੈ ਨਹੀਂ ਆਪਣੇ ਰਾਜਨੇਤਾਵਾਂ ਦੀ, ਨੈਤਿਕ ਤੌਰ ਦੇ ਉੱਤੇ ਉੱਥੇ ਹੀ ਖੜੇ ਨੇ ਕਿ ਕਿਵੇਂ ਕੁਰਸੀ ਤੇ ਬੈਠੇ ਰਹੀਏ। ਹੁਣ ਪ੍ਰਨੀਤ ਕੌਰ ਕਾਂਗਰਸ ਦੀ ਮੈਂਬਰ ਪਾਰਲੀਮੈਂਟ ਹੈ, ਇਹਦਾ ਪਤੀ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਿਆ, ਇਹਦੀ ਧੀ ਉਹ BJP 'ਚ ਸ਼ਾਮਲ ਹੋ ਗਈ। ਔਰ ਗਿੱਲ ਸਾਹਿਬ ਇਹ ਤਾਂ ਹੁਣ ਹੈ ਹੁੰਦਾ ਨਹੀਂ ਨਾ ਕਿ ਪ੍ਰਨੀਤ ਕੌਰ ਕਾਂਗਰਸ 'ਚ ਰਹੇ ਤੇ ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਰਹੇ। ਔਰ ਬੀਬੀ ਪ੍ਰਨੀਤ ਕੌਰ ਅੰਦਰੋਂ ਅੰਦਰੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਹੀ ਹੈ, ਅੰਦਰੋਂ ਅੰਦਰੀ ਉਹ ਭਾਰਤੀ ਜਨਤਾ ਪਾਰਟੀ ਦੇ ਲਈ ਸਰਗਰਮੀਆਂ ਵਿੱਢੀ ਬੈਠੀ ਹੈ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਲੇਕਿਨ ਇਸ ਕਰਕੇ ਕਾਂਗਰਸ ਦੀ MP ਆ, ਉਹਨੂੰ ਪਤਾ ਹੈ ਜੇ ਕਾਂਗਰਸ ਛੱਡਤੀ ਤਾਂ ਮੈਂਬਰ ਪਾਰਲੀਮੈਂਟ ਦੀ ਕੁਰਸੀ ਜਾਊ। ਜਿਹੜੀ ਤਨਖਾਹ ਆਉਂਦੀ ਹੈ ਮੈਂਬਰ ਪਾਰਲੀਮੈਂਟ ਦੀ, ਹਾਲਾਂਕਿ ਦਿੱਤਾ ਹੋਰ ਬਥੇਰਾ ਇਹਨਾਂ ਕੋਲੇ, ਕਿਹੜਾ ਮੁੱਕਣ ਵਾਲਾ, ਪਰ ਤਨਖਾਹ ਉਹ ਨਹੀਂ ਛੱਡਣੀ ਚਾਹੁੰਦੀ। ਗ੍ਰਾਂਟਾਂ ਵੰਡਣ ਦੀ ਜਿਹੜੀ ਗਿੱਲ ਸਾਹਿਬ ਇੱਕ ਮਨ 'ਚ ਇੱਛਾ, ਉਹ ਨਹੀਂ ਛੱਡਣਾ ਚਾਹੁੰਦੀ। ਮੈਂਬਰ ਪਾਰਲੀਮੈਂਟ ਦੀ ਕੁਰਸੀ ਨਾ ਛੱਡਣ ਕਰਕੇ ਕਾਂਗਰਸ ਦੀ ਮੈਂਬਰ ਪਾਰਲੀਮੈਂਟ ਵਜੋਂ ਤੁਰੀ ਫਿਰਦੀ ਹੈ। ਰਾਜਾ ਵੜਿੰਗ ਕਈ ਵਾਰ ਚਿੱਠੀਆਂ ਲਿਖ ਹਟਿਆ ਕਾਂਗਰਸ ਹਾਈ ਕਮਾਂਡ ਨੂੰ ਕਿ ਪ੍ਰਨੀਤ ਕੌਰ ਕਾਂਗਰਸ ਨੂੰ ਜੋੜਨ ਦਾ ਨਹੀਂ ਤੋੜਨ ਦਾ ਕੰਮ ਕਰਦੀ ਹੈ। ਰਾਜਾ ਵੜਿੰਗ ਕਈ ਵਾਰ ਗੁਹਾਰ ਲਾ ਚੁੱਕਿਆ ਕਿ ਪ੍ਰਨੀਤ ਕੌਰ ਦੀ ਛੁੱਟੀ ਕਰੋ, ਪਹਿਲਾਂ ਕਿਸੇ ਨੇ ਸੁਣੀ ਨਹੀਂ। ਹੁਣ ਪ੍ਰਨੀਤ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ, 3 ਦਿਨ ਦਾ ਨੋਟਿਸ ਦਿੱਤਾ ਗਿਆ ਕਿ 3 ਦਿਨਾਂ ਦੇ ਵਿੱਚ ਕਾਰਨ ਦੱਸੋ, ਨੋਟਿਸ ਦਾ ਜਵਾਬ ਦਿਓ, ਨਹੀਂ ਤੁਹਾਨੂੰ ਸਸਪੈਂਡ ਨਹੀਂ, ਮੁੱਢਲੀ ਤੌਰ ਦੇ ਉੱਤੇ ਪਾਰਟੀ ਚੋਂ ਬਾਹਰ ਕੱਢਿਆ ਜਾਊਗਾ। ਪ੍ਰਨੀਤ ਕੌਰ ਨੇ ਤਾਂ ਕੀ ਜਵਾਬ ਦੇਣਾ, ਉਹ ਤਾਂ ਭਾਲਦੀ ਹੈ ਕਿ ਮੈਨੂੰ ਪਾਰਟੀ ਚੋਂ ਕੱਢੋ, ਕਿਉਂਕਿ ਜੇ ਪਾਰਟੀ ਉਹਨੂੰ ਕੱਢਦੀ ਹੈ ਤਾਂ ਉਹਦੇ ਨਾਲ ਉਹਦੀ ਕੁਰਸੀ ਬਚੀ ਰਹੂ, ਮੈਂਬਰ ਪਾਰਲੀਮੈਂਟ ਉਹ ਬਣੀ ਰਹੂ। ਜੇ ਉਹ ਆਪ ਰਿਜ਼ਾਈਨ ਕਰਕੇ ਜਾਂਦੀ ਹੈ ਫਿਰ ਵੋਟਾਂ ਦੁਬਾਰੇ ਪੈਣਗੀਆਂ। ਆਪ ਉਹਨੇ ਰਿਜ਼ਾਈਨ ਕੀਤਾ ਨਹੀਂ ਨਾ ਕਰੇ, ਕਾਂਗਰਸ ਉਹਨੂੰ ਕੱਢ ਰਹੀ ਹੈ। ਕਾਂਗਰਸ ਨੂੰ ਵੀ ਪਤਾ ਹੁਣ ਜਮਾ ਉਹਨਾਂ ਨੇ ਵੀ ਉਦੋਂ ਆ ਕੇ ਕੱਢੀ ਹੈ ਜਦੋਂ 2024 ਦੀ ਇਲੈਕਸ਼ਨ ਦਾ ਬਿਗਲ ਵੱਜਣ ਵਾਲਾ, ਸਾਲ ਰਹਿ ਗਿਆ ਅਗਲੀਆਂ ਚੋਣਾਂ 'ਚ, ਤਾਂ ਉਹਨਾਂ ਨੂੰ ਪਤਾ ਹੈ ਕਿ ਸਾਲ ਰਹਿੰਦਿਆਂ ਇਹਨੂੰ ਪਾਸੇ ਕਰੋ, ਨਵਾਂ ਕੈਂਡੀਡੇਟ ਆ ਜਿਹੜਾ ਕੋਈ ਉਭਾਰੋ। ਤਾਂ ਇਹ ਗੱਲ ਆ ਜਿਹੜੀ ਉੱਥੇ ਚੱਲ ਰਹੀ ਹੈ ਤੇ ਪ੍ਰਨੀਤ ਕੌਰ ਨੂੰ ਸਸਪੈਂਡ ਆ ਜਿਹੜਾ ਕਾਂਗਰਸ ਪਾਰਟੀ ਦੇ ਵਿੱਚੋਂ ਕਰਤਾ, ਛੁੱਟੀ ਕਰਤੀ ਉਹਦੀ ਜੀ।
SSP ਤੇ DC ਸੱਦ ਲਏ ਭਗਵੰਤ ਸਿੰਘ ਮਾਨ ਨੇ, ਕਹਿੰਦਾ ਵੀ ਕਾਇਮ ਹੋ ਜੋ, ਨਸ਼ਿਆਂ ਵਾਲੇ ਫੜਨੇ ਨੇ। ਜੀ ਗਿੱਲ ਸਾਹਿਬ, ਅਸਲ ਦੇ ਵਿੱਚ ਪੰਜਾਬ ਦੇ ਗਵਰਨਰ ਨੇ ਜਦੋਂ 2 ਦਿਨ ਦਿੱਤਾ ਸਰਹੱਦੀ ਜ਼ਿਲ੍ਹਿਆਂ ਦਾ ਗੇੜਾ, ਤੇ ਉੱਥੋਂ ਪ੍ਰੈਸ ਕਾਨਫਰੰਸਾਂ ਕਰਕੇ ਦਿੱਤੇ ਨਸ਼ਿਆਂ ਦੇ ਮਸਲੇ ਤੇ ਬਿਆਨ, ਉਦੋਂ ਬਾਅਦ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਬੋਲਬਾਲਾ ਹੈ। ਅਜੇ ਕੱਲ੍ਹ ਹੀ ਇੱਕ ਨਾਬਾਲਗ ਕਬੱਡੀ ਖਿਡਾਰੀ ਆ ਜਿਹੜਾ ਉਹ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਦੇ ਮੂੰਹ 'ਚ ਗਿਆ ਹੈ। ਆਏ ਦਿਨ ਪੰਜਾਬ ਦੇ ਵਿੱਚ ਚਿੱਟੇ, ਹੈਰੋਇਨ ਤੇ ਹੋਰ ਬਹੁਤ ਸਾਰੇ ਜਿਹੜੀਆਂ ਸਿੰਥੈਟਿਕ ਡਰੱਗਸ ਨੇ ਉਹਦੇ ਨਾਲ ਮੌਤਾਂ ਹੋ ਰਹੀਆਂ ਨੇ ਨੌਜਵਾਨਾਂ ਦੀਆਂ। ਇਹ ਮਸਲਾ ਉੱਭਰ ਕੇ ਸਾਹਮਣੇ ਆ ਰਿਹਾ, ਅੰਤਰਰਾਸ਼ਟਰੀ ਪੱਧਰ ਤੇ ਪੰਜਾਬ ਦੀ ਚਰਚਾ ਹੋ ਰਹੀ ਹੈ। ਉਹਦੇ ਚੋਂ ਅੱਜ ਭਗਵੰਤ ਮਾਨ ਨੇ ਚੰਡੀਗੜ੍ਹ ਸੱਦ ਲਏ ਸਾਰੇ ਜ਼ਿਲ੍ਹਿਆਂ ਦੇ DC ਤੇ ਸਾਰੇ ਜ਼ਿਲ੍ਹਿਆਂ ਦੇ SSP। ਉਹਨਾਂ ਨੂੰ ਕਹਿਤਾ ਲਿਸਟਾਂ ਬਣਾ ਲਓ, ਕੌਣ ਵੇਚਦਾ, ਕੌਣ ਖਾਂਦਾ, ਕੱਲੇ ਪਿੰਡ ਦੀ ਸਮੀਖਿਆ ਕਰੋ, ਜਿਹੜੇ ਪਿੰਡ 'ਚ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਜ਼ਿੰਮੇਵਾਰ ਥਾਣੇਦਾਰ ਹੋਊਗਾ। ਔਰ ਇਹ ਪੁਲਿਸ ਦੇ ਉੱਤੇ ਜ਼ਿੰਮੇਵਾਰੀ ਹੈ ਜਿਹੜੀ ਸਿੱਟੀ ਜਾ ਰਹੀ ਹੈ। ਹਾਲਾਂਕਿ ਨਸ਼ਿਆਂ ਦਾ ਕਾਰਨ ਮੇਨਲੀ ਬੇਰੁਜ਼ਗਾਰੀ ਹੈ, ਨਸ਼ਿਆਂ ਦਾ ਮੇਨਲੀ ਕਾਰਨ ਪੰਜਾਬ ਦਾ ਅਨਿਸ਼ਚਿਤ ਭਵਿੱਖ ਹੈ। ਨੌਜਵਾਨ ਬੇਰੁਜ਼ਗਾਰੀ ਦੇ ਨਿਸ਼ਚਿਤ ਭਵਿੱਖ ਦੇ ਡਰੋਂ ਨਸ਼ਿਆਂ ਦੀ ਦਲਦਲ 'ਚ ਫਸ ਰਹੇ ਨੇ। ਪਰ ਸਰਕਾਰ ਹੁਣ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਇੱਕ ਵਾਰ DC ਤੇ SSP ਨੂੰ ਜਿਹੜਾ ਸਖਤ ਹਦਾਇਤਾਂ ਅੱਜ ਜਾਰੀ ਕਰ ਚੁੱਕੀ ਹੈ। ਹੁਣ ਦੇਖਦੇ ਆ ਨਸ਼ਿਆਂ ਤੇ ਕਿੰਨਾ ਕੰਟਰੋਲ ਹੁੰਦਾ ਹੈ। ਜੀ ਲਾਲਪੁਰਾ ਉਹਨਾਂ ਨੂੰ ਕੌਣ ਮਿਲਿਆ ਜੀ? ਲਾਲਪੁਰਾ ਉਹਨਾਂ ਨੂੰ ਉਹ ਮਿਲੇ ਆ ਜੀ ਜਿਹੜੇ ਜਦੋਂ SGPC ਦੀ ਚੋਣ ਹੁੰਦੀ ਸੀ ਨਾ, ਪ੍ਰਧਾਨ ਦੀ ਬੀਬੀ ਜਗੀਰ ਕੌਰ ਨੇ ਚੋਣ ਦੇ ਲਈ ਫਾਰਮ ਭਰਿਆ ਸੀ, ਉਦੋਂ ਕਹਿੰਦੇ ਸੀ ਜਿਹੜੇ ਕਿ ਬੀਬੀ ਜਗੀਰ ਕੌਰ ਨੂੰ ਲਾਲਪੁਰਾ ਸਪੋਰਟ ਕਰ ਰਿਹਾ, ਜੋ ਹੀ ਲਾਲਪੁਰਾ ਨੂੰ ਮਿਲੇ ਨੇ। ਖੈਰ ਮਸਲਾ ਗਿੱਲ ਸਾਹਿਬ ਬੜਾ ਗੰਭੀਰ ਹੈ ਮਿਲਣ ਵਾਲਾ, ਕਿਉਂਕਿ ਮਿਲਣ ਦਾ ਕਾਰਨ ਹੈਗਾ ਜਿਹੜਾ ਉਹ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਸੈਂਟਰ ਗੌਰਮੈਂਟ ਨੇ ਇੱਕ ਪ੍ਰਸਤਾਵ ਲਿਆਂਦਾ ਸੀ, ਗੱਲ ਤਾਂ ਤੁਹਾਡੇ ਕੈਨੇਡਾ 'ਚੋਂ ਤੁਰੀ ਸੀ, ਤੁਰਦੀ ਇੱਥੇ ਆ ਪਹੁੰਚੀ, ਕਿ ਸਿੱਖ ਫੌਜੀ ਨੇ ਜਿਹੜੇ ਉਹਨਾਂ ਦੇ ਲਈ ਹੈਲਮਟ ਤਿਆਰ ਕੀਤੇ ਜਾ ਰਹੇ ਨੇ, ਲੋ ਟੋਪ ਵੀ ਉਹਨੂੰ ਕਹਿ ਸਕਦੇ ਹਾਂ, ਔਰ ਹੈਲਮਟ ਆ ਜਿਹੜੇ ਉਹ ਸਿੱਖ ਫੌਜੀ ਪਹਿਨਣਗੇ। ਇਹ ਗੱਲ ਕੈਨੇਡਾ ਦੇ ਵਿੱਚ ਇੱਕ ਔਰਤ ਨੇ ਆਪਦੇ ਬੱਚਿਆਂ ਦੇ ਲਈ 2 ਹੈਲਮਟ ਤਿਆਰ ਕਰਾਏ ਸੀ, ਔਰ ਗੱਲ ਤੁਰਦੀ ਇੱਥੇ ਆ ਗਈ ਸੀ। ਤਾਂ ਅੱਜ ਉਸ ਵਿਸ਼ੇ ਦੇ ਉੱਤੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੂੰ ਸਿੱਖ ਸੰਸਥਾਵਾਂ ਦਾ ਇੱਕ ਵਫਦ ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਮਿਲਿਆ ਹੈਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਨੇ ਇਕਬਾਲ ਸਿੰਘ ਲਾਲਪੁਰਾ ਨੂੰ ਕਿਹਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿ ਸਿੱਖ ਰਹਿਣੀ ਤੇ ਪਛਾਣ ਦੇ ਮਾਮਲੇ 'ਚ ਕਿਸੇ ਵੀ ਤਰ੍ਹਾਂ ਦਾ ਦਖਲ ਬਰਦਾਸ਼ਤ ਨਹੀਂ ਕਰਨਗੇ। ਕਿਸੇ ਵੀ ਸੂਰਤ ਦੇ ਵਿੱਚ ਸਿੱਖ ਫੌਜੀਆਂ ਦੇ ਸਿਰਾਂ ਤੇ ਲੋ ਟੋਪ ਜਾਂ ਹੈਲਮਟ ਕਹਿ ਲਈਏ ਉਹ ਪ੍ਰਵਾਨ ਨਹੀਂ ਹੋਵੇਗਾ। ਔਰ ਨਵੀਂ ਦਿੱਲੀ ਦੇ ਵਿੱਚ ਇਹ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਇਕੱਤਰਤਾ ਦੇ ਦੌਰਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਭੇਜਿਆ ਵਫਦ, ਜਿਹਦੇ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਭਾਈ ਗੁਰਚਰਨ ਸਿੰਘ ਗਰੇਵਾਲ, ਮੈਂਬਰ ਰਘਵੀਰ ਸਿੰਘ ਸਹਾਰਨ ਮਾਜਰਾ, ਦਿੱਲੀ ਤੋਂ ਸਿੱਖ ਆਗੂ ਭਾਈ ਸੁਖਵਿੰਦਰ ਸਿੰਘ ਬੱਬਰ, ਬੀਬੀ ਰਣਜੀਤ ਕੌਰ ਤੇ ਸ਼੍ਰੋਮਣੀ ਕਮੇਟੀ ਦੇ ਮੀਤ ਸਕੱਤਰ ਸਰਦਾਰ ਜਸਵਿੰਦਰ ਸਿੰਘ ਜੱਸੀ ਸ਼ਾਮਲ ਸੀ। ਔਰ ਉੱਥੇ ਉਹਨਾਂ ਨੇ ਲੋ ਟੋਪ ਔਰ ਹੈਲਮਟ ਵਾਲੀ ਗੱਲ ਨੂੰ ਰੱਦ ਕੀਤਾ। ਜੀ ਗਿੱਲ ਸਾਹਿਬ। ਅੱਛਾ, ਗੈਂਗਸਟਰਾਂ ਦੇ ਟਿਕਾਣਿਆਂ ਤੇ ਛਾਪੇ ਮਾਰ ਤੇ ਪੁਲਿਸ ਨੇ? ਜੀ ਗਿੱਲ ਸਾਹਿਬ, ਅੱਜ ਪੰਜਾਬ ਪੁਲਿਸ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਕੈਨੇਡਾ ਸਥਿਤ ਗੈਂਗਸਟਰ ਗੋਲਡੀ ਬਰਾੜ ਨਾਲ ਜੁੜੇ ਵਿਅਕਤੀਆਂ ਦੇ ਸ਼ੱਕੀ ਟਿਕਾਣਿਆਂ ਤੇ ਵਿਸ਼ੇਸ਼ ਘੇਰਾਬੰਦੀ ਤੇ ਤਲਾਸ਼ੀ ਮੁਹਿੰਮ ਚਲਾਈ। ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਔਰ ਪੰਜਾਬ ਦੀ ਪੁਲਿਸ ਦੇ ਵੱਲੋਂ ਅੱਜ ਪੂਰਾ ਦਿਨ ਭਰ ਇੱਕ ਆਪਰੇਸ਼ਨ ਚਲਾਇਆ ਗਿਆ। ਆਪਰੇਸ਼ਨ ਗਿੱਲ ਸਾਹਿਬ ਐਡਾ ਜ਼ਬਰਦਸਤ ਸੀਗਾ, ਜਿਹਦੀ ਬਕਾਇਦਾ ਟ੍ਰੇਨਿੰਗ ਕਰੀ ਲੱਗਦੀ ਸੀ। ਇਹ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਨਾਲ ਜੁੜੇ ਵਿਅਕਤੀਆਂ ਤੇ 1490 ਤੋਂ ਵੱਧ ਸ਼ੱਕੀ ਟਿਕਾਣਿਆਂ ਤੇ ਛਾਪੇਮਾਰੀ ਇੱਕੋ ਟਾਈਮ ਕੀਤੀ। 1490 ਥਾਵਾਂ ਤੇ ਛਾਪੇ ਮਾਰਨਾ, ਐਡੀ ਵੱਡੀ ਗਿਣਤੀ 'ਚ ਪੁਲਿਸ, ਜੇ ਹੁਣ ਦੇਖਣਾ ਹੋਵੇ 1490 ਟਿਕਾਣਿਆਂ ਤੇ ਗਿੱਲ ਸਾਹਿਬ ਛਾਪੇਮਾਰੀ ਕੀਤੀ। ਜੇ ਇੱਕ ਟਿਕਾਣੇ ਤੇ ਘੱਟੋ ਘੱਟ 10 ਪੁਲਿਸ ਮੁਲਾਜ਼ਮ ਵੀ ਪਹੁੰਚੇ ਹੋਣ ਤਾਂ ਇਹਦਾ ਸਾਫ਼ ਮਤਲਬ ਹੈ 15,000 ਪੁਲਿਸ ਮੁਲਾਜ਼ਮ ਜਿਹੜਾ ਐਟ ਏ ਟਾਈਮ ਛਾਪੇਮਾਰੀ ਕੀਤੀ ਆ। ਤਾਂ ਇਹ ਰੇਡ ਦੇ ਵਿੱਚੋਂ ਕਈ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਕਈਆਂ ਨੂੰ ਡਿਟੇਨ ਕੀਤਾ, ਕਈਆਂ ਤੋਂ ਪੁੱਛਗਿੱਛ ਕਰਕੇ ਛੱਡਤਾ। ਕਾਫੀ ਕੁਛ ਪੰਜਾਬ ਪੁਲਿਸ ਦੇ ਹੱਥ ਆਉਣ ਦਾ ਦਾਅਵਾ ਗਾ ਜਿਹੜਾ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਤੋਂ ਲਗਾਤਾਰ ਚਰਚਾ ਚੱਲ ਰਹੀ ਹੈ। ਇੱਕ ਵਾਰ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਗੈਂਗਸਟਰ ਪੰਜਾਬ ਦੇ ਵਿੱਚ ਪੈਰਲਲ ਗੌਰਮੈਂਟ ਵਾਂਗੂ ਚਲਾ ਰਹੇ ਨੇ,
ਔਰ ਇਹ ਮਸਲਾ ਵੀ ਬੜਾ ਗੰਭੀਰ ਹੈ। ਗੈਂਗਸਟਰ ਫਰੌਤੀਆਂ, ਕਤਲ, ਔਰ ਆਏ ਦਿਨ ਗਿੱਲ ਸਾਹਿਬ ਕਿਸੇ ਨੂੰ ਫੋਨ ਆ ਜਾਂਦਾ ਕਿ ਇੰਨੇ ਪੈਸੇ ਦੇ, ਕਿਸੇ ਦਿਨ ਕਿਸੇ ਨੂੰ ਫੋਨ ਆ ਜਾਂਦਾ ਇੰਨੇ ਪੈਸੇ ਦੇ। ਉਹ ਖਬਰਾਂ ਨਹੀਂ ਆਉਂਦੀਆਂ, ਕੇਸ ਪੁਲਿਸ ਕੋਲ ਵੀ ਨਹੀਂ ਜਾਂਦੇ, ਲੇਕਿਨ ਲੋਕਾਂ ਤੋਂ ਇਹ ਫਰੌਤੀਆਂ ਲੈ ਰਹੇ ਨੇ। 2 ਕੁ ਦਿਨ ਪਹਿਲਾਂ ਇੱਕ ਆਡੀਓ ਵਾਇਰਲ ਹੋਈ ਹੈ, ਇੱਕ ਗੈਂਗਸਟਰ ਪੁਲਿਸ ਵਾਲੇ ਨੂੰ ਫੋਨ ਲਾਈ ਬੈਠਾ, ਐਂ ਗੱਲਾਂ ਮਾਰਦਾ ਜਿਵੇਂ ਭੂਆ ਦੇ ਪੁੱਤ ਨਾਲ ਮਾਰਦੇ ਹੁੰਦੇ ਆ। ਉਹ ਕਹਿੰਦਾ SSP ਦਾ ਨੰਬਰ ਦੇ, ਉਹਦੇ ਨਾਲ ਗੱਲ ਕਰਾ। ਮਤਲਬ ਐਂ ਗੱਲਾਂ ਹੋ ਰਹੀਆਂ ਜਿਵੇਂ ਪਹਿਲਾਂ ਵੀ ਲਗਾਤਾਰ ਚੱਲਦੀਆਂ ਰਹੀਆਂ ਹੁੰਦੀਆਂ। ਪੁਲਿਸ ਵਾਲਾ ਮੂਹਰੋਂ ਕਹੀ ਜਾਂਦਾ ਆਪਣੇ ਏਰੀਏ 'ਚ ਨਾ ਕੋਈ ਕੁਛ ਘਟਨਾ ਵਾਪਰੇ, ਬਾਹਰ ਜਾਓ ਮਰਜ਼ੀ ਕਰੀ ਚਲੋ ਜੀ। ਅੱਛਾ, ਟੋਲ ਪਲਾਜ਼ੇ ਨੇ ਜਿਹੜੇ ਪੰਜਾਬ 'ਚ, ਉਹਨਾਂ ਦੀ ਕਮਾਈ ਕਿੰਨੀ ਕੁ ਹੈ? ਉਹ ਕਮਾਈ ਜਾਂਦੀ ਕਿਹਨੂੰ ਹੈ? ਗਿੱਲ ਸਾਹਿਬ, ਟੋਲ ਪਲਾਜ਼ੇ ਅਸਲ ਦੇ ਵਿੱਚ ਤਾਂ ਲੋਕਾਂ ਤੇ ਇਹ ਬਹੁਤ ਵੱਡਾ ਬੋਝ ਹੈ। ਜਦੋਂ ਗੱਡੀ ਨਵੀਂ ਲੈਂਦਾ ਅਗਲਾ ਰੋਡ ਟੈਕਸ ਦੇ ਦਿੰਦਾ, ਜੋ ਰੋਡ ਟੈਕਸ ਦੇਤਾ ਫਿਰ ਟੋਲ ਟੈਕਸ ਕਾਹਦਾ? ਦੂਜਾ ਇਹ ਵੀ ਸਰਕਾਰਾਂ ਨੇ ਜੇ ਸਕੂਲ ਪ੍ਰਾਈਵੇਟ ਬਣਾਉਣੇ ਨੇ, ਹਸਪਤਾਲ ਪ੍ਰਾਈਵੇਟਾਂ 'ਚ ਕਹਿਣਾ ਇਲਾਜ ਕਰਾ ਲਓ, ਸੜਕਾਂ ਪ੍ਰਾਈਵੇਟ, ਫਿਰ ਸਰਕਾਰ ਤੋਂ ਕੀ ਕਰਾਉਣਾ? ਸਰਕਾਰ ਦਾ ਕੀ ਕੰਮ? ਉਹ ਵੀ ਪ੍ਰਾਈਵੇਟ ਵਾਲੇ ਪਾਸੇ ਨੂੰ ਚੱਲ ਪਈ ਕਹਾਣੀ। ਤੋ ਇਹ ਜਿਹੜਾ ਨਿੱਜੀਕਰਨ ਦਾ ਦੌਰ ਹੈ, ਪ੍ਰਾਈਵੇਟ ਸਾਰਾ ਕੁਛ, ਟੋਲ ਲੋਕਾਂ ਤੇ ਮੜ੍ਹਤੇ। ਔਰ ਲੋਕਾਂ ਦੇ ਉੱਤੇ 2 ਸਾਲ ਤਾਂ ਚਲੋ ਆਹ 1.5 ਸਾਲ ਜਦੋਂ ਕਿਸਾਨ ਅੰਦੋਲਨ ਸੀ ਚੰਗਾ ਰਿਹਾ, ਟੋਲ ਪਲਾਜ਼ੇ ਬੰਦ ਰਹੇ, ਲੇਕਿਨ ਹੁਣ ਫਿਰ ਟੋਲ ਪਲਾਜ਼ਿਆਂ ਨੇ ਗਿੱਲ ਸਾਹਿਬ ਲੋਕਾਂ ਦੇ ਉੱਤੇ ਬੋਝ ਪਾਉਣਾ ਗਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਔਰ ਕੌਮੀ ਸੜਕ ਮੰਤਰਾਲੇ ਦੇ ਜਿਹੜੇ ਵੇਰਵੇ ਆਏ ਨੇ ਉਹਦੇ ਅਨੁਸਾਰ ਅਪ੍ਰੈਲ 18 ਤੋਂ 2022 ਦਸੰਬਰ ਤੱਕ ਕਰੀਬਨ ਪੌਣੇ 5 ਸਾਲ ਦਾ ਵਕਫਾ ਬਣਦਾ ਹੈ। ਔਰ ਪੰਜਾਬ ਦੇ ਟੋਲ ਪਲਾਜ਼ਿਆਂ ਤੋਂ, ਹਾਲਾਂਕਿ ਇਹਦੇ 'ਚੋਂ 1.5-2 ਸਾਲ ਬੰਦ ਵੀ ਰਹੇ ਨੇ, ਕਰੋਨਾ ਦਾ ਪੀਰੀਅਡ ਵੀ ਰਿਹਾ ਜਦੋਂ ਵੈਸੇ ਹੀ ਕੋਵਿਡ ਲੱਗਿਆ ਹੋਇਆ ਸੀ, ਤਾਂ ਇਹ ਦੌਰ ਦੇ ਦੌਰਾਨ ਵੀ 2844 ਕਰੋੜ 60 ਲੱਖ ਰੁਪਏ ਦੀ ਵਸੂਲੀ ਪੰਜਾਬ ਤੋਂ ਹੋਈ ਆ। ਇਹ ਸਿਰਫ ਨੈਸ਼ਨਲ ਟੋਲ ਪਲਾਜ਼ੇ ਨੇ ਜਿਹੜੇ ਨੈਸ਼ਨਲ ਹਾਈਵੇ ਤੇ ਲੱਗੇ ਹੋਏ ਨੇ। ਜਿਹੜੇ ਸਟੇਟ ਹਾਈਵੇ ਤੇ ਲੱਗੇ ਹੋਏ ਨੇ ਉਹ ਤਾਂ ਵੱਖਰੇ ਨੇ ਇਦੋਂ। ਔਰ ਗਿੱਲ ਸਾਹਿਬ, ਇਹ ਪਤਾ ਲੱਗਿਆ ਕਿ 18-19 ਦੇ ਵਿੱਚ ਇੱਕ ਦਿਨ ਦੇ ਵਿੱਚ 1 ਕਰੋੜ 71 ਲੱਖ ਰੁਪਇਆ ਟੋਲ ਦਾ ਵਸੂਲਿਆ ਜਾਂਦਾ ਸੀ ਲੋਕਾਂ ਤੋਂ। 19-20 ਦੇ ਦੌਰਾਨ ਟੋਲ ਪਲਾਜ਼ਿਆਂ ਦੇ ਉੱਤੇ ਹਰ ਰੋਜ਼ ਲਗਭਗ 1 ਕਰੋੜ 99 ਲੱਖ ਰੁਪਏ ਟੋਲ ਦਾ ਜਿਹੜਾ ਪੰਜਾਬੀ ਤਾਰਦੇ ਸੀਗੇ। ਔਰ ਹੁਣ ਜਿਹੜਾ ਗਿੱਲ ਸਾਹਿਬ 2021-22 ਦੇ ਦੌਰਾਨ ਪ੍ਰਤੀ ਦਿਨ ਜਿਹੜਾ ਗਾ ਉਹ 80 ਲੱਖ ਰੁਪਏ ਤੋਂ ਵੱਧ ਟੋਲ ਹੈਗਾ ਜਿਹੜਾ ਉਹ ਪੰਜਾਬੀਆਂ ਨੇ ਤਾਰਿਆ ਗਾ। ਤਾਂ ਇਹ ਜਿਹੜਾ ਮਤਲਬ ਲਗਾਤਾਰ ਪੰਜਾਬੀਆਂ ਦੇ ਉੱਤੇ ਬੋਝ ਹੈ ਤਾਂ ਪੂਰੇ ਭਾਰਤ ਦੇ ਵਿੱਚ ਹੀ, ਕਿਉਂਕਿ 18-19 ਦੇ ਵਿੱਚ ਜਿਹੜੀ ਸਾਲਾਨਾ ਵਸੂਲੀ ਸੀਗੀ ਗਿੱਲ ਸਾਹਿਬ ਉਹ ਸੀਗੀ 625 ਕਰੋੜ 73 ਲੱਖ ਰੁਪਈਆ। ਇੱਕ ਦਿਨ ਦੀ ਸੀ 1 ਕਰੋੜ 71 ਲੱਖ। 19-20 ਚ ਆ ਕੇ 690 ਕਰੋੜ 6 ਲੱਖ ਬਣ ਗਈ ਔਰ ਇੱਕ ਦਿਨ ਦੀ 1 ਕਰੋੜ 99 ਲੱਖ। ਔਰ ਗਿੱਲ ਸਾਹਿਬ, ਇਹ ਜਿਹੜੀ ਸਥਿਤੀ ਹੈ ਨਾ, ਹੁਣ ਆਹ ਦਿਨਾਂ ਚ ਆ ਕੇ ਤਾਂ ਸਾਰੇ ਰਿਕਾਰਡ ਟੁੱਟੇ ਪਏ ਨੇ। 2022-23 ਦੇ ਵਿੱਚ ਟੋਲ ਪਲਾਜ਼ੇ ਵੀ ਵੱਧ ਗਏ। ਹੁਣ ਤਾਂ ਇੱਕ ਦਿਨ ਦੀ ਵਸੂਲੀ ਆ ਜਿਹੜੀ 10 ਕਰੋੜ 41 ਲੱਖ ਰੁਪਈਆ ਦੱਸੀ ਜਾਂਦੀ ਆ। 10 ਕਰੋੜ 41 ਲੱਖ ਰੁਪਈਆ ਪੰਜਾਬ ਚੋਂ ਆਹ ਦਿਨਾਂ ਦੇ ਵਿੱਚ ਕੱਲੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਗਾ ਉਹ ਲੋਕਾਂ ਤੋਂ ਵਸੂਲ ਲਿਆ ਜਾਂਦਾ। ਜਿਹੜੇ ਸਟੇਟ ਹਾਈਵੇ ਨੇ ਉਹ ਵੱਖਰੇ ਆ, ਉਹਨਾਂ ਦੇ ਟੋਲ ਪਲਾਜ਼ੇ ਵੱਖਰੇ ਜਿਹੜੇ ਹੈਗੇ ਨੇ। ਤਾਂ ਇਹ ਸਿੱਧੇ ਤੌਰ ਤੇ ਲੋਕਾਂ ਤੇ ਬੋਝ ਆ। ਔਰ ਇਹ ਕਮਾਈ ਦਾ ਵੱਡਾ ਹਿੱਸਾ ਗਾ ਜਿਹੜਾ ਉਹ ਰਾਜਨੇਤਾਵਾਂ ਨੂੰ ਜਾਂਦਾ ਹੈ, ਜਿਹਦੀ ਸੱਤਾ ਹੁੰਦੀ ਹੈ ਉਹਨਾਂ ਨੂੰ ਜਾਂਦਾ ਹੈ। ਪਤਾ ਇਹ ਲੱਗਿਆ ਕਿ ਜਿਹੜਾ ਆਹ ਜਲੰਧਰ ਨੂੰ ਜਾਂਦਿਆਂ ਨੂੰ ਗਿੱਲ ਸਾਹਿਬ ਜਿਹੜਾ ਟੋਲ ਪਲਾਜ਼ਾ ਨਾ, ਉੱਥੇ ਤਾਂ ਅਸਲ 'ਚ ਨੋਟ ਹੀ ਨੋਟ ਇਕੱਠੇ ਕਰਦੇ ਆ। ਨੋਟ ਇਕੱਠੇ ਕਰਨ ਨੂੰ ਬੰਦੇ ਰੱਖੇ ਹੋਏ ਆ। ਉੱਥੋਂ ਤਾਂ ਗੱਡੀ ਭਰ ਕੇ ਆ ਜਿਹੜੀ ਉਹ ਚੰਡੀਗੜ੍ਹ ਕਣੀ ਨੂੰ ਜਾਂਦੀ ਹੈ। ਕਿਹਦੇ ਜਾਂਦੀ ਹੈ? ਜਿਹਦੀ ਸਰਕਾਰ ਹੁੰਦੀ ਆ ਜੀ ਗਿੱਲ ਸਾਹਿਬ। ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹੜੇ ਬਹੁਤ ਪਾਵਰਫੁਲ ਨੇ ਭਾਰਤ ਦੀ ਸਰਕਾਰ ਦੇ ਵਿੱਚ, ਅਜੀਤ ਡੋਵਾਲ, ਉਹ ਅਮਰੀਕਾ ਆਏ ਹੋਏ ਆ ਜੀ। ਵਾਕਈ ਜੀ, ਭਾਰਤ ਸਰਕਾਰ ਵੱਲੋਂ ਅਮਰੀਕਾ ਆਏ ਹੋਏ ਆ। ਭਾਰਤ ਦੇ ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਦੇ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕੀਤੀ ਹੈ। ਔਰ ਇਸ ਮਿਲਣੀ ਦੌਰਾਨ ਦੋਨੇ ਆਗੂਆਂ ਨੇ ਵੱਖ-ਵੱਖ ਜਿਹੜਾ ਖੇਤਰੀ ਮੁੱਦਿਆਂ ਔਰ ਇੰਟਰਨੈਸ਼ਨਲ ਮੁੱਦਿਆਂ ਤੇ ਵਿਚਾਰਾਂ ਕੀਤੀਆਂ। ਇਸ ਦੌਰਾਨ ਦੋਹਾਂ ਨੇ ਦਵੱਲੀ ਰਣਨੀਤਿਕ ਸਾਂਝੇਦਾਰੀ ਨੂੰ ਹੋਰ ਪੱਕੀ ਕਰਨ ਵਾਲੇ ਚਰਚਾ ਕੀਤੀ ਆ। ਬਲਿੰਕਨ ਨੇ ਇਜ਼ਰਾਈਲ ਤੇ ਮਿਸਰ ਸਣੇ ਪੱਛਮੀ ਏਸ਼ੀਆ ਦੇ ਦੌਰ ਤੋਂ ਪਰਤਣ ਤੋਂ ਤੁਰੰਤ ਬਾਅਦ ਡੋਵਾਲ ਨਾਲ ਮੁਲਾਕਾਤ ਕੀਤੀ ਹੈ। ਔਰ ਬਲਿੰਕਨ ਨੇ ਉਦੋਂ ਬਾਅਦ ਟਵੀਟ ਵੀ ਕੀਤਾ ਹੈ ਕਿ ਅਮਰੀਕਾ ਆਲਮੀ ਚੁਣੌਤੀਆਂ ਨਾਲ ਨਿਪਟਣ ਲਈ ਭਾਰਤ ਨਾਲ ਸਹਿਯੋਗ ਵਧਾ ਰਿਹਾ ਹੈ। ਔਰ ਉਹਨੇ ਟਵੀਟ ਦੇ ਵਿੱਚ ਕਿਹਾ ਕਿ ਸਾਡੀ ਰਣਨੀਤਿਕ ਸਾਂਝੇਦਾਰੀ ਨੂੰ ਹੋਰ ਪੱਕਾ ਕਰਨ ਬਾਰੇ ਚਰਚਾ ਕਰਨ ਲਈ ਭਾਰਤ ਦੇ ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦੇ ਨਾਲ ਮੇਰੀ ਚੰਗੀ ਮੀਟਿੰਗ ਹੋਈ ਹੈ।
ਉਧਰੋਂ ਭਾਰਤੀ ਦੂਤਾਵਾਸ ਨੇ ਵੀ ਇੱਕ ਟਵੀਟ ਕੀਤਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਦੋਹਾਂ ਧਿਰਾਂ ਦੇ ਆਪਸੀ ਹਿੱਤ ਤੇ ਆਲਮੀ ਤੇ ਖੇਤਰੀ ਮੁੱਦਿਆਂ ਦੀ ਇੱਕ ਲੜੀ ਤੇ ਵਿਚਾਰਾਂ ਦੀ ਸਾਂਝ ਪਾਈ ਤੇ ਚਰਚਾ ਕੀਤੀ ਹੈ ਕਿ ਕਿਵੇਂ ਭਾਰਤ ਤੇ ਅਮਰੀਕਾ ਦੀ ਰਣਨੀਤਿਕ ਸਾਂਝੇਦਾਰੀ ਮਜ਼ਬੂਤ ਹੋਵੇ। ਸੋ ਬੰਦਾ ਕਿੰਨਾ ਸਟਰੋਂਗ ਹੈ ਇੱਥੋਂ ਪਤਾ ਲੱਗਦਾ ਕਿ ਅਮਰੀਕਾ ਦਾ ਵਿਦੇਸ਼ ਮੰਤਰੀ ਆ ਜਿਹੜਾ, ਉਹ 2 ਮੁਲਕਾਂ ਦੇ ਦੌਰੇ ਤੋਂ ਜਿਹੜਾ ਹੈਗਾ ਉਹ ਆਇਆ ਉਹਦੇ ਨਾਲ ਮੁਲਾਕਾਤ ਕਰਨ। ਔਰ ਇਹ ਵਾਕਈ ਗਿੱਲ ਸਾਹਿਬ ਬਹੁਤ ਸਟਰੋਂਗ ਆ, ਡਿਪਲੋਮੈਟ ਬੰਦਾ ਹੈਗਾ, ਔਰ ਬਹੁਤ ਸਾਰੀਆਂ ਲਹਿਰਾਂ ਨੂੰ ਦਬਾਉਣ ਦਾ, ਬਹੁਤ ਸਾਰੀਆਂ ਜਿਹੜੀਆਂ ਲੋਕ ਪੱਖੀ ਸੰਘਰਸ਼ ਨੇ ਉਹਨਾਂ ਨੂੰ ਕੁਚਲਣ ਦਾ ਇਹਨੂੰ ਬਹੁਤ ਤਕੜਾ ਤਜਰਬਾ ਹੈਗਾ। ਔਰ ਇਸੇ ਕਰਕੇ ਇਹ ਭਾਰਤ ਸਰਕਾਰ ਦਾ ਸਭ ਤੋਂ ਚਹੇਤਾ ਹੈਗਾ। ਸੋ ਅਮਰੀਕਾ ਦੇ ਨਾਲ ਬਹੁਤ ਸਾਰੀਆਂ ਸੰਧੀਆਂ ਕਰਨ ਦੇ ਲਈ ਇਹ ਅਮਰੀਕਾ ਪਹੁੰਚਿਆ ਹੋਇਆ ਜੀ। ਅੱਛਾ ਜੀ, ਆਖਰੀ ਖਬਰ, ਪਠਾਨ ਫਿਲਮ ਦਾ ਖਾਸਾ ਨਾਂ ਚੱਲ ਰਿਹਾ ਹੈ, ਇਹ ਫਿਲਮ ਬਾਰੇ ਦੱਸੋ। ਗਿੱਲ ਸਾਹਿਬ, ਪਠਾਨ ਫਿਲਮ ਉਹੀ ਫਿਲਮ ਹੈ ਜਿਹੜੀ ਸ਼ਾਹਰੁਖ ਖਾਨ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਬਣਾਈ ਸੀਗੀ। ਔਰ ਜਦੋਂ ਪਠਾਨ ਫਿਲਮ ਦਾ ਟ੍ਰੇਲਰ ਆਇਆ ਸੀ ਉਦੋਂ ਬੜੀ ਇਹਦੀ ਚਰਚਾ ਹੋਈ ਸੀ ਕਿ ਸ਼ਾਹਰੁਖ ਖਾਨ ਦੀ ਇਹ ਫਿਲਮ ਦੇ ਵਿੱਚ ਇੱਕ ਗੀਤ ਸੀਗਾ, ਗੀਤ ਦਾ ਨਾਂ ਸੀ ਬੇਸ਼ਰਮ ਰੰਗ। ਔਰ ਬੇਸ਼ਰਮ ਰੰਗ ਗੀਤ ਸੀਗਾ ਔਰ ਰੰਗ ਪਾਇਆ ਸੀ ਭਗਵਾਂ। ਉਦੋਂ ਇਹ ਫਿਲਮ ਨੂੰ ਲੈ ਕੇ ਇਹਦਾ ਬਹੁਤ ਵਿਰੋਧ ਹੋਇਆ ਸੀ ਭਾਰਤ ਦੇ ਵਿੱਚ। ਇਹ ਫਿਲਮ ਦਾ ਸੱਜੇ ਪੱਖੀਆਂ ਨੇ, ਹਿੰਦੂ ਜਥੇਬੰਦੀਆਂ ਨੇ ਬਹੁਤ ਵਿਰੋਧ ਕੀਤਾ। ਔਰ ਵਿਰੋਧ ਤੋਂ ਬਾਅਦ ਗਿੱਲ ਸਾਹਿਬ ਸਥਿਤੀ ਇਹ ਬਣੀ ਕਿ ਸ਼ਾਹਰੁਖ ਖਾਨ ਦੀ ਫਿਲਮ ਚੱਲਣ ਨਹੀਂ ਦੇਣੀ। ਲੇਕਿਨ ਉਹਦਾ ਫਾਇਦਾ ਹੋਇਆ ਸ਼ਾਹਰੁਖ ਖਾਨ ਨੂੰ ਔਰ ਫਿਲਮ ਨੂੰ, ਕਿਉਂਕਿ ਜਿਹੜੀ ਚੀਜ਼ ਤੋਂ ਰੋਕਣਗੇ ਉਹ ਚੀਜ਼ ਵੱਧ ਪ੍ਰਫੁੱਲਤ ਹੁੰਦੀ ਹੈ। ਪਿਛਲੇ ਸਮੇਂ ਦੇ ਵਿੱਚ ਵੀ ਫਨਾਹ ਵਰਗੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਆਈਆਂ, ਉਹਨਾਂ ਤੇ ਪਾਬੰਦੀ ਦੀ ਮੰਗ ਕੀਤੀ ਗਈ, ਜਦੋਂ ਦੇਖੀਆਂ ਉਹਦੇ 'ਚ ਕੁਛ ਵੀ ਨਹੀਂ ਸੀ। ਪਠਾਨ ਫਿਲਮ ਨੂੰ ਹੁਣ ਲੋਕ ਇਸੇ ਕਰਕੇ ਦੇਖਣ ਜਾ ਰਹੇ ਆ ਵੀ ਇਹਦਾ ਵਿਰੋਧ ਹੋਇਆ ਸੀਗਾ। ਔਰ ਇਹ ਸਵਾਲ ਵੀ ਹੈ ਗਿੱਲ ਸਾਹਿਬ, ਕਿਉਂਕਿ ਫਿਲਮ ਹਿੱਟ, ਸੁਪਰ ਹਿੱਟ ਹੋ ਗਈ ਔਰ 636 ਕਰੋੜ ਰੁਪਈਆ ਇਸ ਫਿਲਮ ਨੇ ਥੋੜੇ ਦਿਨਾਂ ਦੇ ਵਿੱਚ ਕਮਾਇਆ। ਫਿਲਮ ਨੇ ਭਾਰਤ 'ਚ 436 ਕਰੋੜ ਤੇ ਵਿਦੇਸ਼ਾਂ 'ਚ 260 ਕਰੋੜ ਰੁਪਏ ਦੀ ਕਮਾਈ ਹੈ ਜਿਹੜੀ ਉਹ ਬਹੁਤ ਥੋੜੇ ਦਿਨਾਂ ਦੇ ਵਿੱਚ ਕੀਤੀ ਹੈ। ਯਸ਼ਰਾਜ ਫਿਲਮ ਨੇ ਪਠਾਨ ਫਿਲਮ ਦੀ ਕਮਾਈ ਦੇ ਜਿਹੜੇ ਅੰਕੜੇ ਉਹ ਜਾਰੀ ਕੀਤੇ ਨੇ। ਔਰ ਸ਼ਾਹਰੁਖ ਖਾਨ ਦੀ ਇਸ ਫਿਲਮ ਨੇ ਜਿਹੜਾ ਕਈ ਫਿਲਮਾਂ ਦੇ ਰਿਕਾਰਡ ਨੇ ਜਿਹੜੇ ਉਹ ਤੋੜ ਦਿੱਤੇ ਨੇ। ਹਜੇ ਹੋਰ ਫਿਲਮ ਦੀ ਜਿਹੜੀ ਜਾਰੀ ਹੈ ਸਕਰੀਨਿੰਗ ਜੀ। ਗਿੱਲ ਸਾਹਿਬ ਧੰਨਵਾਦ ਜੀ। ਫਿਰ ਹੁਣ ਸੋਮਵਾਰ ਆਥਣੇ ਗੱਲਬਾਤ ਹੋਊਗੀ ਤੇ ਆਪਣਾ ਖਿਆਲ ਰੱਖੋ, ਆਨੰਦ ਕਰੋ ਬਾਰ ਐਤਵਾਰ ਨੂੰ ਤੇ ਚੜ੍ਹਦੀ ਕਲਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਨਵਕਿਰਨ ਸਿੰਘ ਪੱਤੀ ਸੇਖਵਾਂ ਜਮਾਂ ਹੀ ਵਿੱਚ ਆ ਬਰਨਾਲੇ ਦੇ, ਤੇ ਬਰਨਾਲੇ ਨੂੰ ਹੀ ਕਹਿ ਦਈਏ, ਉੱਥੋਂ ਗੱਲਬਾਤ ਕਰ ਰਹੇ ਸੀ। ਪਰਮਿੰਦਰ ਸਿੰਘ ਥਿੰਕ ਇੰਸ਼ੋਰੈਂਸ ਤੋਂ ਮੇਰੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। 2 ਹਫ਼ਤੇ ਬਾਅਦ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਇੰਡਸਟਰੀ 'ਚ ਕੀ ਹੋ ਰਿਹਾ ਹੈ। ਸਰਦਾਰ ਪਰਮਿੰਦਰ ਸਿੰਘ ਜੀ, ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਤੁਹਾਨੂੰ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। 2 ਹਫ਼ਤੇ ਦੀਆਂ ਕੀ ਖਬਰਾਂ ਨੇ ਇੰਸ਼ੋਰੈਂਸ ਇੰਡਸਟਰੀ ਦੀਆਂ? ਹਾਂਜੀ, ਨਵਾਂ ਤਾਂ ਬਾਈ ਜੀ ਇੱਕ ਤਾਂ ਜੀ ਕ੍ਰਿਟੀਕਲ ਇਲਨੈਸ ਤੇ 5% ਦਾ ਡਿਸਕਾਊਂਟ ਹੈ ਜੀ। ਜਿਹੜਾ ਵੀ ਕ੍ਰਿਟੀਕਲ ਇਲਨੈਸ ਲੈਣਾ ਚਾਹੁੰਦਾ ਜੀ, ਹੁਣ ਹੈ ਵੀ ਉਸ ਤੇ ਜਿੰਨੇ ਚਿਰ ਉਹ ਪਾਲਿਸੀ ਰੱਖਣਗੇ 5% ਡਿਸਕਾਊਂਟ ਮਿਲੀ ਜਾਊਗਾ ਜੀ। ਨਾਲੇ ਜਿਹੜਾ ਸੁਪਰ ਵੀਜ਼ਾ ਦਾ ਜੀ ਹੁਣ ਆਪਣੇ ਕੋਲੇ ਬੈਸਟ ਰੇਟ ਅਵੇਲੇਬਲ ਨੇ। ਜੇ 60 ਸਾਲ ਤੋਂ ਏਜ ਕਿਸੇ ਦੀ ਥੱਲੇ ਹੈਗੀ ਤੇ ਹੁਣ ਉਹਨਾਂ ਦੇ ਪੇਰੈਂਟਸ ਦੀ ਕੋਈ ਸਿਹਤ ਬਿਲਕੁਲ ਵਧੀਆ ਤੇ $1029 ਜਿਹੜੇ ਆ ਈਚ ਪੇਰੈਂਟ ਤੇ ਲੱਗਣਗੇ ਤੇ ਨਾਲੇ $85 ਮਹੀਨੇ ਦੀ ਕਿਸ਼ਤ ਬਣੂਗੀ। ਹੁਣ ਕਿਸ਼ਤਾਂ 'ਚ ਕਰ ਸਕਦੇ, ਇਹ ਨਵਾਂ ਚੱਲ ਰਿਹਾ ਬਾਈ ਜੀ। ਅੱਛਾ ਜੀ, ਅਗਲੀ ਗੱਲ ਜਿਹੜੀ ਇਹਦੇ ਨਾਲ ਹੀ, ਜਿਹੜੇ ਹੁਣ PR ਹੈ ਨਹੀਂ, ਸਿਟੀਜ਼ਨ ਹੈ ਨਹੀਂ, ਉਹਨਾਂ ਦੀ ਇੰਸ਼ੋਰੈਂਸ ਦਾ ਕੋਈ ਹੀਲਾ ਹੈ? ਹਾਂਜੀ ਬਿਲਕੁਲ ਗਿੱਲ ਸਾਹਿਬ, ਇਹੀ ਹੈ ਵੀ ਆਪਾਂ ਇਹੀ ਉਪਰਾਲਾ ਕਰਦੇ ਰਹੇ ਤੁਹਾਡੇ ਮੰਚ ਤੋਂ ਥਿੰਕ ਇੰਸ਼ੋਰੈਂਸ ਵੀ ਜਦੋਂ ਵੀ ਆਪਾਂ ਕਈ ਵਾਰੀ ਆਉਂਦੇ ਹਾਂ, ਸਾਰੇ ਹੁਣ ਪ੍ਰੋਫੈਸ਼ਨਲ ਆਉਂਦੇ ਨੇ ਤੇ ਕਿਉਂਕਿ ਨਾਲ ਪਰਿਵਾਰ ਹੈ ਜਾਂ ਹੋਰ ਦੂਜੀ ਕੰਟਰੀਆਂ ਤੋਂ ਆਉਂਦੇ, ਦੁਬਈ ਤੋਂ ਆਏ, ਯੂਰਪ 'ਚੋਂ ਆਏ, ਪਰ ਇਹ ਵੀ ਕਿਉਂਕਿ ਹੁਣ ਉਹਨਾਂ ਨੂੰ ਪਤਾ ਵੀ ਇੰਸ਼ੋਰੈਂਸ ਦੀ ਲੋੜ ਹੈਗੀ। ਕਈ ਵਾਰੀ ਸਾਡਾ ਧਿਆਨ ਹੁੰਦਾ PR ਵੱਲ, ਪਰ ਇਹ ਹੈ ਵੀ ਜਦੋਂ ਵਰਕ ਪਰਮਿਟ ਤੇ ਆਪਾਂ ਬਿਲਕੁਲ ਇੰਸ਼ੋਰੈਂਸ ਲੈ ਸਕਦੇ ਹਾਂ। ਪਹਿਲਾਂ ਇੱਕ ਸਮਾਂ ਸੀ ਕੰਪਨੀਆਂ ਨਹੀਂ ਦਿੰਦੀਆਂ ਸੀ, ਜਦੋਂ ਆਪਾਂ PR ਵੀ ਆਉਂਦੇ ਸੀ ਕਹਿੰਦੇ ਵੀ 3 ਮਹੀਨੇ ਵੇਟ ਕਰੋ, ਤੇ ਹੁਣ ਹੈ ਵੀ ਇਹ ਵਧੀਆ ਹੋ ਗਿਆ। ਕੰਪਨੀਆਂ ਨੂੰ ਪਤਾ ਵੀ ਹੁਣ ਇਹ ਜਿਹੜਾ ਹੁਣ ਵਿਜ਼ਟਰ ਆ ਰਹੇ ਨੇ ਇਹਨਾਂ ਨੂੰ ਲੋੜ ਹੈਗੀ ਹੈ। ਬਿਲਕੁਲ ਜਿਹੜਾ ਆਉਂਦੇ ਨੇ ਪਹਿਲਾਂ ਆਪਦੀ ਵਿਜ਼ਟਰ ਇੰਸ਼ੋਰੈਂਸ ਲਓ, ਜਦ ਤੱਕ ਆਪਣਾ MSP ਸ਼ੁਰੂ ਨਹੀਂ ਹੁੰਦਾ। ਉਦੋਂ ਬਾਅਦ ਹੈ ਬਿਲਕੁਲ ਆਪਣੀ ਹੁਣ ਜੇ ਆਪਣੇ ਕੋਲ ਵਰਕ ਪਰਮਿਟ ਹੈਗਾ ਤਾਂ ਆਪਣੀ ਲਾਈਫ ਇੰਸ਼ੋਰੈਂਸ ਖਰੀਦ ਸਕਦੇ ਹਾਂ ਤੇ ਨਾਲ ਹੀ ਆਪਣੀ ਕ੍ਰਿਟੀਕਲ ਡਿਸੇਬਿਲਿਟੀ ਕਿਸੇ ਵੀ ਚੀਜ਼ ਦੀ ਲੋੜ ਹੈ ਉਹ ਥਿੰਕ ਇੰਸ਼ੋਰੈਂਸ ਕਾਂਟੈਕਟ ਕੇ ਉਹ ਚੀਜ਼ ਲੈ ਸਕਦੇ ਨੇ। ਹਾਂਜੀ, ਮਨੀ ਬੈਕ ਜਿਹੜਾ ਸ਼ਬਦ ਆ ਨਾ ਉਹ ਬਹੁਤ ਵਧੀਆ ਲੱਗਦਾ, ਪਰ ਮਨੀ ਬੈਕ ਕਦ ਹੁੰਦੀ ਆ, ਕਿੰਨਾ ਚਿਰ ਭਰਨਾ ਪੈਂਦਾ, ਇਹ ਵੀ ਦੱਸੋ।
ਹਾਂਜੀ ਬਾਈ ਜੀ, ਆਪਾਂ ਜਿੱਦਾਂ ਹਮੇਸ਼ਾ ਹੀ ਇਹ ਤੇ ਗੱਲਬਾਤ ਕਰਦੇ ਰਹਿੰਦੇ ਹਾਂ ਵੀ ਕਈ ਜਿਹੜੇ ਨੰਬਰ ਵਧੀਆ ਲੱਗਦੇ ਨੇ ਉਹ ਨੰਬਰਾਂ 'ਚ ਦੇਖੇ ਜਾਏ ਨਾ ਫਸੀਏ ਵੀ ਇੰਨੇ ਮਿਲੀਅਨ ਹੋ ਜਾਊ, ਇੰਨੇ ਲੱਖ ਹੋ ਜਾਣਗੇ। ਉਹ ਵੀ ਦੇਖੋ ਉਹਦੇ ਪਿੱਛੇ ਹੁਣ ਜੇ ਮਿਲੀਅਨ ਲੈਣਾ ਤਾਂ ਪੈਸੇ ਵੀ ਕੋਈ ਦੇਣੇ ਪੈਣੇ, ਮਿਲੀਅਨ ਦਾ ਘਰ ਲੈਣਾ ਤਾਂ ਮਿਲੀਅਨ ਦਾ ਘਰ ਪੈਸੇ ਦੇਣੇ ਹੀ ਪੈਣੇ ਨੇ। ਹੁਣ ਜੇ ਮਿਲੀਅਨ ਵਾਪਸ ਲੈਣਾ ਤਾਂ ਕੋਈ 6-7-8 ਲੱਖ ਤਾਂ ਦੇਣਾ ਹੀ ਪੈਣਾ, ਤਾਂ ਹੀ ਕੁਝ ਵਾਪਸ ਆਊਗਾ। ਉਹਦੀਆਂ ਕਿਸ਼ਤਾਂ ਵੀ ਹੋਣਗੀਆਂ, ਉਹ ਕਿਸ਼ਤਾਂ ਤੁਸੀਂ ਚੱਲ ਸਕਦੇ ਹੋ ਕਿ ਨਹੀਂ ਚੱਲ ਸਕਦੇ, ਉਹ ਹਰੇਕ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ। ਜੇ ਪੈਸੇ ਕਢਾਉਣੇ ਹੋ ਇੰਟਰਸਟ ਲੱਗਦਾ, ਫਿਰ ਉਸ ਤੋਂ ਬਾਅਦ 6-7-8 ਸਾਲ ਪੈਸੇ ਦੇ ਵੀ ਦਿੱਤੇ। ਹੁਣ ਸਾਨੂੰ ਤਾਂ ਪਤਾ ਲੋਕੀ ਕਈ ਵਾਰੀ ਹੰਭ ਜਾਂਦੇ ਕਿਸ਼ਤਾਂ ਦੇ ਕੇ, ਹੁਣ ਇੱਦਾਂ ਦਾ ਸਮਾਂ ਆ ਗਿਆ ਕਿਉਂਕਿ ਐਡਵਾਈਜ਼ਰ ਦਾ ਕੰਮ ਹੁੰਦਾ ਵੀ ਕਲਾਇੰਟ ਨੂੰ ਦੱਸਣਾ ਵੀ ਇਕੱਲਾ ਇਹੀ ਨਹੀਂ ਵੀ ਪੈਸੇ ਹੋ ਜਾਣਗੇ, ਵੀ ਆਪਾਂ ਦੇਖਣਾ ਵੀ ਹੈ ਔਖਾ ਸਮਾਂ ਵੀ ਆ ਸਕਦਾ। ਪਰ ਆਹੀ ਜਿਹੜਾ ਹੁਣ ਔਖਾ ਸਮਾਂ ਆਇਆ ਤੇ ਹੁਣ ਆਹੀ ਜਿਹੜੇ ਹੁਣ ਸਾਨੂੰ ਫੋਨ ਆਉਂਦੇ ਵੀ ਕਿਸ਼ਤਾਂ ਕਿੱਦਾਂ ਘੱਟ ਸਕਦੀਆਂ, ਤੇ ਇਹੀ ਹੈ ਵੀ ਹੁਣ ਬਿਲਕੁਲ ਜਿਨ੍ਹਾਂ ਨੇ ਹੁਣ ਲੈ ਵੀ ਇੰਨੇ ਪੈਸੇ ਹੋਣੇ, ਉਹ ਚੀਜ਼ਾਂ ਦਾ ਖਿਆਲ ਰੱਖਣ ਹੁਣ ਦੇਖ ਕੇ, ਕਿਉਂਕਿ ਉਸ ਤੇ ਵੀ ਇਹ ਨਹੀਂ ਵੀ ਪੈਸੇ ਹੈਗੇ ਵਾਪਸ ਆ ਜਾਣਗੇ, ਉਹ ਵੀ ਇੰਟਰਸਟ ਤੇ ਵਾਪਸ ਮਿਲਣੇ ਜੇ ਕਢਾਉਣੇ ਵੀ ਹੈ ਪਾਲਿਸੀ ਦੇ ਵਿੱਚੋਂ। ਤੇ ਇਸ ਚੀਜ਼ ਦਾ ਖਿਆਲ ਰੱਖਣ ਜੀ, ਆਪਦੇ ਕਿਸ਼ਤਾਂ ਦੇਖ ਕੇ ਜ਼ਰੂਰਤ ਦੇ ਹਿਸਾਬ ਨਾਲ ਚੀਜ਼ ਲੈਣ ਜੀ। ਹੌਸਪੀਟਲ ਵਰਕਰਸ ਦੀ ਕੋਈ ਇੰਸ਼ੋਰੈਂਸ ਦੀ ਨਵੀਂ ਖਬਰ ਆਈ ਹੈ ਜੀ? ਹਾਂਜੀ ਬਾਈ ਜੀ, ਤਾਂ ਆਪਾਂ ਗੱਲ ਕਰਦੇ ਰਹਿੰਦੇ ਜੀ ਸਕੈਮਰਾਂ ਦੀਆਂ, ਕੋਈ ਨਵੀਂ ਤੋਂ ਨਵੀਆਂ ਚੀਜ਼ਾਂ ਕੁੰਡੀਆਂ ਕੱਢ ਕੇ ਲਿਆਉਂਦੇ ਨੇ ਜਾਂ ਪਰਚੀਆਂ 'ਚ ਨਾਂ ਪਾ ਕੇ ਫੋਨ ਤੇ ਫੋਨ ਕਰਦੇ ਨੇ। ਇੱਦਾਂ ਹੀ ਇੱਕ ਹਸਪਤਾਲ ਸੀਗਾ ਜੀ, ਉਹ ਜਦੋਂ ਵੀ ਕੋਈ ਨਵਾਂ ਬੋਰਨ ਬੱਚਾ ਹੁੰਦਾ ਸੀਗਾ, ਉਹ ਮਾਪਿਆਂ ਦੀ ਇਨਫੋਰਮੇਸ਼ਨ RESP ਵਾਲਿਆਂ ਨੂੰ ਭੇਜ ਦਿੰਦੇ ਸੀ। ਜਦੋਂ ਹੀ ਦੇਖਦੇ ਸੀ ਪਹਿਲਾਂ ਹੀ ਗੁਲਦਸਤਾ ਮੂਹਰੇ ਆ ਗਿਆ ਰੱਖਿਆ ਹੁੰਦਾ ਸੀ, ਨਾਲੇ ਕਹਿੰਦੇ ਜੀ RESP ਵੇਚਦੇ ਆ ਜੀ। ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕਿਸੇ ਨੇ ਉਹਨਾਂ ਨੂੰ ਸੂਹ ਕੀਤਾ ਜੀ ਹਸਪਤਾਲ ਨੂੰ। ਹਸਪਤਾਲ ਸੂਹ ਕਰਨ ਤੋਂ ਬਾਅਦ ਲੱਗਿਆ ਵੀ ਜਿਹੜਾ ਉੱਥੇ ਇੰਪਲੋਈ ਸੀ ਇਨਫੋਰਮੇਸ਼ਨ ਅੱਗੇ RESP ਵਾਲੇ ਡੀਲਰਾਂ ਨੂੰ ਅੱਗੇ ਵੇਚਦਾ ਸੀ। ਤੇ ਇਹੀ ਹੈ ਵੀ ਹਮੇਸ਼ਾ ਜਦੋਂ ਵੀ ਕੋਈ ਚੀਜ਼ ਆਪਾਂ ਲੈਣੀ, ਪਹਿਲਾਂ ਇਹ ਦੇਖੀਏ ਵੀ ਬੰਦਾ ਕਿੱਥੋਂ ਇਨਫੋਰਮੇਸ਼ਨ ਲੈ ਕੇ ਆ ਰਿਹਾ, ਵੀ ਕੀ ਆ ਰਿਹਾ, ਵੀ ਕਿੱਦਾਂ ਇਨਫੋਰਮੇਸ਼ਨ ਹੈ। ਆਪਦਾ ਖਿਆਲ ਰੱਖੋ, ਡਰਾਮਾ 'ਚ ਨਾ ਪਾਓ, ਚੀਜ਼ਾਂ ਡਾਊਨਲੋਡ ਨਾ ਕਰੋ। ਵੀ ਆਪਾਂ ਨੂੰ ਪਤਾ ਵੀ ਜਿਹੜੀ ਚੀਜ਼ ਲੋੜ ਹੈ ਉਹੀ ਕਰੋ। ਤਾਂ ਇਹ ਚੀਜ਼ਾਂ ਦਾ ਫਿਰ ਖਿਆਲ ਰੱਖਣਾ, ਕਿਉਂਕਿ ਇੱਕ ਇਹਦੇ ਨਾਲ ਇਕੱਲੀ ਇਹੀ ਇਨਫੋਰਮੇਸ਼ਨ ਹੀ ਆਪਣੀ ਫਿਰ ਪਰਸਨਲ ਇਨਫੋਰਮੇਸ਼ਨ ਵੀ ਨਾਲ ਜਾ ਸਕਦੀ ਹੋਰ, ਜਿਹੜੇ ਜਿੱਥੇ ਉਦੋਂ ਬਾਅਦ ਫਿਰ ਆਈਡੀਆਂ ਚੋਰੀਆਂ ਹੁੰਦੀਆਂ ਨੇ। ਇਸ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈ ਜੀ। ਇਹ ਤਾਂ ਵੱਡਾ ਇਸ਼ੂ ਹੈ ਜੀ। ਬੁਲਬੁਲਾ ਦੇ ਕੇ ਇੱਕ 5 ਸੈਂਟ ਦਾ ਮੁੜ ਕੇ ਫੋਨ ਸਾਰਾ ਸਾਲ ਆਈ ਜਾਂਦਾ, ਜਵਾਕ ਵੱਡਾ ਹੋ ਗਿਆ ਜੀ ਤੁਹਾਡਾ। ਅਤੇ ਇੱਕ ਦੱਸਿਓ ਜਵਾਕਾਂ ਦੀ ਇੰਸ਼ੋਰੈਂਸ, ਜਦ ਇਹਦੀ ਗੱਲ ਕਰਦੇ ਹਾਂ, ਬੰਦਾ ਮੌਤ ਤੋਂ ਜਿਹੜੀ ਪ੍ਰਤੱਖ ਹੈ ਅਤੇ ਜਿਹਨੇ ਇੱਥੇ ਜਨਮ ਲਿਆ ਉਹਨੇ ਜਾਣਾ, ਪਰ ਅਸੀਂ ਤਾਂ ਆਪਣਾ ਨਹੀਂ ਕਰਾਉਂਦੇ ਅਤੇ ਗਾਂਹ ਬੱਚਿਆਂ ਦੀ ਉਹ ਕਹਿੰਦਾ ਛੱਡ ਯਾਰ ਤੂੰ ਸਵੇਰੇ ਸਵੇਰੇ ਕਿਹੜੀ ਗੱਲ ਕਰਦਾ ਜਵਾਕਾਂ ਦੀ। ਇਹ ਬੱਚਿਆਂ ਦੀ ਲਾਈਫ ਇੰਸ਼ੋਰੈਂਸ ਕਿੰਨੀ ਸਸਤੀ ਹੋ ਸਕਦੀ ਹੈ ਅਤੇ ਕਿੰਨੇ ਫਾਇਦੇਮੰਦ, ਅਤੇ ਹੁਣ ਦੇ ਸਮੇਂ 'ਚ ਅੱਜ ਤੋਂ 25-30 ਸਾਲਾਂ ਨੂੰ ਕਿਹੋ ਜਿਹੇ ਹਾਲਾਤ ਹੋਣੇ ਨੇ, ਕਿੰਨੀ ਮਹਿੰਗਾਈ ਹੋਊ, ਉਹਦੇ ਮੱਦੇ ਨਜ਼ਰ ਬੱਚਿਆਂ ਦੀ ਇੰਸ਼ੋਰੈਂਸ ਕਿਉਂ ਜ਼ਰੂਰੀ ਹੈ? ਜੀ ਬਾਈ ਜੀ, ਆਪਾਂ ਤਾਂ ਇਹੀ ਕਹਿੰਦੇ ਆ ਵੀ ਇੰਸ਼ੋਰੈਂਸ ਜਿਹੜੀਆਂ ਚੀਜ਼ਾਂ ਤੋਂ ਅਸੀਂ ਵਾਂਝੇ ਰਹਿ ਗਏ, ਵੀ ਅਸੀਂ ਕਹਿੰਦੇ ਵੀ ਸਾਡੇ ਕੋਲ ਜੇ ਐਗਜ਼ਾਮਪਲ ਜੇ ਹੁਣ ਕੋਈ 30 ਸਾਲਾਂ ਦਾ ਵੀ ਉਹਦੇ ਅਕਾਊਂਟ 'ਚ $1.5 ਲੱਖ ਹੋਵੇ ਸਾਰੀ ਉਮਰ ਦੀਆਂ, ਹੁਣ ਇੰਸ਼ੋਰੈਂਸ ਦੀ ਲੋੜ ਨਹੀਂ। ਇੱਕ ਨਾਲੇ ਪੈਸੇ ਲਾਏ ਨਾਲ ਕ੍ਰੈਡਿਟ ਨਾਲ ਬਿਲਟਅਪ ਹੋਈ ਹੈ। ਉਹੀ ਆਪਾਂ ਸੋਚਦੇ ਹਾਂ, ਬੜੀਆਂ ਵਧੀਆ ਲੱਗਦੀਆਂ ਗੱਲਾਂ। ਹੁਣ ਇਹ ਵੀ ਕਿਸੇ ਚੀਜ਼ ਨੂੰ ਸੈਟਅਪ ਕਰਨ ਨੂੰ ਟਾਈਮ ਲੱਗਦਾ। ਉਹੀ ਹੈ ਵੀ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਰ ਸਕੇ, ਸਾਨੂੰ ਪਤਾ ਨਹੀਂ ਸੀ ਇਹ ਚੀਜ਼ਾਂ, ਜਿੱਥੋਂ ਅਸੀਂ ਆਏ ਹੋ ਮੁਲਕਾਂ 'ਚ ਚੀਜ਼ਾਂ ਨਹੀਂ ਸੀ ਇੰਸ਼ੋਰੈਂਸ ਬਾਰੇ ਸਾਨੂੰ ਇੰਨੀ ਇਨਫੋਰਮੇਸ਼ਨ। ਇੱਥੇ ਆ ਬੱਚਿਆਂ ਦੀ ਇਨਫੋਰਮੇਸ਼ਨ, ਜੇ ਇੰਸ਼ੋਰੈਂਸ ਆਪਾਂ ਕਰਾਉਣੇ ਆ, ਸਾਨੂੰ ਪਤਾ ਕਿ ਅੱਜ ਉਹਨਾਂ ਦਾ ਰਿਸਕ ਨਹੀਂ ਕੋਈ ਹੈਗਾ, ਸਿਰਫ ਇੰਸ਼ੋਰੈਂਸ ਅੱਜ ਕਰਾਵਾਂਗੇ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਪਤਾ ਵੀ ਇੰਸ਼ੋਰੈਂਸ ਦੀ ਲੋੜ ਤਾਂ ਪੈਣੀ ਹੈ। ਪਲੱਸ ਜਿਹੜੇ ਪੈਸੇ ਤੁਸੀਂ ਦੇਈ ਜਾਂਦੇ ਉਹ ਸੇਵਿੰਗ ਹੋਈ ਜਾਂਦੇ ਆ, ਉਹਨਾਂ ਦੇ ਲਾਈਨ ਆਫ ਕ੍ਰੈਡਿਟ ਵਾਂਗੂ ਦੁੱਖ ਸੁੱਖ ਨੂੰ, ਪੜ੍ਹਾਈ ਨੂੰ, ਲਿਖਾਈ ਨੂੰ, ਵਿਆਹ ਨੂੰ, ਬਾਅਦ 'ਚ ਰਿਟਾਇਰਮੈਂਟ ਵਾਸਤੇ ਵੀ। ਇੱਕ ਹੈ ਵੀ ਤੁਸੀਂ ਨਿਆਣੇ ਨੂੰ ਸੈੱਟ ਫॉर ਲਾਈਫ ਕਰਤਾ ਆਪਦੇ ਹਿਸਾਬ ਨਾਲ। ਹੁਣ ਉਹਨਾਂ ਨੂੰ ਪਤਾ ਵੀ ਇੱਕ ਤਾਂ ਨਾ ਇੱਕ ਬਿੱਲ ਨਹੀਂ ਦੇਣਾ ਸਾਰੀ ਉਮਰ, ਜਦ ਨਿਆਣਾ 18 ਦਾ ਹੋਊਗਾ, ਇੱਕ ਤਾਂ ਕ੍ਰੈਡਿਟ ਗੁੱਡ ਹੋਊ ਕਿਉਂਕਿ ਉਹਨਾਂ ਦਾ ਐਸਟ ਬਣਿਆ ਜਿਹੜਾ ਵਿੱਚ ਕੈਸ਼ ਹੈ, ਉਹਨਾਂ ਦੀ ਲਾਈਫ ਇੰਸ਼ੋਰੈਂਸ ਦੇ ਵਿੱਚ ਪਾਲਿਸੀ ਦੇ ਵਿੱਚ ਪਿਆ ਆ। ਕੱਲ੍ਹ ਨੂੰ ਘਰ ਲੈਣਾ ਕਿਤੇ ਵੀ ਵਧੀਆ ਰਾਹ 'ਤੇ ਉਹਨਾਂ ਨੂੰ ਆਪਾਂ ਪਾ ਸਕਦੇ ਹਾਂ। ਪਰ ਇਹ ਹੈ ਵੀ ਹਾਂ, ਜਿਹੜੀਆਂ ਚੀਜ਼ਾਂ ਇੱਕ ਸੇਵਿੰਗ ਹੋ ਗਈਆਂ, ਨਾਲੇ ਇੱਕ ਹੈ ਵੀ ਇੱਕ ਤੀਰ ਨਾਲ ਕਈ ਕੰਮ ਹੋ ਜਾਣਗੇ। ਪਰ ਇਹ ਹੈ ਵੀ ਹਾਂ, ਜਿਹੜੀਆਂ ਚੀਜ਼ਾਂ ਅਸੀਂ ਹੁਣ ਸੋਚਦੇ ਹਾਂ ਸੇਵਿੰਗ, ਕਈ ਵਾਰੀ ਸਾਨੂੰ ਪਤਾ ਵੀ ਸਾਡੇ ਹੋਰ ਖਰਚੇ ਬਹੁਤ ਨੇ। ਉਹੀ ਜਿਹੜੀ ਸੇਵਿੰਗ ਕਰਨੇ ਆ ਤੇ ਬੱਚਿਆਂ ਵੱਲ ਮੈਂ ਰੁਝਾਨ ਦਿਵਾਨਾ, ਜਾਂ ਭਾਵੇਂ RESP ਹੋਵੇ ਜਾਂ ਬੱਚਿਆਂ ਦੀਆਂ ਲਾਈਫ ਇੰਸ਼ੋਰੈਂਸ ਹੋਵੇ, ਇਸ ਚੀਜ਼ ਵੱਲ ਵੀ ਸਾਨੂੰ ਤਵੱਜੋ ਦੇਣੀ ਚਾਹੀਦੀ ਹੈ ਜੀ। ਮਹਿੰਗਾਈ ਦੇ ਚੱਲਦਿਆਂ ਹੁਣ ਬਹੁਤਿਆਂ ਨੇ ਇਹ ਕਹਿਣਾ, ਜਿਨ੍ਹਾਂ ਨੇ ਇੰਸ਼ੋਰੈਂਸ ਕਰਾਈ ਆਵੇ ਕਿਸ਼ਤਾਂ ਨਹੀਂ ਦੇ ਹੁੰਦੀਆਂ, ਉਹਨਾਂ ਦਾ ਕੋਈ ਹੀਲਾ? ਹਾਂਜੀ ਬਿਲਕੁਲ। ਪਹਿਲੀ ਗੱਲ ਤਾਂ ਥਿੰਕਿੰਗ ਇਹੀ ਹੈ ਵੀ ਜਦੋਂ ਆਪਾਂ ਪਰਿਵਾਰਾਂ 'ਚ ਬਹਿੰਦੇ ਹਾਂ, ਪਹਿਲਾਂ ਆਪਾਂ ਦੇਖਦੇ ਹਾਂ ਵੀ ਸਾਡੀਆਂ ਜ਼ਰੂਰਤਾਂ ਕੀ ਨੇ, ਜ਼ਰੂਰਤਾਂ ਤੋਂ ਬਾਅਦ ਸਾਡਾ ਬਜਟ ਦੇਖਦੇ ਹਾਂ, ਬਜਟ ਤੋਂ ਬਾਅਦ ਐਡਵਾਈਜ਼ਰ ਜਿਹੜਾ ਸਹੀ ਆ ਉਹ ਇਹੀ ਕਹੂਗਾ ਭਾਈ ਆਪਾਂ ਸਾਰੇ ਪੈਸੇ ਨਹੀਂ ਇੱਕ ਥਾਂ ਲਾਉਣੇ, ਆਪਣੇ ਕੋਲ ਰੱਖੀਏ, ਔਖਾ ਟਾਈਮ ਵੀ ਆ ਸਕਦਾ।
ਇਸੇ ਕਰਕੇ ਹੁਣ ਜਿਨ੍ਹਾਂ ਨੇ ਆਸੇ ਪਾਸੇ ਲਈ ਆਪਣੇ ਕੋਲੇ ਆਉਂਦੇ ਨੇ, ਹੁਣ ਜਿਹੜੇ ਫਸੇ ਨੇ 600 ਦਿੰਦੇ ਸੀ, 700 ਦਿੰਦੇ ਸੀ ਜਾਂ $1000 ਮਹੀਨੇ ਦਾ, ਉਦੋਂ ਦਾ ਕਿਹਾ ਵੀ ਸਾਰਾ ਕੁਝ ਤਾਂ ਕੰਮ ਚੱਲੀ ਜਾਊਗਾ। ਇਹੀ ਹੈ ਵੀ ਹੁਣ ਇਹੀ ਕਹਿੰਦੇ ਕੋਈ ਵੀ ਵੱਡੀ ਟਿਕਟ ਲੈਣ ਤੋਂ ਪਹਿਲਾਂ ਆਈਟਮ ਭਾਵੇਂ ਕਾਰ ਹੋਵੇ, ਘਰ ਹੋਵੇ, ਇੰਸ਼ੋਰੈਂਸ ਪਾਲਿਸੀ ਉਹਨਾਂ ਨੰਬਰਾਂ ਪੈਸੇ ਵਾਪਸ ਵਾਲੀ, ਪਰ ਇਹ ਦੇਖ ਕੇ ਸਾਡੀਆਂ ਜ਼ਰੂਰਤਾਂ, ਫਿਰ ਸਾਡਾ ਇਹ ਜਿਹੜਾ ਐਡਵਾਈਜ਼ਰ ਦਾ ਕੰਮ ਬਣਦਾ ਵੀ ਉਹਨਾਂ ਨੂੰ ਦੇਖ ਕੇ ਵਾਕਿਆ ਹੀ ਇਹ ਸਾਡੇ ਵਾਸਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇੱਕ ਜਾਂ ਕਿਸੇ ਦੀ ਜੋਬ ਜਾਂਦੀ ਲੱਗਦੀ ਹੈ, ਕਿਸੇ ਦਾ ਕੰਮ ਘਟਦਾ ਵੀ ਆਪਾਂ ਕਿਸ਼ਤਾਂ ਦੇ ਸਕਾਂਗੇ। ਉਸੇ ਕਰਕੇ ਫਿਰ ਐਡਵਾਈਜ਼ਰ ਸਹੀ ਸਲਾਹ ਦਿੰਦਾ ਵੀ ਬਿਲਕੁਲ ਜਿਹੜਾ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ, ਆਪਣੇ ਜਿਹੜੀ ਇੰਨੀ ਇਨਕਮ ਤੇ ਇੰਨੇ ਸਾਡੇ ਖਰਚੇ ਨੇ ਤੇ ਇਹੀ ਸਾਡੇ ਅਸੀਂ ਪੈਸੇ ਪਾ ਸਕਦੇ। ਜਿਹੜੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਚੀਜ਼ ਲਈ ਉਹ ਹਮੇਸ਼ਾ ਵਧੀਆ ਰਹਿੰਦੀ ਹੈ, ਨਾ ਹੀ ਕਦੀ ਕਿਉਂਕਿ ਉਹ ਚੀਜ਼ ਦੀ ਲੋੜ ਹੈਗੀ ਹੋਈ ਹੈਗੀ ਹੈ। ਇੰਸ਼ੋਰੈਂਸ ਤਾਂ ਸਿਰਫ ਰਿਸਕ ਕਵਰ ਕਰਨਾ ਜੀ, ਅਸੀਂ ਰਿਸਕ ਸ਼ੇਅਰ ਕਰ ਰਹੇ ਹਾਂ ਕੰਪਨੀਆਂ ਦੇ ਨਾਲ, ਨਾ ਕਿ ਪੈਸੇ ਜੋੜਨ ਖਾਤਰ। ਪੈਸੇ ਜੋੜਨ ਖਾਤਰ ਤੇ ਹੋਰ ਜਿਹੜੀਆਂ ਚੀਜ਼ਾਂ ਸਾਡੇ ਕੋਲ ਆਪਸ਼ਨ RRSP TFSA ਹੈਗਾ, ਪਰ ਇਹ ਹੈ ਵੀ ਸਾਨੂੰ ਇੰਸ਼ੋਰੈਂਸ ਹੀ ਚਾਹੀਦੀ ਹੈ ਤੇ ਜ਼ਰੂਰਤਾਂ ਦੇ ਹਿਸਾਬ ਨਾਲ ਚੀਜ਼ ਹੋਈ ਤੇ ਫਿਰ ਸਾਨੂੰ ਭਾਵੇਂ ਇਨਫਲੇਸ਼ਨ ਆਵੇ ਤੇ ਭਾਵੇਂ ਬਜਟ ਦੇ ਹਿਸਾਬ ਨਾਲ ਜੋ ਚੀਜ਼ ਕੰਮ ਹੋਇਆ ਉਹ ਹਮੇਸ਼ਾ ਹੀ ਕਹਿੰਦੇ ਵਧੀਆ ਰਹੂਗਾ, ਭਾਵੇਂ ਕਿਸੇ ਵੀ ਸਮਾਂ ਆ ਜਾਵੇ ਜੀ। ਅੱਛਾ, ਅਖੀਰ ਦੇ ਵਿੱਚ ਜਿਹੜਾ thinkinsurance.ca ਦਾ ਕੋਟ ਲੈਣਾ ਹੈ ਉਹਦਾ ਸਮਝਾਓ। ਹਾਂਜੀ ਬਾਈ ਜੀ, ਆਪਾਂ ਮੋਢੀ ਆ ਜੀ, ਜਦ ਆਪਾਂ ਇੰਸ਼ੋਰੈਂਸ ਦਾ ਕੰਮ ਸ਼ੁਰੂ ਕੀਤਾ ਆਪਣਾ ਮਕਸਦ ਇਹੀ ਓਲਾ ਕਿੱਦਾਂ ਚੱਕਣਾ ਇੰਸ਼ੋਰੈਂਸ ਦਾ, ਲੋਕਾਂ ਤੋਂ ਫੋਨ ਕਾਲਾਂ ਤੋਂ, ਪ੍ਰੈਸ਼ਰ ਸੇਲਸ ਤੋਂ, ਜਾਂ ਉੱਦਾਂ ਹੀ ਕਾਫੀ ਦੇ ਬਹਾਨੇ ਆ ਕੇ ਬਸਤਾ ਖੋਲਿਆ ਜੀ ਇੰਸ਼ੋਰੈਂਸ ਕਰਨੀ, ਉਹ ਚੀਜ਼ਾਂ ਤੋਂ ਆਪਾਂ ਕੰਮ ਲੋਕਾਂ ਦਾ ਰੁਝਾਨ ਹਟਾਇਆ। ਤਾਂ ਹੀ ਆਪਾਂ ਆਨਲਾਈਨ ਆਪਾਂ ਮੋਢੀਆਂ ਸ਼ੁਰੂ ਕੀਤਾ ਵੀ ਜਦੋਂ ਇੰਸ਼ੋਰੈਂਸ ਦੇ ਤੁਸੀਂ ਕੋਟ ਲੈਣਾ, ਕੋਈ ਇਹ ਨਹੀਂ ਵੀ ਤੁਸੀਂ ਆਹ ਸੇਲਸ ਪਿੱਚ ਸੁਣੋ ਜੀ, ਆਹ ਸੁਣੋ, ਆਪਦਾ ਤੁਸੀਂ ਏਜ ਪਾਓ ਤੇ ਆਪਦੀ ਏਜ ਪਾਓ, ਜਿੰਨੀ ਕਵਰੇਜ ਲੈਣੀ ਤੁਸੀਂ ਦੇਖੋ ਰਾਈਟ ਅਵੇ, ਤੁਹਾਨੂੰ ਪਤਾ ਸਾਰੇ ਕੈਨੇਡਾ ਜਿਹੜਾ ਬੈਸਟ ਰੇਟ ਕੀ ਹੈਗਾ। ਉਦੋਂ ਬਾਅਦ ਤੁਹਾਨੂੰ ਪਤਾ ਤੁਸੀਂ ਹੋਮਵਰਕ ਕਰ ਲਿਆ, ਫਿਰ ਤੁਸੀਂ ਸਾਡਾ ਟਾਈਮ ਸੈਟਅਪ ਕਰਕੇ ਵਾਕਿਆ ਹੀ ਸਾਡੇ ਵਾਸਤੇ ਢੁਕਵਾਂ ਨਹੀਂ ਢੁਕਵਾਂ ਆਪਾਂ ਸਲਾਹ ਕਰ ਸਕਦੇ ਹਾਂ। ਉੱਦਾਂ ਹੀ ਆਪਾਂ ਹੁਣ ਸੁਪਰ ਵੀਜ਼ਾ ਦਾ ਕੀਤਾ ਜੀ। ਹੁਣ ਸੁਪਰ ਵੀਜ਼ਾ ਜਿੰਨੇ ਵੀ ਹੁਣ ਬੱਚੇ ਪ੍ਰੋਫੈਸ਼ਨਲ ਆਏ ਆਪਦੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਬੁਲਾਉਂਦੇ ਨੇ, ਉਹ ਸਭ ਆਪ ਪੜ੍ਹਨਾ ਚਾਹੁੰਦੇ ਨੇ ਤੇ ਆਪ ਹੀ ਕੋਟ ਲੈ ਕੇ ਆਪ ਹੀ ਅਪਲਾਈ ਕਰਨਾ ਚਾਹੁੰਦੇ ਨੇ। ਉੱਥੇ ਹੀ ਹੁਣ ਆਪਣੀ ਥਿੰਕ ਇੰਸ਼ੋਰੈਂਸ ਦੀ ਵੈਬਸਾਈਟ ਤੇ ਜਾ ਕੇ ਜੀ ਬਿਲਕੁਲ thinkinsurance.ca ਆਪਦੇ ਪੇਰੈਂਟਸ ਦੀ ਏਜ ਪਾਓ ਤੇ ਉਹਨਾਂ ਦੀ ਸਿਹਤ ਬਾਰੇ ਦੱਸੋ, ਪ੍ਰੀ ਐਗਜ਼ਿਸਟਿੰਗ ਹੈਲਥ ਇਸ਼ੂ ਹੈਗਾ ਯੈਸ ਜਾਂ ਨੋ ਕਰੋ ਤੇ ਰਾਈਟ ਵੇ ਕੋਟ ਆਜੂ। ਸਾਰੀ ਕੰਪਨੀਆਂ ਉੱਤੇ ਕੰਪੇਅਰ ਕਰ ਸਕਦੇ ਹਾਂ। ਤੇ ਇਹ ਹੈ ਵੀ ਹੁਣ ਇਸ ਦਾ ਬਹੁਤ ਲੋਕੀ ਫਾਇਦਾ ਚੱਕ ਰਹੇ ਨੇ, ਕਿਉਂਕਿ ਸਾਡਾ ਜਿਹੜਾ ਆਨਲਾਈਨ ਟ੍ਰੈਫਿਕ ਹੈਗਾ ਆਲਮੋਸਟ 60 ਤੋਂ 70% ਵੱਧ ਗਿਆ ਜੀ। ਪਰ ਨਾਲ ਦੀ ਨਾਲ ਇਹ ਹੈ ਵੀ ਜਿਹੜਾ ਸਪੈਸ਼ਲ ਜਿਹੜਾ ਸੁਪਰ ਵੀਜ਼ਾ ਤੇ ਹੁਣ ਹੈਗਾ ਜੀ 60 ਸਾਲ ਤੋਂ ਏਜ ਥੱਲੇ ਆ, $1029 ਈਚ ਪੇਰੈਂਟ ਦੇ ਤੇ ਮੰਥਲੀ ਕਿਸ਼ਤਾਂ 'ਚ ਹੋ ਸਕਦਾ ਜੀ। ਇਹ ਚੱਲ ਰਿਹਾ ਤੇ ਨਾਲ ਦੇ ਨਾਲ ਇਹ ਵੀ ਆਪਾਂ ਥਿੰਕ ਦੀ ਟੀਮ ਆਪਾਂ ਵਧਾ ਰਹੇ ਹਾਂ ਜੀ। ਹੁਣ ਕਿਤੇ ਵੀ ਹੁਣ ਸੁਣ ਰਹੇ ਹੁਣ ਇੱਦਾਂ ਦਾ ਸਮਾਂ ਹੈਗਾ, ਆਪਾਂ ਸੋਚਦੇ ਇਨਕਮ ਕਿੱਦਾਂ ਵਧਾਈ ਜਾਵੇ। ਕੋਈ ਵਧੀਆ ਪੈਸ਼ਨੇਟ ਕੰਮ ਕਰਨਾ ਚਾਹੁੰਦੇ ਇੰਸ਼ੋਰੈਂਸ ਇੰਡਸਟਰੀ ਦੇ ਵਿੱਚ, ਉਹ ਸਾਨੂੰ ਬਿਲਕੁਲ ਥਿੰਕ ਨੂੰ ਜੁਆਇਨ ਕਰ ਸਕਦੇ ਨੇ। ਜਾਂ ਕੋਈ ਵੀ ਪਹਿਲਾਂ ਕੰਮ ਕਰ ਰਿਹਾ, ਸਾਨੂੰ ਇਹ ਵੀ ਪਤਾ ਵੀ ਕਿੱਦਾਂ ਦੇ ਮਾਰਕੀਟ ਚੱਲ ਰਿਹਾ, ਕਿੱਦਾਂ ਲੁੱਟ ਖਸੁੱਟ ਹੁੰਦੀ ਐਡਵਾਈਜ਼ਰਾਂ ਨਾਲ, ਉਹ ਵੀ ਸਾਨੂੰ ਪਤਾ ਜੇ ਕੋਈ ਕੁਛ ਨਹੀਂ ਹੈਗਾ ਸਾਡੇ ਨਾਲ ਆ ਕੇ ਜੁੜਨਾ ਚਾਹੁੰਦਾ, ਫਿਰ ਵੀ ਥਿੰਕ ਇੰਸ਼ੋਰੈਂਸ ਜੁਆਇਨ ਕਰ ਸਕਦੇ ਨੇ। ਤੇ ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੋਵੇ ਲਾਈਫ ਇੰਸ਼ੋਰੈਂਸ ਬਾਰੇ ਜਾਂ ਡਿਸੇਬਿਲਿਟੀ ਕ੍ਰਿਟੀਕਲ ਜਾਂ ਪਾਲਿਸੀ ਲਈ ਹੋਈ ਹੈ, ਤੇ ਆਪਾਂ ਗੱਲ ਇੱਦਾਂ ਕਰਦੇ ਹਾਂ ਵੀ ਕਿਸ਼ਤਾਂ ਕਿੱਦਾਂ ਘਟਾਉਣੀਆਂ ਜਾਂ ਕੋਈ ਹੋਰ ਇਸ਼ੂ ਹੈ, ਸਾਨੂੰ ਕੰਟੈਕਟ ਕਰ ਸਕਦੇ 604 828 7213 604 828 7213। ਧੰਨਵਾਦ ਜੀ, ਸ਼ੁਭ ਸ਼ਾਮ। ਥੈਂਕ ਯੂ ਸੋ ਮਚ ਗਿੱਲ ਸਾਹਿਬ, ਥੈਂਕ ਯੂ ਜੀ। ਸਰ ਪਰਮਿੰਦਰ ਸਿੰਘ ਥਿੰਦ ਗੱਲਬਾਤ ਕਰ ਰਹੇ ਸੀ। ਇਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਕੋਸ਼ਿਸ਼ ਕਰ ਰਹੇ ਹਾਂ ਕੰਜ਼ਰਵੇਟਿਵ ਪਾਰਟੀ ਕੈਨੇਡਾ ਦੇ ਲੀਡਰ ਆਫ ਆਪੋਜੀਸ਼ਨ ਆਨਰੇਬਲ ਪੀਅਰ ਪੋਲੀਐਵ ਦੇ ਨਾਲ ਕਿ ਗੱਲ ਹੋ ਜਾਵੇ। ਹੁਣ ਪੀਅਰ ਪੋਲੀਐਵ ਮੇਰੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮਿਸਟਰ ਪੋਲੀਐਵ, ਗੁੱਡ ਮਾਰਨਿੰਗ ਐਂਡ ਥੈਂਕ ਯੂ ਫॉर joining us. Good to be with you, Harjit. I hope you're well. I'm doing very good. And how are you feeling after 1 week of question period in the House of Commons? Well, I'm invigorated by the chance to fight for the common people, the everyday, hardworking people who are paying too much tax, who are losing their purchasing power, who struggle to afford homes, who are suffering after 8 long years of Justin Trudeau. We're going to continue to champion the common people and use common sense to do it. While I was doing my show ready in the morning around 6 o'clock, there was no news of about this bill C-21 to ban the guns and rifles of law-abiding Canadians. Now there is a news that Liberal government already scrapped this bill C-21 and
You fought very well about it, and all opposition, NDP, Bloc Quebecois, and your MP, Dencho. I brought her on my show. She spoke very well on that. What can you tell about this bill? Well, they haven't scrapped the whole bill. They have scrapped an amendment which would have added hundreds of hunting rifles that are owned by millions of law-abiding, licensed, trained, and tested hunters and farmers. They backed down on some of those guns, but they're still... Make no mistake, Trudeau wants to ban hunting rifles. He doesn't believe that anyone other than the police or the military should be allowed to use these tools, even though it is obvious that hunters in places like Prince George are not the ones causing the crime in Vancouver. The crime is happening because of smuggled guns coming over the border illegally, because after 8 years of Justin Trudeau, our borders are like sieves. They can come right through. Nobody's watching and no one's protecting us. And so the legal guns are flooding into our neighborhoods and causing a 32% increase in violent crime. A Poilievre government will cancel the gun ban and put the money into border security and tougher laws for repeat violent offenders. And it was very sharp discussion on Wednesday when you got golden chance to question our Prime Minister Trudeau about McKinsey, and McKinsey about $1,000 an hour, and you asked 5 times how much we paid, how much country paid. There was not clear answer. And can you unfold McKinsey a little bit? Yes. Well, after 8 years of Justin Trudeau, our taxpayers are forced to pay off these high-priced consultants. Sometimes they make $1,000, $1,500 an hour. Taxpayers are forced to fork over this money for companies like McKinsey. McKinsey is a multinational corporation with close ties to Justin Trudeau, and its former director, Dominic Barton, Trudeau physically embraced and hugged him and praised him up and down, appointed him ambassador to China, and paid the company at least $120 million in high-priced contracts. We still don't know what the Canadian people got for $100 million, $120 million. And furthermore, we don't know if there are other hidden contracts not yet reported. That's why I asked Trudeau 5 times in a row, how much did he force taxpayers to spend on these consultants? He wouldn't say. No wonder we have so much inflation and higher interest rates when our government is pouring billions of dollars out for a multitude of high-priced consulting firms. Somebody has to pay for it, and that is the average Canadian. About 40% of that, about 100% is gone to our immigration and citizenship ministry there. And still there is 2.5 million wait for the applications. Is it true that McKinsey gave consultation to this Immigration Canada? Yes, but we don't know what they charged tens of millions of dollars just to the immigration department. But we still don't know what work they did. There was a public servant that told CBC that after spending all this money on McKinsey, we don't know what they did for the money. They came in, they handed over a bunch of charts and photos and fancy PowerPoint presentations, but they didn't do any work. What is the result, Harjit? We know the result. 1.1 million person backlog at immigration, families waiting to bring loved ones from the state of Punjab, businesses waiting to bring workers, refugees in danger waiting to come here to Canada, all of them in Justin Trudeau's wait list. After 8 years of Trudeau, despite all the beautiful, sweet words he has for immigrants, he leaves them waiting in the line and pays off his friends at McKinsey. It's a shame. In political arena, when Prime Minister or eligible to the Prime Minister, you are leader of opposition and leader of party,
on a world stage, just like in World Economic Forum, on the podium, when a prime minister is giving out good words to a consultancy firm managing partner, Mr. Dominic Barton, Mr. Trudeau was giving very fancy word for him. What does that message go out? How the world did take it? Well, it shows that Trudeau is governing for his friends in the large multinational corporations, the people who meet at Davos in the World Economic Forum every year to talk about why they should have more money and power and the people should have less. That's Trudeau's priority. It's governing for the global elites rather than the everyday people. And we see that in the at least $120 million in payoffs for McKinsey that Trudeau, and in the $15 billion of total payouts to high-priced consultants. Harjit, you realize that equals $1,000 for every family in Canada every single year for high-priced consultants hired by the Trudeau government. Another crisis we are going through as a community, the long wait in our local Surrey Memorial Hospital, 10 to 11 hours. As per data, country spent about $331 billion in 2022, and population of our country is about 39 million. Per capita spending is about 8,487 per Canadian. In among country who have universal health care, we are number one spender. Doctors ranking, we have number 28th out of 30. Hospital bed, we are at 23 out of 28. Specialist bed, we have 10 out of 10. How it is different if you are forming a government? We need the money to turn into results. It's one thing to send a big fat check. It's another to turn the money into end results. So I have a 3-point plan. 1, more doctors and nurses. How? The easiest way is to remove the gatekeepers to allow the hundreds and even thousands of immigrant doctors and nurses to work in their profession. Only 41% of immigrant doctors are allowed to practice, and only 36% of immigrant nurses are allowed to practice. The rest are shut out by gatekeeping professional bodies that deny them a license even when they are qualified. So what I'm proposing is that we have a standard system across the country of testing so that an immigrant applying to work within the medical system gets a yes or no based on their tested ability within 60 days, not based on where they come from, that we give out 30,000 small study loans to help immigrants who are need a few months off work to study up to the Canadian standard to do so, and that we allow future immigrants to begin getting their licenses in Canada before they even arrive here, so that immigrants can get bigger paychecks and we can get more doctors and nurses. I'm also proposing that we speed up the wait times by putting the money from the bureaucracy into frontline care. And finally, my third point is let's speed up federal approval of medications and breakthrough treatments that are available in the U.S. and Europe, but not in Canada. There's big news everywhere about COVID quarantine hotels. One is from your old city, Calgary, 6.8 million in 8 months from April to October, or 6.8 million and 10 people were quarantined in that hotel. Total being paid to that hotel for 31 million from April 2020 to October 2022, and 1,490 people stayed there in $31.3 million. So how did this government decided which hotels where they can stay? And the same token, my community, when they landed at Vancouver airport, they were forced to get in the hotel and they paid. If as an ordinary person, I would like to book that hotel, it is about $150 per night. And if someone wants to get quarantined, then it's $500. And all
who were landing in this country, they paid also from their pocket and government spent about that much money. What is the story behind? That's a good question for Justin Trudeau. These ridiculous quarantine hotels that did nothing for public safety, inconvenienced our people. Now we learn that in some cases they cost $450,000 per person to stay in these hotels. So we wonder why we have these massive inflationary deficits. We wonder why our inflation is at 40-year highs, why interest rates have to go up, why taxes are rising. We now know where the money is going. Colossal waste and mismanagement by an incompetent and out-of-touch Justin Trudeau. And this is just another example of him just throwing away cash and making everyday people pay the price. And we're going to put an end to this. We're going to cut the waste. We're going to cap the spending, fire the high-priced consultants, balance the budget, and tackle inflation. Before I let you go, I would like to discuss another serious crisis. Medical assistant in dying, MAID. That been also stretched another year. People who are suffering with depression, if they wanted to die, the government will assist them. Now, a Liberal government also stretched that to another year. So, I don't know how to take it in the one of the best country. If you are crippled with any severe disease, why someone have to die? Why some have to get doctor to inject him? And this is not acceptable. As per, I think I'm not in favor of this. Why someone have to die in a country where he don't get good health care or he don't have enough money to live in that country? That's why he want to die. So medical assistant in dying. Well, what's really disturbing is that Trudeau is proposing medical assistance in dying for people whose only condition is mental illness. So people who are depressed, going through a tough period in their lives, he wants to make it possible for the government to provide them with medical assistance in dying, to end their lives. Think of how many times we've all been through hard periods, all of us. And how many times people would say, geez, I just feel like giving up. And they go and get medical assistance in dying. That's an irreversible decision, and they can never get their lives back. What we should do instead of ending their lives is giving them their lives back by helping them get better medical treatment for depression, for example, helping them with more addiction treatment so they get off the drugs that might be destroying their lives. That's a better solution than just saying, you know what, your life is terrible, we'll help end it for you, which is what Trudeau's doing. Another disaster, I can feel it in this year, on coming year, people who are on variable mortgage and their interest from 2% it went to 8%, they can't survive. I was talking to a friend of mine, he's lawyer on litigation and property-related matters. He was saying he's getting calls every week that people, our Canadians, going to foreclosures. So how to tackle this? What you can do from your part? Well, after 8 years, more and more people are going bankrupt because Trudeau's deficits are driving up inflation and interest rates. And the more he spends, the more things cost. It's just inflation. What do? We have to reverse the inflationary debt and deficits and taxes that are driving things up. You know, it now 2 former bank governors have said that it is the federal deficit that is flooding our economy with easy money, bidding up the cost of goods, and forcing the Bank of Canada to raise interest rates. And so what this is doing is bankrupting people. There's a poll that came out from Meru's Research just yesterday that said almost half of variable rate mortgage holders believe that they will have to sell their house within 8 months if rates stay at their current level. So how do we do it? We have to cancel the inflationary deficits and taxes. Cancel the Trudeau NDP plan to triple the carbon tax.
bring down the inflation and the interest rates and the taxes so people can afford to live. And only a Pierre Poilievre government will do that. You know, Pierre, the Punjabi people, we are very shrewd in politics. You know it, yeah, as you were dealing from years in Calgary or in Ottawa. And we are so sick and tired about these promises. You are making promises also as you are sitting in opposition. Tomorrow, if you form a government, how about if you don't fulfill these promises? What we can do then? Well, then you can vote for someone else. That's all you can do in a democracy. I mean, it's like in anything in life. You have to look at someone's track record, decide if it's consistent with what they're saying. And then you have to have faith that they will do it. If they break that faith, you throw them out. And that's what people are saying about Trudeau. He made all these promises, he broke them all, and now they're ready to throw him out. I'm making realistic promises. I'm not promising the world. I'm promising to live within my means, leave more in your pocket, and let you get ahead. I'm not promising that the government is going to do everything for you, because it can't. The government gets its money from you. We don't have any big money pot here. So I'm not promising a bunch of freebies for everybody. I'm promising reality. Get the cost of government down so life becomes affordable and everyday people can bring it home. Any message at last? Listen, I know it's hard times. I know that after 8 years of Trudeau, people are struggling. But I want everybody to know that I'm going to turn the hurt he has caused into the hope that people need. We're going to fight for the common people using common sense. We're going to cap government spending, cut government waste, make government affordable so people's paychecks go further. We're going to reform taxes to make work pay. Going to remove red tape so our small businesses can hire more people and deliver more goods. And we're going to remove the gatekeepers to build affordable homes for all those young people living in their parents' basements. They're going to be moving out. And guess what else, Harjit? They're going to be having beautiful grandchildren, beautiful children for their grandparents to celebrate. Mr. Poilievre, thank you. You are accessible and you are very straightforward, very blunt always. And no more jolly face and cuddling pictures, and that it doesn't go anywhere. We need a rock style politician who can lead us in this tough time. And looking forward to when you are coming this side to sit in studio and talking to you face to face. Best wishes. Thank you very much, Harjit. Great to be with you, and many blessings to your wonderful listeners. Thank you so much. ਲੀਡਰ ਆਫ ਆਪੋਜੀਸ਼ਨ ਪੀਅਰ ਪੋਲੀਐਵ ਗੱਲਬਾਤ ਕਰ ਰਹੇ ਸੀ ਜੀ। ਸਵਾਲ ਉਹਨਾਂ ਨੂੰ ਸਾਰੇ ਜਿਹੜੇ ਤੁਹਾਡੇ ਨਾਲ ਡਿਸਕਸ ਕਰਦਾ ਉਹੀ ਪੁੱਛੇ ਨੇ। ਅਖੀਰ 'ਚ ਇਹ ਵੀ ਪੁੱਛਿਆ ਵੀ ਅਸੀਂ ਪੰਜਾਬ ਤੋਂ ਆਏ ਹਾਂ ਅਤੇ ਅਸੀਂ ਬਹੁਤ ਸ਼ਿਊਡ ਹਾਂ ਪੋਲੀਟਿਕਸ 'ਚ। ਫੇਕ ਪ੍ਰੋਮਿਸਿਸ ਨੇ ਅਸੀਂ ਫੰਡੇ ਪਏ ਹਾਂ, ਤੋੜੇ ਪਏ ਹਾਂ। ਕੱਲ੍ਹ ਨੂੰ ਜੇ ਤੁਹਾਡੇ ਇਹ ਵਾਅਦੇ ਜੇ ਝੂਠੇ ਹੋ ਗਏ ਫਿਰ ਅਸੀਂ ਕੀ ਕਰਾਂਗੇ? ਉਹ ਕਹਿੰਦੇ ਬਾਹਰ ਸਿੱਟਿਓ ਚੱਕ ਕੇ ਮੈਨੂੰ, ਹੋਰ ਕੀ ਕਰਨਾ। ਪਰ ਮੈਂ ਕਹਿੰਦਾ ਇਸ ਤਰ੍ਹਾਂ ਨਹੀਂ ਕਰਦਾ, ਮੈਂ ਜਿਹੜੇ ਵਾਅਦੇ ਕਰਾਂਗਾ ਉਹ ਪੂਰੇ ਕਰਾਂਗਾ। ਸੋ ਬਾਕੀ ਸਮਾਂ ਦੱਸੇਗਾ, ਲੋਕ ਦੱਸਣਗੇ, ਵੋਟਾਂ ਦੱਸ। ਜਦ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਉਸ ਬਿਜ਼ਨਸ ਦੇ ਵਿੱਚ ਕੀ ਖਿਆਲ ਰੱਖਣਾ, ਇਹ ਗੱਲ ਕਰਨ ਤੋਂ ਪਹਿਲਾਂ ਮੇਰੇ ਨਾਲ ਸਰਦਾਰ ਦਰਸ਼ਨ ਸਿੰਘ ਸਾਸੀ ਹੋਣਗੇ। ਕੈਨਮ ਗਰੁੱਪ ਆਫ ਕੰਪਨੀਜ਼ ਵਰਲਡ ਦੇ ਵੱਡੇ ਜਿਹੜੇ ਨੇ ਉਹ ਰੀਸਾਈਕਲਿੰਗ ਦੇ ਵਿੱਚ ਕੱਪੜੇ ਸਾਡੇ ਜਿਹੜੇ ਇੱਥੋਂ ਅਸੀਂ ਪਹਿਨਦੇ ਨਹੀਂ, ਇੱਥੇ ਚੈਰਿਟੀਆਂ ਨੂੰ ਦਿੰਦੇ ਨੇ। ਇੱਥੋਂ ਕੱਪੜੇ ਹੌਲ ਕਰਕੇ ਕਾਂਡਲਾ ਦੇ ਵਿੱਚ ਸਪੈਸ਼ਲ ਇਕਨੋਮਿਕ ਜ਼ੋਨ ਦੇ ਵਿੱਚ 3000 ਵਰਕਰ ਕੰਮ ਕਰਦੇ ਨੇ। ਏਕੜਾਂ ਦੇ ਵਿੱਚ ਪਲਾਂਟ ਆ, ਉੱਥੋਂ ਸਾਫ਼ ਕਰਕੇ ਕੱਪੜੇ ਸੌਰਟਡ ਆਊਟ ਕਰਕੇ ਕੱਪੜੇ ਦੁਨੀਆ ਦੇ ਨੀਡੀ ਲੋਕਾਂ ਨੂੰ ਲੈ ਕੇ ਆਉਂਦੇ ਨੇ। ਬਹੁਤ ਵੱਡਾ ਨਾਮ ਹੈ, ਵੱਡੇ ਇਨਾਮ ਮਿਲੇ ਨੇ। ਅਤੇ ਨਾਲ ਜਿੱਥੇ ਹੋਟਲਸ ਨੇ, ਨਾਲ ਹੋਰ ਰੀਅਲ estate ਦਾ ਕੰਮ ਹੈ, ਉੱਥੇ ਉਹਨਾਂ ਦੇ ਤਜਰਬੇ ਨੇ ਕੁਛ ਕਿ ਕਾਗਜ਼ ਪੱਤਰ ਜਿਹੜੇ ਨੇ ਕਿਵੇਂ ਬਣਨੇ ਚਾਹੀਦੇ ਨੇ, ਮਾਲਕੀ ਕਿਵੇਂ ਬਣਨੀ ਚਾਹੀਦੀ ਆ, ਖਿਆਲ ਕੀ ਰੱਖਣਾ ਚਾਹੀਦਾ ਹੈ। ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਬਸਰਾਂ ਸਾਹਿਬ ਉਡੀਕ ਰਹੇ ਨੇ, ਉਹਨਾਂ ਨਾਲ ਮਿੰਟ ਗੱਲ ਕਰ ਲਈਏ। ਕਰਨ ਜੀ ਤੁਸੀਂ ਜੀ ਥੈਂਕ ਯੂ ਗਿੱਲ ਸਾਹਿਬ। ਮੈਂ ਤਾਂ ਐਕਚੁਅਲੀ ਫੋਨ ਤਾਂ ਕੀਤਾ ਸੀਗਾ ਕਿ ਮੈਂ ਸੋਚਦਾ ਸੀ ਬਾਅਦ ਤੁਸੀਂ ਲਾਈਨਾਂ ਕਰ ਲਓਗੇ ਅਤੇ ਫਿਰ ਇੱਦਾਂ ਹੋ ਜਾਂਦਾ ਵੀ ਲਾਈਨ ਨੰਬਰ ਹੀ ਨਹੀਂ ਲੱਗਦਾ ਹੈਗਾ। ਕਨੇਡਾ ਵਿੱਚ ਟਰੂਡੋ ਦੇ ਰਾਜ ਵਿੱਚ ਪਾਸਪੋਰਟ ਬਣਾਉਣ ਲਈ
ਲੋਕਾਂ ਨੂੰ 3-3 ਵਜੇ ਜਾ ਕੇ ਬੈਠਣਾ ਪੈਂਦਾ ਸੀਗਾ, ਐਮਰਜੈਂਸੀ ਵਿੱਚ ਬੈਠਣਾ ਪੈਂਦਾ 8-8 ਘੰਟੇ, ਤੇ ਮੈਂ ਫੋਨ ਕਰਕੇ ਮੈਂ ਕਿਹਾ ਕੋਈ ਨਹੀਂ, ਮੈਂ ਵੀ ਵੇਟ ਕਰੂੰਗਾ, ਜਦੋਂ ਵੀ ਗਿੱਲ ਸਾਹਿਬ ਦਾ ਸਮਾਂ ਹੋਊਗਾ ਗੱਲ ਕਰਾਂਗੇ ਜ਼ਰੂਰ। ਐਂਡ ਥੈਂਕ ਯੂ ਤੁਹਾਡਾ ਗਿੱਲ ਸਾਹਿਬ, ਸਿਰਫ ਤੁਸੀਂ ਲੀਡਰ ਆਪੋਜੀਸ਼ਨ ਫੇਅਰ ਪੋਲੀਅਮ ਨੂੰ ਲੈ ਕੇ ਆਏ ਸੀਗੇ ਤੇ ਸਾਰੇ ਜਿਹੜੇ ਕੰਸਰਨ ਸੀਗੇ ਸਾਂਝੇ ਕੀਤੇ ਆ ਜੀ, ਸੋ ਉਹਦੇ ਲਈ ਧੰਨਵਾਦ ਕਰਨਾ ਸੀਗਾ। ਤੇ ਉਹਨੂੰ ਵੀ ਮੈਂ ਸੋਚਦਾ ਸੀਗਾ ਕਿ ਦੱਸਾਂ ਥੋੜ੍ਹਾ ਜਿਹਾ ਲੀਡਰ ਆਪੋਜੀਸ਼ਨ ਨੂੰ ਕਿ ਰੇਡੀਓ ਆ ਜਿਹੜਾ ਤਕਰੀਬਨ ਪੂਰੇ ਕੈਨੇਡਾ ਵਿੱਚ ਨਹੀਂ, ਪੂਰੇ ਨਾਰਥ ਅਮਰੀਕਾ ਵਿੱਚ ਸੁਣਿਆ ਜਾਂਦਾ, ਉਹ ਤੇਰੀ ਆਵਾਜ਼ ਆ ਜਿਹੜੀ ਘੱਟੋ ਘੱਟ ਜ਼ਿਆਦਾ ਨਹੀਂ ਤਾਂ 500 ਮਿਲੀਅਨ ਲੋਕਾਂ ਤੱਕ ਇਸ ਵੇਲੇ ਪਹੁੰਚ ਰਹੀ ਆ, ਤੇ ਕੁਛ ਨੇ ਰਾਤ ਨੂੰ ਵੀ ਸੁਣਨਾ ਹੁੰਦਾ। ਸੋ ਸਭ ਤੋਂ ਵਧੀਆ ਸੋਰਸ ਇਹੀ ਹੈਗਾ ਇੱਕ ਅੱਛੇ ਲੀਡਰ ਦਾ। ਔਰ ਮੈਂ ਦੇਖਿਆ ਗਿੱਲ ਸਾਹਿਬ ਜਦੋਂ ਵੀ ਤੁਸੀਂ ਹਾਕ ਮਾਰਦੇ ਆ ਉਹਨੂੰ ਇੱਕਦਮ ਉਹ ਅਵੇਲੇਬਲ ਹੋ ਜਾਂਦੇ ਆ। ਸੋ ਥੈਂਕ ਯੂ, ਇਹੀ ਮੈਂ ਕਹੂੰਗਾ ਜੀ। ਥੈਂਕ ਯੂ ਬਸਰਾਜ ਸਾਹਿਬ, ਥੈਂਕ ਯੂ। ਸਾਸੀ ਸਾਹਿਬ ਧੰਨਵਾਦ ਸਾਨੂੰ ਜੁਆਇਨ ਕਰਨ ਲਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਹਰਜੀਤ। ਧੰਨਵਾਦ ਸਰਦਾਰ ਦਰਸ਼ਨ ਸਿੰਘ ਸਾਸੀ ਉਹਨਾਂ ਨਾਲ, ਜਿੱਥੇ ਵੱਡੇ ਭਰਾ ਨੇ ਉਹ ਘੰਟਿਆਂ ਵੱਧੀ ਬੈਠ ਕੇ ਦੁਨੀਆ 'ਚ ਟਰੈਵਲ ਕਰਕੇ ਨਾਲ ਬਹੁਤ ਕੁਝ ਸਿੱਖਿਆ, ਕਿਉਂਕਿ ਸਕਰੈਚ ਤੋਂ ਇੱਕ ਐਮਪਾਇਰ ਖੜਾ ਕਰਨਾ ਬਹੁਤ ਵੱਡੀ ਗੱਲ ਹੈ। ਪਰ ਉਹ ਤਜਰਬੇ ਨੇ, ਤਲਖ ਸੱਚਾਈਆਂ ਨੇ, ਕਿਉਂਕਿ ਬਿਜ਼ਨਸ ਤੁਹਾਨੂੰ ਸਾਂਝਾ ਕਰਨਾ ਪੈਂਦਾ, ਪਰ ਉਹ ਸਾਂਝੇ ਬਿਜ਼ਨਸ ਦੇ ਵਿੱਚ ਕਾਗਜ਼ ਪੱਤਰਾਂ ਦੀ ਘਾਟ ਪੰਜਾਬੀ ਭਾਈਚਾਰਾ ਕਿਵੇਂ ਕਰਦਾ, ਫਿਰ ਲਿਟੀਗੇਸ਼ਨ ਦੇ ਵਿੱਚ ਅਤੇ ਫਿਰ ਲੜਾਈਆਂ, ਸੱਚ ਅਤੇ ਝੂਠ ਦੀ ਜਿੱਤ ਕਈ ਵਾਰ ਕਾਗਜ਼ ਪੱਤਰਾਂ ਦੀ ਅਣਹੋਂਦ ਕਰਕੇ ਕਿਵੇਂ ਹੋ ਜਾਂਦੀ ਹੈ। ਅੱਛਾ ਬਾਈ ਜੀ, ਇਹ ਦੱਸਿਓ ਵੀ ਜਦ ਕੋਈ ਵੀ ਆਪਾਂ ਸ਼ੁਰੂ ਕਰਨਾ ਕੁਛ ਕੰਮ, ਕੋਈ ਵੀ ਓਬੀਅਸਲੀ ਦੋਸਤ ਕਰਦੇ ਨੇ ਤਾਂ ਉੱਥੇ ਫਿਰ ਗੱਲਾਂ ਚੱਲਦੀਆਂ ਨੇ, ਨਾਂ ਕੰਪਨੀ ਕਿਹਦੇ ਨਾਂ, ਕਹਿੰਦਾ ਛੱਡ ਕੰਪਨੀ, ਇਹਨੂੰ ਕੀ ਨਾਂ ਦੀ ਗੱਲ ਕਰ, ਕੋਈ ਫਰਕ ਆ, ਆਪਣਾ ਭਾਈ ਆ ਆਪਾਂ। ਪਰ ਉਹ ਜਦ $5 ਵਾਲੀ ਚੀਜ਼ ਕਿਤੇ 5 ਲੱਖ ਦੀ ਹੁੰਦੀ ਆ, ਫਿਰ ਭਾਈ ਬੰਦੀ ਟੁੱਟ ਜਾਂਦੀ ਹੈ। ਸੋ ਸ਼ੁਰੂਆਤ ਤੋਂ ਮੈਨੂੰ ਸਮਝਾਇਓ ਬਈ ਇਹ ਕਿਸ ਤਰ੍ਹਾਂ ਜਿਹੜਾ ਕਾਗਜ਼ ਪੱਤਰ ਕਿਹੜੇ ਜ਼ਰੂਰੀ ਨੇ ਕੋਈ ਬਿਜ਼ਨਸ ਸ਼ੁਰੂ ਕਰਨ ਵੇਲੇ। ਹਰਜੀਤ, ਕਾਗਜ਼ ਪੱਤਰ ਦੇਖ, ਆਪਾਂ ਵੀ ਪਿੰਡਾਂ ਤੋਂ ਆਏ ਆ, ਆਪਾਂ ਕੋਈ ਬਿਜ਼ਨਸਮੈਨ ਤਾਂ ਹੈ ਨਹੀਂ ਸੀ, ਆਪਾਂ ਖੇਤੀਬਾੜੀ ਕਰਦੇ ਜੱਟ ਆਏ ਹੈਗੇ ਆਮ। ਤੇ ਇੱਥੇ ਮੈਜੋਰਿਟੀ ਆਪਣੇ ਵਰਗੇ ਹੀ ਜੱਟਾਂ ਦੇ ਮੁੰਡੇ ਜਾਂ ਸਾਰੇ ਜਿਹੜੇ ਆਪਾਂ ਪੰਜਾਬੀ ਆਏ ਆ ਇੱਥੇ, ਆਪਾਂ ਛੋਟੇ ਲੈਵਲ ਤੋਂ ਕੰਮ ਸ਼ੁਰੂ ਕੀਤਾ। ਅਸੀਂ ਵੀ ਛੋਟੇ ਲੈਵਲ ਤੋਂ ਹੀ ਕੀਤਾ, ਸਾਡੇ ਕੋਲ 4-5 ਬੰਦੇ ਕੰਮ ਕਰਦੇ ਸੀ। ਪ੍ਰੋਬਲਮ ਕੀ ਹੁੰਦੀ ਆ ਵੀ ਅਸੀਂ ਆਪਣੇ ਭਾਈਚਾਰੇ ਨੂੰ, ਆਪਾਂ ਆਪਣੇ ਦੋਸਤਾਂ ਨੂੰ ਆਪਣੀ ਰਿਲੇਸ਼ਨਸ਼ਿਪ ਇੰਨੇ ਵਧੀਆ ਹੁੰਦੇ ਨੇ ਜਦੋਂ ਆਪਾਂ ਸਟਾਰਟ ਕਰਦੇ ਹਾਂ ਵੀ ਆਪਾਂ ਤਾਂ ਭਰਾ, ਆਪਾਂ ਤਾਂ ਦੋਸਤ ਹਾਂ, ਆਪਾਂ ਸ਼ੇਅਰ ਹੋਲਡਰ ਐਗਰੀਮੈਂਟ ਵਗੈਰਾ ਲਿਖਣ ਬਾਰੇ ਕੋਈ ਵੀ ਮਤਲਬ ਆਪਣੀਆਂ ਕਾਗਜ਼ ਪੱਤਰ ਲਿਖਣ ਦੀ ਗੱਲ ਨਹੀਂ ਕਰਦੇ। ਆਪਾਂ ਚੁੱਪ ਕਰਕੇ ਲਿਆ ਵੀ 50,000 ਤੂੰ ਲਿਆ, 50 ਤੂੰ ਲਿਆ ਕੇ ਕੰਮ ਸ਼ੁਰੂ ਕਰ ਲੈਂਦੇ ਆ ਜੀ। ਜਦੋਂ ਫਿਰ ਕੰਮ ਐਸਟੈਬਲਿਸ਼ ਹੋ ਜਾਂਦੇ ਨੇ, ਫਿਰ ਜਿਹੜੇ ਛਾਤਰ ਬੰਦੇ ਹੁੰਦੇ ਨੇ ਵਿੱਚੋਂ ਤੁਹਾਡੇ, ਕਿਉਂਕਿ ਆਪਾਂ ਹੁਣ ਰੋਜ਼ ਫੇਸਬੁੱਕ ਤੇ ਦੇਖਦੇ ਹਾਂ ਐਥਿਕਸ ਕਿੰਨੇ ਆਪਣੀ ਕਮਿਊਨਿਟੀ ਦੇ, ਕਿੰਨਾ ਰੋਜ਼ ਸਾਰਾ ਦਿਨ ਇਹੀ ਕੁਛ ਚੱਲਦਾ। ਤੇ ਫਿਰ ਉਹ ਜਿਹੜੇ ਆਪਾਂ ਨਹੀਂ ਕਹਿਣਾ ਚਾਹੀਦਾ, ਜਿਹੜੇ ਕਰੁਕਸ ਹੁੰਦੇ ਨੇ, ਉਹ ਫਿਰ ਟਰਾਈ ਕਰਦੇ ਨੇ ਵੀ ਹੁਣ ਉਹਨਾਂ ਨੂੰ ਜਿਹੜਾ ਬੰਦਾ ਕੰਮ ਚਲਾਉਣ ਵਾਲਾ ਹੁੰਦਾ ਉਹ ਫਿਰ ਯੂਜ਼ਲੈਸ ਲੱਗਣ ਲੱਗ ਜਾਂਦਾ। ਉਹਨਾਂ ਨੂੰ ਹੁੰਦਾ ਵੀ ਇਹ ਤਾਂ ਵਾਧੂ ਹੀ ਤੁਰਿਆ ਫਿਰਦਾ। ਫਿਰ ਜਾਂ ਫਿਰ ਉਹਨਾਂ ਨੂੰ ਲੱਗਣ ਲੱਗ ਜਾਂਦਾ। ਫਿਰ ਜਦੋਂ ਤੁਸੀਂ ਰੌਲਾ ਪੈਂਦਾ ਤੁਹਾਡਾ, ਫਿਰ ਆਪਾਂ ਦੇਖਦੇ ਹਾਂ ਵੀ ਹੁਣ ਇਹਦਾ ਕੀ ਸਲਿਊਸ਼ਨ ਕਰੀਏ। ਫਿਰ ਜਦੋਂ ਲਾਇਰ ਕੋਲ ਜਾਂਦੇ ਹਾਂ, ਲਾਇਰ ਪਹਿਲਾ ਕੁਐਸਚਨ ਪੁੱਛਦਾ ਵੀ ਡੂ ਯੂ ਹੈਵ ਅ ਸ਼ੇਅਰ ਹੋਲਡਰ ਐਗਰੀਮੈਂਟ। ਆਪਣੇ, ਮੇਰਾ ਖਿਆਲ ਆ, ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰਾ ਖਿਆਲ 95% ਆਪਣੇ ਬੰਦਿਆਂ ਦਾ ਜਵਾਬ ਹੁੰਦਾ ਵੀ ਨਹੀਂ, ਸਾਡੇ ਕੋਲ ਸ਼ੇਅਰ ਹੋਲਡਰ ਐਗਰੀਮੈਂਟ ਹੈ ਨਹੀਂ। ਉੱਥੋਂ ਫਿਰ ਮਸਲੇ ਸ਼ੁਰੂ ਹੁੰਦੇ ਨੇ, ਫਿਰ ਲੜਾਈ ਸ਼ੁਰੂ ਹੁੰਦੀ ਆ, ਫਿਰ ਲਾਇਰ ਦੇ ਬਿੱਲ ਆਉਂਦੇ ਨੇ, ਪੈਸੇ ਬਣਾਉਂਦੇ ਨੇ। ਇੱਕ ਸਿਰਫ ਜਿਹੜਾ ਕਾਗਜ਼ ਮੇਰਾ ਖਿਆਲ ਆ $500 ਦੇ ਵਿੱਚ ਵਧੀਆ ਲਾਇਰ ਤੁਹਾਡਾ ਲਿਖ ਸਕਦਾ, ਉਹਦੀ ਵਜ੍ਹਾ ਕਰਕੇ ਫਿਰ ਆਪਾਂ ਮਲਟੀ ਮਿਲੀਅਨਸ ਆਫ ਡਾਲਰ ਫਿਰ ਆਪਾਂ ਵਕੀਲਾਂ ਨੂੰ ਦਿੰਦੇ ਹਾਂ। ਵਾਹ, ਅੱਛਾ, ਸ਼ੇਅਰ ਹੋਲਡਰ ਐਗਰੀਮੈਂਟ ਕੀ ਆ ਸਾਸੀ ਸਾਹਿਬ? ਜਦ ਹੁਣ ਆਪਾਂ ਕੰਪਨੀ 3 ਜਣਿਆਂ ਨੇ ਕਰਤੀ ਬਈ, ਕਿਆ ਨਾਮ, ਗਰੁੱਪ ਫਰਟੀਲਾਈਜ਼ਰਸ, ਤੁਸੀਂ ਹੋ, ਮੈਂ ਆ, ਇੱਕ ਬੰਦਾ ਹੋਰ ਆ ਆਪਣਾ ਕਜ਼ਨ ਆ, ਤਿੰਨਾਂ ਦੇ ਨਾਂ ਆ, ਰਜਿਸਟਰਡ ਕਰ ਲਈ BC ਦੇ ਵਿੱਚ 100% 'ਚ ਅਸੀਂ 3 ਜਣੇ ਆ। ਸ਼ੇਅਰ ਹੋਲਡਰ ਐਗਰੀਮੈਂਟ ਨੇ ਉਹਨੇ ਅਲੱਗ ਕੀ ਕਰਨਾ ਜੀ? ਉਹ ਕੀ ਹੁੰਦਾ? ਸ਼ੇਅਰ ਹੋਲਡਰਸ ਐਗਰੀਮੈਂਟ ਦੇ ਵਿੱਚ ਜਿਹੜੀ ਆ ਬਹੁਤ ਕਲਾਜ਼ਸ ਹੁੰਦੀਆਂ ਨੇ ਹਰਜੀਤ, ਜਿਹੜੀਆਂ ਤੁਸੀਂ ਆਪਣੇ ਮੁਤਾਬਕ ਤੁਸੀਂ ਲਿਖ ਸਕਦੇ ਹੋ, ਸ਼ਰਤਾਂ ਆਪਦੀਆਂ ਲਿਖ ਸਕਦੇ ਹੋ। ਫੋਰ ਐਗਜ਼ਾਮਪਲ, ਤੁਸੀਂ 3 ਜਣੇ ਪਾਰਟਨਰ ਹੋ, ਤੁਸੀਂ ਉਹਦੇ ਵਿੱਚ ਐਗਜ਼ਿਟ ਕਲਾਜ਼, ਇੱਕ ਵਧੀਆ ਫੇਅਰ ਐਗਜ਼ਿਟ ਕਲਾਜ਼ ਪਾ ਸਕਦੇ ਹੋ। ਇੱਥੇ ਇੱਕ ਨਾਰਥ ਅਮਰੀਕਾ 'ਚ ਨਾ, ਜਿਵੇਂ ਆਪਣੇ ਪੰਜਾਬ 'ਚ ਕਹਿੰਦੇ ਹੁੰਦੇ ਸੀ ਵੀ ਢੇਰੀ ਬਣਾਓ, ਵੀ 3-4 ਭਰਾਵਾਂ ਦਾ ਰੌਲਾ ਜਾਂ ਵੰਡਣੀ ਆ ਉਹਨਾਂ ਨੇ ਜ਼ਮੀਨ, ਉਹਨਾਂ ਨੇ ਢੇਰੀ ਬਣਾ ਲਈ ਤੇ ਦੂਜੇ ਨੂੰ ਹੱਕ ਦੇਤਾ, ਲੈ ਵੀ ਆਹ ਢੇਰੀ ਬਣ ਗਈ, ਆਹ ਇੱਧਰਲੀ ਜ਼ਮੀਨ ਆ ਰੇਤੇ ਵਾਲੀ ਆ, ਦੂਜੀ ਆ ਡਾਕਰ ਵਾਲੀ ਆ, ਜਿਹੜੀ ਮਰਜ਼ੀ ਤੂੰ ਪਹਿਲਾਂ ਚੱਕ ਲਾ।
ਉਹ ਇਹਨੂੰ ਅੰਗਰੇਜ਼ੀ 'ਚ ਗੋਰੇ ਉਹਨੂੰ ਸ਼ਾਰਟਗਨ ਕਹਿ ਦਿੰਦੇ ਨੇ, ਜਾਂ ਉਹਦਾ ਨਾਂ ਐਕਚੁਅਲੀ ਹੈਗਾ ਕੰਪਲਸਰੀ ਬਾਈ ਆਊਟ ਕਲਾਜ਼ ਜੀ। ਉਹ ਕੰਪਲਸਰੀ ਬਾਈ ਆਊਟ ਕਲਾਜ਼ ਨੂੰ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਆਪਣੇ ਮੁਤਾਬਕ ਵੀ ਜੇ ਕਿਤੇ ਸਾਡਾ ਰੌਲਾ ਪੈ ਜੇ ਤਾਂ ਇਹਨੂੰ ਅਸੀਂ ਵੰਡਣਾ ਕਿਵੇਂ ਆ। ਵੰਡਣਾ ਕਿਵੇਂ ਆ ਮੀਨਸ ਵੀ ਉਹਦੇ 'ਚ ਇੱਕ ਤਾਂ ਹੁੰਦਾ ਵੀ ਤੁਸੀਂ ਉਹਦੀ ਵੈਲਿਊਏਸ਼ਨ ਕਰਾ ਲਓਗੇ, ਕੰਪਨੀ ਦੀ ਵੈਲਿਊਏਸ਼ਨ ਤੂੰ ਫਰਜ਼ ਕੀਤਾ ਪਤਾ ਨੂੰ ਬਾਹਰ ਤੂੰ ਆਪਣੇ ਵੈਲਿਊਏਟਰ ਤੋਂ ਕਰਾ ਲੇਗਾ, ਮੈਂ ਆਪਣੇ ਤੋਂ ਕਰਾ ਲਵਾਂਗਾ, ਇੱਕ ਇੰਡੀਪੈਂਡੈਂਟ ਤੋਂ ਕਰਾ ਲਾਂਗੇ। ਉਹਨਾਂ ਦੀ ਤਿੰਨਾਂ ਦੀ ਜਿਹੜੀ ਐਵਰੇਜ ਹੋਊਗੀ ਉਹ ਕੰਪਨੀ ਦੀ ਵੈਲਿਊ ਹੋਊਗੀ। ਤੇ ਇੱਕ ਹੁੰਦੀ ਹੈ ਵੀ ਹੁਣ ਆਪਾਂ ਪਾਰਟਨਰਾਂ ਦੋਨੇ ਹੀ, ਤੇ ਤੈਨੂੰ ਤੇ ਮੈਨੂੰ, ਆਪਾਂ ਨੂੰ ਦੋਨਾਂ ਨੂੰ ਆਪਣੇ ਤੋਂ ਵੱਧ ਕਿਹਨੂੰ ਪਤਾ ਮੇਰੀ ਕੰਪਨੀ ਕਿੰਨੇ ਦੀ ਆ। ਤੇ ਤੂੰ ਮੈਨੂੰ ਕਹਿਣਾ ਉਹ ਸ਼ਾਰਟਗਨ ਕਲਾਸ ਆ ਜਿਹੜੀ ਸਿੱਧੀ ਉਹਦੇ 'ਚ ਆਪਸ਼ਨ ਪਾ ਲਈ ਦੀ ਆ ਵੀ ਅਸੀਂ ਦੋਨੇ ਮਾਲਕ ਆ, ਅਸੀਂ ਉਹ ਇੱਕ ਦੂਜੇ ਨੂੰ ਪ੍ਰਾਈਸ ਦੇਵਾਂਗੇ। ਤੇ ਮੈਂ ਤੇ ਤੂੰ ਪਾਰਟਨਰ ਆ, ਮੈਂ ਕਹਿਣਾ ਵੀ ਆਪਾਂ $100 ਪਾ ਕੇ ਕੰਪਨੀ ਸ਼ੁਰੂ ਕਰੀ ਸੀ ਜੀ, ਤੇ ਮੈਨੂੰ ਲੱਗਦਾ ਹੁਣ ਇਹ ਕੰਪਨੀ $400 ਦੀ ਆ, ਤੂੰ ਮੈਨੂੰ $200 ਦੇ ਦੇ, ਜਾਨ ਲੈ ਲਾ। ਉਹ ਮੈਂ ਤੈਨੂੰ ਇੱਕ ਕੰਪਲਸਰੀ ਬਾਈ ਆਊਟ ਕਲਾਸ ਦੇ ਅਗੇਂਸਟ ਤੈਨੂੰ ਨੋਟਿਸ ਦੇ ਦੇਣਾ। ਤੇਰੇ ਕੋਲ ਆਪਸ਼ਨ ਆ, ਚਾਹੇ ਤੂੰ $200 ਮੈਨੂੰ ਦੇ ਦੇਵੇਂ, ਚਾਹੇ ਤੂੰ ਕੰਪਨੀ ਲੈ ਲਵੇਂ। ਪੰਗਾ ਜਦ ਪੈਂਦਾ ਜਾਂ ਛੜੇ ਜੇਠ ਤੋਂ ਅੱਖਾਂ ਫਿਰਦੀਆਂ ਨੇ, ਦੋ ਜਣੇ ਇਕੱਠੇ ਹੋ ਕੇ 66% ਤੇ ਉਹ ਕਹਿੰਦਾ ਇਹਨੂੰ ਕੱਢ, ਆ ਸਵੇਰੇ ਫਿਕਸੋ ਲਾ ਕੇ ਆ ਜਾਂਦਾ, ਇਹ ਕਰਦਾ ਨਹੀਂ ਕੱਖ, ਇਹ ਆ ਕੇ ਘੁੰਮਣ ਵਾਲੀ ਕੁਰਸੀ ਤੇ ਬਹਿੰਦਾ, ਕੰਮ ਕਰਨ ਵਾਲੇ ਅਸੀਂ ਆ। ਉਹ ਸ਼ੁਰੂ ਫਿਕਸੋ ਵਾਲੇ ਨੇ ਕੀਤਾ ਹੁੰਦਾ, ਪਰ ਸਾਰਾ ਕੁਛ ਉਹਦੇ ਆਲੇ ਦੁਆਲੇ ਘੁੰਮਦਾ ਹੁੰਦਾ। 66% ਵਾਲੇ 33 ਵਾਲੇ ਨੂੰ ਖੂੰਜੇ ਨਾ ਲਾ ਦੇਣ, ਇਹਦਾ ਵੀ ਲਿਖਤ ਪੜਤ ਹੋ ਸਕਦੀ ਹੈ। ਦੇਖੋ ਇੱਥੇ ਨਾ ਇਹਨਾਂ ਕੰਟਰੀਆਂ ਦੇ ਵਿੱਚ ਖੂੰਜੇ ਤਾਂ ਨਹੀਂ ਕੋਈ ਕਿਸੇ ਨੂੰ ਲਾ ਸਕਦਾ 5% ਵਾਲੇ ਨੂੰ ਵੀ, ਪਰ ਉਹ ਮਹਿੰਗਾ ਬਹੁਤ ਪੈਂਦਾ ਸ਼ੇਅਰ ਹੋਲਡਰ ਐਗਰੀਮੈਂਟ ਤੋਂ ਬਿਨਾਂ। ਉਹ ਜਿਹੜਾ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ, ਲਾਇਰ ਬਹੁਤ ਮਹਿੰਗੇ ਨੇ, $500, $600, $700 ਘੰਟੇ ਦਾ ਚਾਰਜ ਕਰਦੇ ਨੇ। ਗੱਲ ਉੱਥੇ ਹੀ ਚਲੀ ਜਾਂਦੀ ਆ। ਉਹ ਫਿਰ ਜਿਹੜਾ ਪੈਸਾ 4 ਪੈਸੇ ਹੁੰਦੇ ਨੇ ਉਹ ਲਾਇਰ ਖਾ ਜਾਂਦੇ ਨੇ ਤੁਹਾਡੇ। ਪਰ ਇਹ ਆ ਵੀ ਉਹ ਫਿਰ ਤੁਹਾਨੂੰ ਹਰਾਸ ਕਰਦੇ ਨੇ, ਜਿਹੜੇ ਬੰਦੇ ਨੇ ਜਦੋਂ ਮੈਜੋਰਟੀ ਵਾਲੇ ਹੁੰਦੇ ਨੇ ਉਹ ਤੁਹਾਨੂੰ ਹਿਊਮੀਲੇਟ ਕਰਦੇ ਨੇ, ਹਰਾਸ ਕਰਦੇ ਨੇ, ਤੰਗ ਕਰਦੇ ਨੇ। ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬੀਆਂ ਦਾ ਸਾਈਕੋਲੋਜੀ ਕੀ ਆ, ਜੇ ਕਿਸੇ ਨੂੰ ਕੱਢਣਾ ਹੋਵੇ ਤਾਂ ਕਿਵੇਂ ਹਰਾਸ ਕਰਨਾ, ਆਪਾਂ ਨੂੰ ਸਭ ਨੂੰ ਪਤਾ ਕਿਵੇਂ ਤੰਗ ਕਰਦੇ ਆ ਆਪਾਂ। ਫਿਰ ਜੇ ਕੋਈ ਬੰਦਾ ਸ਼ਰੀਫ ਹੁੰਦਾ ਉਹ ਛੱਡ ਕੇ ਭੱਜ ਜਾਂਦਾ ਵਿਚਾਰਾ ਦੇ ਕੇ, ਜੇ ਕੋਈ ਬੰਦਾ ਲੜਾਈ ਕਰਦਾ, ਪੈਸੇ ਖਰਚਣ ਨੂੰ ਤਿਆਰ ਆ, ਉਹ ਆਪਣਾ ਹੱਕ ਲੈ ਲੈਂਦਾ ਲੜ ਲੁੜ ਕੇ। ਪਰ ਉਹ ਵਜ੍ਹਾ ਇਹ ਆ ਵੀ ਜੇ ਸ਼ੇਅਰ ਹੋਲਡਰ ਐਗਰੀਮੈਂਟ ਪ੍ਰੋਪਰ ਹੋਵੇ ਤਾਂ ਤੁਹਾਨੂੰ ਨਾ ਲੜਨ ਦੀ ਲੋੜ ਆ, ਨਾ ਤੁਹਾਨੂੰ ਪੈਸੇ ਖਰਾਬ ਕਰਨ ਦੀ ਲੋੜ ਆ। ਵੈਰੀ ਗੁੱਡ। ਅੱਛਾ ਜੀ, ਜਦ ਵੈਲਿਊ ਵੱਧਦੀ ਆ ਕੰਪਨੀ ਦੀ, ਮੰਨ ਲਓ $5 ਵਾਲੀ ਚੀਜ਼ ਜਿਹੜੀ ਹੈ ਉਹ 10 ਸਾਲਾਂ ਦੇ ਵਿੱਚ ਮਿਲੀਅਨ ਦੀ ਹੋ ਗਈ, ਉਹ ਪ੍ਰਾਪਰਟੀ ਵੱਧ ਗਈ, ਉਹ ਕੰਮ ਐਕਸਪੈਂਡ ਹੋ ਗਿਆ। ਸੋ ਜਿਉਂ-ਜਿਉਂ ਉਹ ਵਧਣੀ ਆ ਤੁਹਾਡੀ ਕੰਪਨੀ ਦੀ ਕੀਮਤ, ਤਾਂ ਉਸ ਸਮੇਂ ਸ਼ੇਅਰ ਹੋਲਡਰਸ ਐਗਰੀਮੈਂਟ ਦੇ ਵਿੱਚ ਕੋਈ ਚੇਂਜਸ ਲਿਆਉਣ ਦੀ ਲੋੜ ਆ, ਜਾਂ ਉਹ ਉਸ ਤਰ੍ਹਾਂ ਹੀ ਰਹਿਣਾ ਜਿਹੜਾ ਪਹਿਲੇ ਦਿਨੋਂ ਹੋ ਗਿਆ, ਉਸ ਤਰ੍ਹਾਂ ਹੀ ਆਪੇ ਹੀ ਉਹਨੂੰ ਕਵਰ ਕਰੀ ਜਾਣਾ? ਨਹੀਂ, ਤੁਸੀਂ ਉਹਨੂੰ ਅਪਗ੍ਰੇਡ ਕਰੀ ਜਾਓ ਨਾ। ਜੇ ਭੱਜ ਕੀਤਾ, ਤੁਸੀਂ ਪਹਿਲਾਂ 4 ਪਾਰਟਨਰ ਸੀ, ਇੱਕ ਪਾਰਟਨਰ ਤੁਹਾਡਾ ਜਾਣਾ ਚਾਹੁੰਦਾ, ਉਹ ਵਾਪਸ ਚਲੇ ਗਿਆ, ਜਿਹੜੇ ਪਿੱਛੇ 3 ਰਹਿ ਗਏ ਉਹ 3 ਫਿਰ ਦੁਬਾਰਾ ਫਿਰ ਸ਼ੇਅਰ ਹੋਲਡਰ ਐਗਰੀਮੈਂਟ ਲਿਖਣਗੇ। ਵੈਰੀ ਗੁੱਡ। ਤੁਸੀਂ ਆਪਣਾ ਟਾਈਮ ਟੂ ਟਾਈਮ ਉਹਦੇ ਵਿੱਚ ਤੁਸੀਂ ਇੰਸ਼ੋਰੈਂਸ ਵੀ ਕਰਾ ਸਕਦੇ ਹੋ, ਇੰਸ਼ੋਰੈਂਸ ਦੀਆਂ ਪਾ ਸਕਦੇ ਹੋ ਵੀ ਕੰਪਨੀ ਵੱਲੋਂ ਪ੍ਰੀਮੀਅਮ ਦਿੱਤਾ ਜਾਵੇ। ਜੇ ਕੋਈ ਬੰਦਾ ਬਾਹਰ ਜਾਣਾ ਚਾਹੁੰਦਾ ਉਹ ਇੰਸ਼ੋਰੈਂਸ ਤੋਂ ਪੈਸੇ ਲੈ ਕੇ ਵੀ ਬੰਦਿਆਂ ਨੂੰ ਬਾਈ ਆਊਟ ਜਾਂ ਕੀਤਾ ਜਾ ਸਕਦਾ, ਸੇਲ ਪਰਚੇਜ਼। ਅੱਛਾ ਬਾਈ ਜੀ, ਜਦ ਲਿਟੀਗੇਸ਼ਨ ਜਾਂਦੀ ਹੈ, ਜਦ $800 ਵਾਲੇ ਸ਼ੀਸ਼ਿਆਂ ਦੇ ਦਫ਼ਤਰਾਂ ਵਾਲੇ ਬੰਦੇ ਰੁਲਦੇ ਨੇ ਉੱਥੇ, ਅਖੀਰ ਗੱਲ ਜਾ ਕੇ ਟੇਬਲ ਤੇ ਫੇਰ ਮੀਡੀਏਸ਼ਨ 'ਚ ਬਿਠਾ ਦਿੰਦੇ ਨੇ ਉਹ, ਵੀ ਹੁਣ ਦੋਨੇ ਟੱਬਰ ਆ ਜਾਓ ਤੇ ਹੁਣ ਤੁਹਾਡੀ ਮੀਡੀਏਸ਼ਨ ਕਰਾਉਣੇ ਆ। ਇਹ ਕੀ ਕੋਈ ਈਗੋ ਤੋਂ ਹਟ ਕੇ ਕੁਛ ਅਜਿਹਾ ਤਜਰਬਾ ਤੁਹਾਡਾ ਬਹੁਤ ਹੈ ਇਸ ਕੰਮ 'ਚ? ਹੁਣ 30-35 ਸਾਲ ਹੋ ਗਏ, 30-35 ਕਿਉਂ ਵੱਧ ਸਮਾਂ ਹੋ ਗਿਆ ਜਦ ਤੋਂ ਭੱਠਾ ਰਾਜਗੜ੍ਹ ਤੋਂ ਸ਼ੁਰੂ ਕੀਤਾ, ਤੇ ਟਰੱਕਾਂ ਤੋਂ ਲੈ ਕੇ ਤੇ ਖੇਤੀ ਤੇ ਫਿਰ ਇਹ ਪ੍ਰਵਾਸ 'ਚ ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਆ। ਤੇ ਕੁਛ ਇਹ ਗੱਲ ਹੋ ਸਕਦੀ ਹੈ ਜੇ ਝਗੜਾ ਮੰਨ ਲਓ ਤੁਹਾਡਾ ਆਪਸ ਵਿੱਚ ਪਿਆਰ ਵਾਲਿਆਂ ਦਾ ਹੋ ਗਿਆ, ਤੇ ਉਹਨੂੰ ਨਿਬੜਨ ਦੇ ਲਈ ਵੀ ਵਕੀਲਾਂ ਕੋਲ ਅਸੀਂ ਖਲਜਗਣ 'ਚ ਨਾ ਪਈਏ, ਕੀ ਹੋ ਸਕਦਾ ਤੁਹਾਡਾ ਤਜਰਬਾ? ਹਰਜੀਤ, ਕੋਈ ਵੀ ਬੰਦਾ ਨਾ ਉਹਦਾ ਫੈਸਲਾ, ਝਗੜਾ, ਹਰੇਕ ਝਗੜੇ ਦਾ ਸਲਿਊਸ਼ਨ ਹੁੰਦਾ, ਲੱਭ ਜਾਂਦਾ। ਪਰ ਤੁਸੀਂ ਦੇਖਿਆ ਹੋਣਾ ਆਪਣੇ ਪੰਜਾਬ ਦੇ ਵਿੱਚ ਜਿਹੜੇ ਕੋਰਟਾਂ 'ਚ ਜੱਟ ਤੁਰੇ ਫਿਰਦੇ ਨੇ ਜਾਂ ਪੰਜਾਬੀ ਤੁਰੇ ਫਿਰਦੇ ਨੇ, ਉਹਦੀ ਵਜ੍ਹਾ ਹੈਗੀ ਆ ਘੜਮ ਚੌਧਰੀ ਤੇ ਅਨਅਵੇਅਰ ਮੀਡੀਏਟਰ। ਤੇ ਏਦਾਂ ਹੀ ਜਦੋਂ ਬਿਜ਼ਨਸ ਦਾ ਝਗੜਾ ਹੁੰਦਾ, ਜਿਹੜੇ ਅਨਅਵੇਅਰ ਬਿਨਾਂ ਇਨਫੋਰਮੇਸ਼ਨ ਤੋਂ, ਬਿਨਾਂ ਕਿਸੇ ਗੱਲ ਤੋਂ ਮੀਡੀਏਟਰ ਬਣ ਜਾਂਦੇ ਨੇ ਨਾ ਲੋਕ ਆ ਕੇ, ਜਾਂ ਤੁਸੀਂ
ਕਿਸੇ ਨੂੰ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਨੂੰ ਮੰਨ ਲੈਂਦੇ ਹਾਂ ਵੀ ਇਹ ਸਾਡਾ ਕੰਮ ਮੁਕਾ ਦੇਣਗੇ। ਕੁਛ ਬੰਦਿਆਂ ਦੀ ਤਾਂ ਨੀਅਤ ਨਹੀਂ ਹੁੰਦੀ ਮੁਕਾਉਣ ਦੀ। ਕੁਛ ਬੰਦਿਆਂ ਨੂੰ ਹੁਣ ਜੇ ਤੈਨੂੰ ਹੁਣ ਮੇਰਾ ਕੋਈ ਬਿਜ਼ਨਸ ਦਾ ਝਗੜਾ, ਜੇ ਤੈਨੂੰ ਮੇਰੇ ਬਿਜ਼ਨਸ ਦੇ ਝਗੜੇ ਦੀ ਨੌਲੇਜ ਨਹੀਂ ਹੈ, ਨਾ ਤੇਰੇ ਕੋਲ ਟਾਈਮ ਆ ਉਹਨੂੰ ਸਮਝਣ ਦਾ, ਮੈਂ ਕਿਵੇਂ ਨਿਬੇੜੂ, ਤੂੰ ਉਹਦਾ ਕੀ ਫੈਸਲਾ ਕਰ ਦੇਂਗਾ, ਕਿਹਦੇ ਹੱਕ 'ਚ ਕਰ ਦੇਂਗਾ। ਸਾਡੇ ਜਿਹੜੀ ਮੈਜੋਰਿਟੀ ਪ੍ਰੋਬਲਮ ਆ ਬਿਜ਼ਨਸ 'ਚ ਕਹਿ ਲਓ, ਚਾਹੇ ਆਪਣੇ ਜ਼ਮੀਨ ਦੇ ਝਗੜਿਆਂ 'ਚ ਕਹਿ ਲਓ, ਉੱਥੇ ਭਾਈਆਂ ਦੇ 'ਚ, ਉੱਥੇ ਜਾਂ ਪਿੰਡਾਂ 'ਚ ਜਿਹੜੇ ਕਤਲ ਹੁੰਦੇ ਨੇ, ਕਤਲ ਕਿੱਥੋਂ ਹੁੰਦਾ ਪਿੰਡਾਂ 'ਚ? ਦੋ ਮੁੰਡੇ ਲੜ ਪਏ, ਉਹ ਜਿਹੜਾ ਪਹਿਲਾ, ਮੈਂ ਸਮਝਦਾ ਵੀ ਜਿਹੜਾ ਪਹਿਲਾ ਥੱਪੜ ਮਾਰਿਆ ਉਹਦੀ ਉੱਥੇ ਕੋਈ ਸਜ਼ਾ ਨਹੀਂ ਹੈ। ਉਹ ਪਹਿਲਾ ਥੱਪੜ ਹੀ ਕਿਸੇ ਪਾਰਟੀ ਦੇ ਵਿੱਚ ਵੱਜਿਆ ਹੋਇਆ ਕਤਲ ਤੱਕ ਪਹੁੰਚਦਾ। ਜੀ ਉਹ ਪਹੁੰਚਦਾ ਕਿਵੇਂ ਆ? ਉਹ ਜਿਹੜੇ ਪਿੰਡਾਂ ਦੇ ਕਿਹੜਾ ਮਚੌਧਰੀ ਨੇ, ਉਹ ਫੈਸਲਾ ਨਹੀਂ ਠੀਕ ਕਰਾਉਂਦੇ, ਉਹ ਬਾਇਸਡ ਹੁੰਦੇ ਨੇ। ਤੇ ਇੱਕ ਨੇ ਤੁਹਾਡੇ ਬਿਜ਼ਨਸ ਦੇ ਜਿਹੜੇ ਕੋਰਟਾਂ 'ਚ ਜਾਂਦੇ ਨੇ ਕੇਸ, ਇਹੀ ਵਜ੍ਹਾ ਕਿਹੜਾ ਮਚੌਧਰੀਆਂ ਕਰਕੇ ਜਾਂਦੇ ਨੇ। ਅੱਛਾ ਬਾਈ ਜੀ, ਕੈਨਮ ਗਰੁੱਪ ਦੀ ਜਿਹੜੀ ਸਪੈਸੀਫਿਕਲੀ ਮੈਂ ਰੀਸਾਈਕਲਿੰਗ ਦਾ ਤੁਹਾਡਾ ਇਕੱਲਾ ਮੈਂ ਜਾਣਨਾ ਚਾਹੁੰਦਾ ਹੈ। ਰੀਸਾਈਕਲਿੰਗ ਦਾ ਜਿਹੜਾ ਕੰਟੇਨਰ 100 ਦੇ ਕਰੀਬ ਪਾਣੀਆਂ ਦੇ ਵਿੱਚ ਨੇ, ਤੁਹਾਡੇ ਜਾ ਰਹੇ ਨੇ, ਆ ਰਹੇ ਨੇ। ਵਿਜ਼ਿਟ ਮੈਂ ਕਾਂਡਲਾ ਕੀਤਾ, ਉਹ ਤੁਹਾਡਾ ਬਹੁਤ ਜ਼ਿਆਦਾ ਵੱਡਾ ਉਹ ਸਿਸਟਮ ਹੈ ਉੱਥੇ। ਇਹਦੇ ਬਾਰੇ ਮਾੜਾ ਜਿਹਾ ਸੁਣਨ ਵਾਲਿਆਂ ਨੂੰ, ਕਿਉਂਕਿ ਫਿਰ ਉਹਨਾਂ ਦੀ ਉਤਸੁਕਤਾ ਹੋ ਜਾਂਦੀ ਹੈ ਵੀ ਬਾਈ ਜੀ ਕਰਦੇ ਕੀ ਨੇ, ਉਹਦੇ ਬਾਰੇ ਮਾੜਾ ਜਿਹਾ ਸਮਝਾ ਦਿਓ ਜੀ ਜਾਂਦੇ ਜਾਂਦੇ। ਹਰਜੀਤ, ਕੱਪੜੇ, ਯੂਜ਼ਡ ਕੱਪੜੇ ਅਸੀਂ ਚੈਰਿਟੀਆਂ ਤੋਂ ਲੈਂਦੇ ਹਾਂ, ਜਿਵੇਂ ਮੇਜਰ ਚੈਰਿਟੀ ਸਾਲਵੇਸ਼ਨ ਆਰਮੀ ਆ, ਗੁੱਡਵਿਲ ਧਰਨਾ ਅਮਰੀਕਾ ਦੇ ਵਿੱਚ, ਤੇ ਇਹਨਾਂ ਤੋਂ ਅਸੀਂ ਹੁਣ ਤਾਂ ਅਸੀਂ ਇਹਨੂੰ ਕਰਦੇ ਹਾਂ, ਮਤਲਬ ਟਰੱਕ ਲੋਡ ਲੈਂਦੇ ਹਾਂ। ਵੈਸੇ ਕਾਫੀ ਲੋਕ ਕਲੈਕਸ਼ਨ ਕਰਦੇ ਨੇ ਇਹਦੀ ਕੱਪੜੇ ਦੀ, ਜਿਵੇਂ ਚੈਰਿਟੀ ਕਰਦੇ ਨੇ। ਅਸੀਂ ਜਿਵੇਂ ਹੁਣ ਮੇਰਾ ਬੇਟਾ ਅਰਪਨ ਆ, ਉਹ ਟਰਾਈ ਕਰ ਰਿਹਾ ਵੀ ਅਸੀਂ ਕੋਈ ਪ੍ਰਬੰਧ ਕਰੀਏ, ਅਸੀਂ ਆਪਣੀ ਕਲੈਕਸ਼ਨ ਸ਼ੁਰੂ ਕਰੀਏ। ਤੇ ਉਹ ਕਲੈਕਟ ਕਰਦੇ ਨੇ ਲੋਕਾਂ ਤੋਂ, ਘਰਾਂ ਤੋਂ ਕੱਪੜਾ, ਸਾਨੂੰ ਫਿਰ ਉਹ ਬਲਕ ਟਰੱਕ ਲੋਡ ਵੇਚਦੇ ਨੇ। ਅਸੀਂ ਉਹਨੂੰ ਸਾਰੇ ਨਾਰਥ ਅਮਰੀਕਾ ਚੋਂ, ਆਸਟ੍ਰੇਲੀਆ ਤੋਂ, ਹੁਣ ਜਾਪਾਨ ਤੋਂ ਵੀ ਆਉਂਦੇ ਨੇ ਮੇਰੇ ਪਲਾਂਟ 'ਚ 100 ਕੰਟੇਨਰ ਮਹੀਨੇ ਦਾ। ਤੇ ਇੱਥੋਂ ਲੈ ਕੇ ਅਸੀਂ ਉਹਨਾਂ ਨੂੰ ਸੌਰਟ ਕਰਦੇ ਹਾਂ, ਗ੍ਰੇਡ ਕਰਦੇ ਹਾਂ, ਪੈਕ ਕਰਦੇ ਹਾਂ। ਤੇ ਜ਼ਿਆਦਾ ਕੰਮ ਅਸੀਂ ਕਾਂਡਲੇ ਪਲਾਂਟ 'ਚ ਕਰਦੇ ਹਾਂ, ਤੂੰ ਦੇਖਿਆ ਹੀ ਆ ਉੱਥੇ, ਕਿਉਂਕਿ ਉੱਥੇ ਲੇਬਰ ਚੀਪ ਆ। ਤੇ ਸਪੈਸ਼ਲੀ ਇੱਕ ਥੋੜ੍ਹਾ ਜਿਹਾ ਖੁਸ਼ੀ ਵੀ ਹੁੰਦੀ ਹੈ ਜਦੋਂ ਤੁਸੀਂ ਅੰਡਰ ਪ੍ਰਿਵਿਲੇਜਡ, ਅੰਡਰ ਐਜੂਕੇਟਡ ਕੁੜੀਆਂ ਨੂੰ ਕੰਮ ਦਿੰਦੇ ਹੋ, ਇੰਡੀਆ ਦੀਆਂ ਨੂੰ, ਤਾਂ ਪੈਸੇ ਦੇ ਨਾਲ ਨਾਲ ਉਹ ਵੀ ਇੱਕ ਚੰਗਾ ਵੀ ਲੱਗਦਾ ਵੀ ਤੁਸੀਂ ਇੱਕ ਪਿੰਡ 'ਚ ਉੱਠ ਕੇ ਆ ਕੇ ਤੁਸੀਂ ਲੋਕਾਂ ਨੂੰ ਜਦੋਂ ਜੌਬ ਕ੍ਰੀਏਟ ਕਰਦੇ ਹੋ ਹਜ਼ਾਰਾਂ ਦੇ ਵਿੱਚ, ਉਹ ਮੋਰ ਦੈਨ ਪ੍ਰੋਫਿਟ, ਉਹ ਵੀ ਖੁਸ਼ੀ ਹੁੰਦੀ ਆ। ਤੇ ਉਹ ਅਸੀਂ ਰੀਸਾਈਕਲ ਕਰਕੇ ਉੱਥੇ ਫਿਰ ਉਹਨਾਂ ਨੂੰ ਕੱਪੜਿਆਂ ਨੂੰ ਕੁਛ 15% ਕੱਪੜੇ ਨਾ ਸ਼ਰੈਡ ਹੋ ਕੇ ਧਾਗਾ ਬਣ ਜਾਂਦਾ, ਪਾਣੀਪਤ ਜਾਂਦੇ ਨੇ ਉਹਨਾਂ ਦੇ। ਫਿਰ ਉਹ ਜਿਹੜੇ ਆਪਾਂ ਵਿਆਹਾਂ ਵਿਊਹਾਂ 'ਚ ਦਿੰਦੇ ਉਹਨਾਂ ਦੀ ਕੰਬਲ ਜੇ ਬਣ ਜਾਂਦੇ ਆ। ਤੇ 25% ਕੱਪੜਾ ਕੱਟ ਕੇ ਸਫਾਈ ਲਈ ਫਿਰ ਵਾਪਸ ਉਹ ਅਮਰੀਕਾ, ਕੈਨੇਡਾ, ਹਾਲੈਂਡ, ਆਸਟ੍ਰੇਲੀਆ, ਇਹਨਾਂ ਕੰਟਰੀਆਂ ਨੂੰ ਅਸੀਂ ਵਾਪਸ ਇੰਡੀਆ ਤੋਂ ਐਕਸਪੋਰਟ ਕਰਦੇ ਹਾਂ ਕੱਟਿਆ ਹੋਇਆ ਵੀ। ਤੇ ਜਿਹੜਾ ਪਾਉਣ ਵਾਲਾ ਕੱਪੜਾ ਕੋਈ 40% ਉਹ ਤਕਰੀਬਨ ਸਾਰੇ ਅਫਰੀਕਾ ਕੰਟੀਨੈਂਟ ਨੂੰ, ਫਿਲੀਪੀਨਸ, ਕੰਬੋਡੀਆ, ਮਲੇਸ਼ੀਆ, ਥਾਈਲੈਂਡ, ਤੇ ਇਹਨਾਂ ਸਾਰੇ ਕੰਟਰੀਆਂ ਨੂੰ ਹੁਣ ਤੈਨੂੰ ਪਤਾ 25 ਸਾਲ ਹੋ ਗਏ ਇਸ ਕੰਮ 'ਚ, ਹੌਲੀ ਹੌਲੀ ਬੰਦ ਕਰਕੇ ਵਾਇਰ ਬਣੀ ਜਾਂਦੇ ਨੇ ਸਾਰੇ ਵਰਲਡ 'ਚ। ਤੇ ਕੋਈ ਅਪਰੋਕਸੀਮੇਟਲੀ 40 ਕੰਟਰੀਆਂ ਨੂੰ ਐਕਸਪੋਰਟ ਕਰਦੇ ਆ। ਉਹ ਮਤਲਬ 40% ਕੱਪੜਾ ਪਾਉਣ ਦੇ ਕੰਮ ਆ ਜਾਂਦਾ, ਤੇ 25% ਕੱਟ ਕੇ ਸਫਾਈ ਦੇ ਕੰਮ ਆਉਂਦਾ, ਵਾਪਸ ਆ ਜਾਂਦਾ, ਥੋੜਾ ਇੰਡੀਆ 'ਚ ਵੀ ਲੱਗ ਜਾਂਦਾ। ਤੇ 15% ਕੱਪੜਾ ਜਿਹਦਾ ਮੁੜ ਕੇ ਫੇਰ ਰੀਸਾਈਕਲ ਹੋ ਜਾਂਦਾ। ਤੇ ਹੁਣ ਅਸੀਂ ਟਰਾਈ ਕਰਦੇ ਹਾਂ, ਜਿਵੇਂ ਫੋਰ ਐਗਜ਼ਾਮਪਲ ਜੀਨ ਪੈਂਟ ਹੈਗੀ ਆ, ਅਸੀਂ ਹੁਣ ਜੀਨ ਨੂੰ ਰੀਸਾਈਕਲ ਕਰਨ ਦੀ ਕਾਫੀ ਲੋਕ ਕਰਦੇ ਨੇ, ਅਸੀਂ ਨਹੀਂ, ਕਾਫੀ ਲੋਕ ਟਰਾਈ ਕਰਦੇ ਨੇ ਵੀ ਜੀਨ ਪੈਂਟ ਨੂੰ ਮੁੜ ਕੇ ਇਹਨੂੰ ਸੈੱਟ ਕਰਕੇ ਇਹਦਾ ਫਾਈਬਰ ਪੁੱਲ ਕੀਤੀ ਜਾਵੇ। ਜੀ। ਤੇ ਇਹ ਜਿਵੇਂ ਫਿਰ ਅੰਡਰ ਕਾਰਪਟ ਪੈਡਿੰਗ ਵਗੈਰਾ, ਹੋਰ ਜਿਵੇਂ ਆਪਣੀਆਂ ਕਾਰਾਂ ਦੇ ਅੰਦਰ ਜਿੱਥੇ ਆਪਾਂ ਬੈਠਦੇ ਹਾਂ ਥੱਲੇ ਬੋਡੀ ਦੀ ਆਵਾਜ਼, ਇੰਜਨ ਦੀ ਆਵਾਜ਼ ਅੰਦਰ ਆਉਣ ਤੋਂ ਅੰਦਰ ਪੈਡਿੰਗ ਲੱਗੀ ਹੁੰਦੀ ਆ, ਉਹ ਚੀਜ਼ਾਂ ਬਣਦੀਆਂ ਨੇ ਯੂਰਪ ਦੇ ਵਿੱਚ। ਤੇ ਇਸ ਪਾਸੇ ਇਹਨੂੰ ਅਪਸਾਈਕਲਿੰਗ ਕਹਿੰਦੇ ਨੇ, ਇਸ ਪਾਸੇ ਸੋਚ ਰਹੇ ਹਾਂ। ਹਜੇ ਅਸੀਂ ਤਾਂ ਕਰ ਨਹੀਂ ਰਹੇ ਕੁਛ, ਪਰ ਸੋਚ ਰਹੇ ਹਾਂ ਵੀ ਇਨ ਫਿਊਚਰ ਇਹਨੂੰ ਪੂਰਾ 100% ਰੀਸਾਈਕਲ ਕੀਤਾ ਜਾਵੇ। ਅੱਛਾ ਬਾਈ ਜੀ, ਭਰਾ ਤੁਸੀਂ ਵੱਡੇ ਬਹੁਤ ਨੇੜੇ ਹੋ, ਤੁਹਾਨੂੰ ਮੈਂ ਪਿਛਲੇ 20 ਸਾਲਾਂ ਤੋਂ ਦੇਖਿਆ। ਇੱਕ ਪਿੰਡ ਦੇ ਆਮ ਜੱਟ ਪਰਿਵਾਰ 'ਚੋਂ, ਖੇਤੀ ਤੋਂ ਪੱਠੇ ਤੋਂ ਬਾਅਦ ਟਰੱਕਿੰਗ ਤੋਂ ਬਾਅਦ ਪ੍ਰਵਾਸ, ਮਰੂਤੀ ਤੋਂ ਲੈ ਕੇ S ਕਲਾਸ ਦਾ ਸਫ਼ਰ ਹੈ। ਉੱਥੇ ਰਾਜਗੜ੍ਹ ਦੇ ਇਲਾਕੇ 'ਚ, ਦਰਾਹੇ 'ਚ ਸਾਡੇ ਆਮ ਸੇਵਾ, ਗਰੀਬਾਂ ਨੂੰ, ਬੱਚੀਆਂ ਨੂੰ ਪੜ੍ਹਾਉਣ ਦਾ, ਵਿਆਹ ਦਾ, ਕੋਈ ਆ ਜਾਵੇ ਉੱਥੇ ਜਦ ਗਏ ਹੁੰਦੇ ਹੋ ਤਾਂ ਕੋਈ ਵੀ ਉੱਥੋਂ ਖਾਲੀ ਨਹੀਂ ਮੁੜਦਾ।
ਅਤੇ ਬਜ਼ੁਰਗਾਂ ਦਾ ਯਾਦ ਹੈ, ਬਜ਼ੁਰਗਾਂ ਨੂੰ, ਬਾਪੂ ਜੀ ਚਾਚਾ ਜੀ ਨੂੰ ਯਾਦ ਤੁਸੀਂ ਰੱਖਦੇ ਹੋ ਸਦਾ। ਗੱਲਾਂ 'ਚ ਹਰ ਤੀਜੀ ਗੱਲ ਤੁਹਾਡੀ ਹੁੰਦੀ ਆ ਵੀ ਬਾਪੂ ਜੀ ਹੋਣੀ ਐਂ ਕਰਦੇ ਹੁੰਦੇ ਸੀ, ਇੱਥੇ ਖੇਤੀ ਕਰਦੇ ਸੀ, ਆਹ ਮੇਰੇ ਖੇਤ ਸੀ। ਇਹ ਸਾਰਾ ਜਿਹੜਾ ਕੁਛ ਹੋਇਆ ਹੈ ਤਾਂ ਗੁਰੂ ਪਾਤਸ਼ਾਹ ਦੀ ਕਿਰਪਾ, ਪਰ ਇਹਦੇ 'ਚ ਅਖੀਰ 'ਚ ਜੇ ਹੁਣ ਨਵੇਂ ਬਹੁਤ ਬੱਚੇ ਸੁਣ ਰਹੇ ਨੇ ਜਿਨ੍ਹਾਂ ਦਾ ਸੁਪਨਿਆਂ ਦਾ ਦੇਸ਼ ਹੈ, ਬਹੁਤ ਨੇ ਜਿਹੜੇ ਸਕਸੈਸ ਹੋਣਾ ਚਾਹੁੰਦੇ ਨੇ, ਇਹਦੀ ਕੁੰਜੀ ਕੀ ਹੈ? ਇਹ ਤਰੱਕੀ ਕਿਵੇਂ ਹੁੰਦੀ ਹੈ? ਇਹਦੇ 'ਚ ਕੀ ਜਿਹੜੀਆਂ 5 ਚੀਜ਼ਾਂ ਨੇ ਜਿਹੜੀਆਂ ਅਖੀਰ 'ਚ ਦੱਸਣਾ ਚਾਹੁੰਦੇ? ਹਰਜੀਤ, ਜਿਵੇਂ ਹੁਣ ਆਪਾਂ ਤਾਂ ਹੁਣ ਲਾਸਟ ਪੜਾਅ ਤੇ ਹੈਗੇ ਲਾਈਫ ਦੇ, ਪਰ ਕਈ ਵਾਰੀ ਦਿਲ ਕਰਦਾ ਜਦੋਂ ਵੀ ਆਪਾਂ ਬੈਠਦੇ ਹਾਂ ਗੱਲ ਕਰਦੇ ਹਾਂ ਵੀ ਆਪਣੇ ਪੰਜਾਬੀ ਬਹੁਤ ਅਗਰੈਸਿਵ ਨੇ ਮੁੰਡੇ ਜਿਹੜੇ ਆਪਣੇ ਨਵੇਂ ਪੜ੍ਹੇ ਲਿਖੇ ਆਏ ਨੇ। ਸਾਡੇ ਕੋਲ ਤਾਂ ਇੰਨੀ ਐਜੂਕੇਸ਼ਨ ਹੈ ਨਹੀਂ ਸੀ, ਇਹਨਾਂ ਨੇ ਅੱਗੇ ਨੂੰ ਟੇਕ ਓਵਰ ਕਰਨੇ ਨੇ, ਬਿਜ਼ਨਸ ਕਰਨੇ ਨੇ। ਮੈਂ ਚਾਹੁੰਦਾ ਵੀ ਜੇ ਆਪਾਂ ਨੂੰ ਕੋਈ 4 ਗੱਲਾਂ ਐਕਸਪੀਰੀਅੰਸ ਹੋਈਆਂ ਨੇ, ਪਤਾ ਲੱਗੀਆਂ ਨੇ ਵੀ ਆਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ, ਹੁਣ ਤੇਰੇ ਕੋਲ ਟਾਈਮ ਨਹੀਂ ਹੋਣਾ। ਇਹ ਗੱਲਾਂ ਤਾਂ ਘੰਟਿਆਂ ਬੱਧੀ ਆਪਾਂ ਰੇਡੀਓ ਤੇ ਜੇ ਕਰੀਏ ਇਹਨਾਂ ਨੂੰ, ਨਿਆਣਿਆਂ ਨੂੰ ਦੱਸਣ ਲਈ ਭਾਈ ਜਿਹੜੀਆਂ ਮਿਸਟੇਕਸ ਅਸੀਂ ਕਰੀਆਂ ਨੇ ਬਿਜ਼ਨਸ ਦੇ ਵਿੱਚ, ਜਿਵੇਂ ਫੋਰ ਐਗਜ਼ਾਮਪਲ ਕਨਫਲਿਕਟ ਆਫ ਇੰਟਰਸਟ ਕ੍ਰੀਏਟ ਕਰ ਲੈਣਾ ਆਪਣੇ ਬਿਜ਼ਨਸ 'ਚ। ਜਿਵੇਂ ਹੁਣ ਮੈਂ 1-2 ਬਿਜ਼ਨਸਾਂ 'ਚ ਆਪਣਿਆਂ 'ਚ ਕਿਤੇ ਸ਼ੇਅਰ ਦੇ ਤੇ ਕਿਸੇ ਬੰਦੇ ਨੂੰ, ਆਪਣੇ ਕਿਸੇ ਮੈਨੇਜਰ ਨੂੰ ਸ਼ੇਅਰ ਦੇ ਤੇ, ਉਹਨੂੰ, ਉਹ ਇੰਡੀਅਨ ਮੈਨੇਜਰ ਸੀ, ਉੱਥੇ ਅਫਰੀਕਾ 'ਚ ਸ਼ੇਅਰ ਦੇ ਤੇ ਉਹਨੂੰ, ਹੁਣ ਉਹਦਾ ਇੰਟਰਸਟ ਹੋ ਗਿਆ, ਉਹਨੂੰ ਉੱਥੇ ਜ਼ਿਆਦਾ ਪੈਸੇ ਬਣਦੇ ਨੇ। ਤੇ ਇੱਧਰੋਂ ਇਨਵॉइस ਉਹਦੇ ਹੱਥ 'ਚ ਆ ਇੰਡੀਆ ਤੋਂ ਬਣਾਉਣ ਦੀ, ਉਹ ਤਾਂ ਫਿਰ ਉਹ ਇਨਵॉइस ਘੱਟ ਬਣਾਊਗਾ ਨਾ ਇੰਡੀਆ ਤੋਂ ਅਫਰੀਕਾ ਨੂੰ, ਕਿਉਂਕਿ ਉਹਨੂੰ ਉੱਥੇ 25% ਪੈਸੇ ਬਣਦੇ ਨੇ। ਤੇ ਉਹ ਜਿਹੜੇ ਕਨਫਲਿਕਟ ਆਫ ਇੰਟਰਸਟ ਨਾਲ ਕ੍ਰੀਏਟ ਕਰੋ, ਸ਼ੇਅਰ ਹੋਲਡਰ ਐਗਰੀਮੈਂਟ ਲਿਖੋ ਪ੍ਰੋਪਰ। ਤੇ ਬਾਕੀ ਜਿਹੜੀ ਮੇਨ ਗੱਲ ਹੈਗੀ ਆ, ਹੁਣ ਜਦੋਂ ਇੱਥੇ 2 ਪਾਰਟਨਰ ਨੇ, ਉਹਨਾਂ ਦੀ ਜਿਹੜੀ ਨੈਕਸਟ ਜਨਰੇਸ਼ਨ ਆ ਆਪਣੀ, ਉਹ ਜਦੋਂ ਵਿੱਚ ਆ ਕੇ ਪੈਰ ਧਰਦੀ ਆ, ਫਿਰ ਉਹ ਕਹਿੰਦੀ ਆ ਵੀ ਆਹ ਜਿਹੜੇ 25 ਸਾਲ ਦੇ ਕੰਮ ਕਰਦੇ ਇਹ ਤਾਂ ਮੂਰਖ ਨੇ, ਸਾਨੂੰ ਪਤਾ, ਅਸੀਂ ਬਿਜ਼ਨਸ ਵਧੀਆ ਕਰਾਂਗੇ। ਉਹ ਫਿਰ ਤੁਹਾਨੂੰ ਕਹਿੰਦੀ ਆ ਵੀ ਇਹ ਤਾਂ ਯੂਜ਼ਲੈਸ ਨੇ, ਇਹਨਾਂ ਨੂੰ ਕੱਢੋ ਬਾਹਰ। ਫਿਰ ਹੁਣ ਤੂੰ 25-30 ਸਾਲ ਦਾ ਕੰਮ ਕਰਨਾ, ਜੇ ਆ ਕੇ ਹੁਣ ਮੇਰਾ ਮੁੰਡਾ ਤੈਨੂੰ ਕਹੇ ਵੀ ਤੇਰੀ ਤਾਂ ਲੋੜ ਨਹੀਂ ਇੱਥੇ, ਤੈਨੂੰ ਤਾਂ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ ਵਧੀਆ, ਫਿਰ ਕੀ ਕਰੇਗਾ? ਤੇ ਉਹ ਜਿਹੜੀਆਂ ਪ੍ਰੋਬਲਮਾਂ ਨੇ ਨਾ, ਮੇਰਾ ਗਲਾ ਖਰਾਬ ਸੀ ਥੋੜਾ। ਕੋਈ ਨਾ ਬਾਈ ਜੀ, ਕੋਈ ਨਾ, ਥੈਂਕ ਯੂ। ਤੇ ਉਹ ਜਿਹੜੀ ਮੇਨ ਜਿਹੜੀ ਪ੍ਰੋਬਲਮ ਮੈਂ ਚਾਹੁੰਦਾ ਵੀ ਕਿਤੇ ਘੰਟਿਆਂ ਬੱਧੀ ਬਿਲਕੁਲ ਆਪਾਂ ਸਟਾਰਟ ਕਰਾਂਗੇ ਜਿੱਦਣ ਸਮਾਂ ਤੁਹਾਡਾ ਵੀ ਠੀਕ ਹੋਇਆ, ਤੇ ਮੈਂ ਇਹਨੂੰ ਸੈੱਟ ਕਰਕੇ ਆਪਾਂ ਇਹਨੂੰ ਸ਼ੁਰੂ ਕਰਾਂਗੇ। ਪਰ ਮੇਰੇ ਖਿਆਲ ਜਿਹੜੀ ਅਖੀਰ 'ਚ ਸਦਾ ਕਹਿੰਦੇ ਹੁੰਦੇ ਹੋ ਵੀ ਸੱਚ ਦੀ ਜਿੱਤ ਹੈ, ਤੇ ਸੱਚ ਨਾਲ ਕੰਮ ਕਰਨਾ ਚਾਹੀਦਾ। ਦੇਖੋ, ਪੈਸਾ ਆਪਾਂ ਸਾਰੇ ਕਮਾਉਣਾ ਚਾਹੁੰਦੇ ਆ, ਤੇ ਅਮੀਰ ਹੋਣਾ ਚਾਹੁੰਦੇ ਆ, ਕੋਈ ਮਾੜੀ ਗੱਲ ਨਹੀਂ ਹੈਗੀ ਪੈਸਾ ਕਮਾਉਣਾ, ਪਰ ਮੈਂ ਸਮਝਦਾ ਵੀ ਪੈਸਾ ਐਥੀਕਲੀ ਕੰਮ ਕਰਕੇ ਕਮਾਇਆ ਜਾਵੇ। ਭਾਈਆਂ ਦਾ, ਭੈਣਾਂ ਦਾ ਹੱਕ ਖਾ ਕੇ ਅਮੀਰ ਹੋਣਾ ਕੋਈ ਸਿਆਣੀ ਗੱਲ ਨਹੀਂ ਹੈਗੀ, ਕੋਈ ਚੰਗੀ ਗੱਲ ਨਹੀਂ, ਨਾ ਇਹ ਫਲਦਾ ਹੀ ਆ। ਤੇ ਆਪਣੇ ਜਿਹੜੇ ਤੁਹਾਡੇ ਆਪਣੇ ਕੋਲ ਕਿੰਨੇ ਕੁ ਪੈਸੇ ਹੁੰਦੇ ਸੀ ਜਦੋਂ ਆਪਾਂ ਪਿੰਡ ਖੇਤੀ, ਤੇ ਜੇ ਹੁਣ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ, ਜੇ ਹੁਣ ਵੀ ਸਬਰ ਨਹੀਂ ਹੈ ਸਾਨੂੰ, ਜੇ ਅਸੀਂ ਹਲ ਕਰਦੇ ਫਿਰੀਏ ਵੀ ਮੈਂ ਇਹਦਾ ਵੀ ਹੱਕ ਖਾ ਲਾਂ, ਮੈਂ ਉਹਦਾ ਵੀ ਖਾ ਲਾਂ, ਭਾਈ ਦਾ ਵੀ, ਭੈਣ ਦਾ ਵੀ, ਉਹ ਚੀਜ਼ ਮੈਂ ਕਹਿੰਦਾ ਵੀ ਐਥੀਕਲੀ ਕੰਮ ਕਰਕੇ ਅਮੀਰ ਹੋਵੋ, ਤਾਂ ਕਿ ਤੁਹਾਡੀ ਪੈਸਾ ਵੀ ਤੁਹਾਡੇ ਕੋਲ ਆਵੇ, ਤੁਹਾਡੀ ਇੱਜ਼ਤ ਵੀ ਹੋਵੇ। ਸਤਿ ਸ਼੍ਰੀ ਸਾਹਿਬ, ਧੰਨਵਾਦ। ਤੁਸੀਂ ਥੋੜ੍ਹੇ ਜਿਹੇ ਅੱਜ ਸਾਜ਼ਗਾਰ ਨਹੀਂ ਸਿਹਤ, ਫਿਰ ਵੀ ਜੁਆਇਨ ਕੀਤਾ। ਸਦਾ ਮਾਣ ਰਹਿੰਦਾ ਤੁਹਾਨੂੰ, ਆਰਮ ਲੈਂਥ 'ਤੇ ਰਹਿੰਦੇ ਹੋ, ਜਦ ਵੀ ਕੋਈ ਕਦੇ ਸਾਂਝੇ ਕੰਮ ਲਈ ਹਾਕ ਮਾਰੀਏ ਕਿਤੇ ਵੀ ਤੁਸੀਂ ਨਾਲ ਖੜਦੇ ਹੋ। ਮਾਣ ਹੈ ਤੁਹਾਡੇ 'ਤੇ ਵੱਡੇ ਭਾਈ ਦੇ ਤੌਰ 'ਤੇ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ। ਥੈਂਕ ਯੂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਦਰਸ਼ਨ ਸਿੰਘ ਸਾਹਸੀ ਬਹੁਤ ਵੱਡਾ ਸਾਡੇ ਇਲਾਕੇ ਦਾ ਨਾਂ ਹੈ, ਅਤੇ ਜਿੱਥੇ ਆਪਣੇ ਜ਼ਿੰਦਗੀ 'ਚ ਤਰੱਕੀਆਂ ਕੀਤੀਆਂ, ਲੋਕਾਂ ਦੀ ਬਹੁਤ ਮਦਦ ਕੀਤੀ ਹੈ। ਕੈਨੇਡਾ, ਅਮਰੀਕਾ ਗਰੁੱਪ ਆਫ ਕੰਪਨੀਜ਼ ਬਾਈ ਜੀ ਦਾ ਬਿਜ਼ਨਸ ਹੈ, ਅਤੇ 2 ਬੱਚੇ ਨੇ, ਨੇਵੀ ਅਤੇ ਅਰਪਨ ਦੋਨੇ ਹੀ ਨਾਲ ਕੰਮ ਸ਼ੁਰੂ ਕਰ ਰਹੇ ਨੇ ਮਾਸਟਰਸ ਕਰਕੇ, ਅਤੇ ਨੈਕਸਟ ਲੈਵਲ 'ਤੇ ਗੱਲ ਹੈ। ਅਤੇ ਬਹੁਤ ਬੰਦਿਆਂ ਨੂੰ ਕੰਮ, ਜਿਹੜਾ ਕੱਪੜਿਆਂ ਦਾ ਕੰਮ ਕਹਿੰਦੇ ਆ ਨਾ ਆਪਾਂ, ਮੇਪਲ ਰਿਜ ਦੇ ਵਿੱਚ ਮਿਲਦਾ। ਬਹੁਤ ਲੋਕ ਜਿਹੜੇ ਪੰਜਾਬ ਤੋਂ ਆਉਂਦੇ, ਜਿਨ੍ਹਾਂ ਕੋਲ ਜ਼ਿਆਦਾ ਹੁਨਰ ਨਾ ਹੁੰਦਾ, ਉੱਥੇ ਜ਼ਿੰਦਗੀ ਸ਼ੁਰੂ ਕੀਤੀ ਬਹੁਤਿਆਂ ਨੇ। ਸੋ ਉਹਨਾਂ ਨਾਲ ਗੱਲ ਕਰ ਰਹੇ ਸੀ, ਕਿਉਂਕਿ ਰੌਲਾ ਪੈਂਦਾ ਹਰ ਰੋਜ਼, ਹਰ ਤੀਜੇ ਦਿਨ ਲਿਟੀਗੇਸ਼ਨ। ਸਿਮਰਨ ਰੰਧਾਵੇ ਹੋਣੀ ਵਕੀਲ ਨੇ, ਉਹ ਕਹਿੰਦੇ ਇੱਕ ਦਿਨ ਮੈਨੂੰ ਕਹਿੰਦੇ ਬਾਈ ਜੀ ਆਹ ਗੱਲ ਜ਼ਰੂਰ ਕਰੋ, ਬਹੁਤ ਦੁੱਖ ਲੱਗਦਾ ਜਦ ਝਗੜੇ ਹੁੰਦੇ ਨੇ ਜਾਇਦਾਦਾਂ ਦੇ, ਆਪਣੇ ਲੋਕਾਂ ਦੇ। ਸੋ ਤਾਂ ਬਾਈ ਜੀ ਨੂੰ ਬੇਨਤੀ ਕੀਤੀ ਸੀ। ਵਪਾਰਕ ਸੰਦੇਸ਼ਾਂ ਤੋਂ ਬਾਅਦ ਖਬਰਾਂ ਨੇ, ਖਬਰਾਂ ਤੋਂ ਬਾਅਦ ਫਿਰ ਵਿਆਹ ਦੀ ਗੱਲ ਕਰਦੇ ਹਾਂ, ਪੁਰਾਣੇ ਵਿਆਹਾਂ ਦੀ ਗੱਲ। ਪੁਰਾਣੇ ਵਿਆਹਾਂ ਦੇ ਵਿੱਚ ਜਾਨ ਕਿੰਨੀ। ਲਓ ਜੀ, ਅੱਗੇ ਨੂੰ ਚੱਲਦੇ ਹਾਂ।
ਅੱਜ ਕਰਦੇ ਹਾਂ ਗੱਲਾਂ ਬਾਤਾਂ ਖੁੱਲੀਆਂ ਤੇ ਕੰਗ ਸਾਹਿਬ ਨਾਲ ਗੱਲ ਕਰ ਲਈਏ। ਕੰਗ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਗੱਲ ਪਹਿਲਾਂ ਤਾਂ ਗੀਤ ਤੁਹਾਡਾ ਬੜਾ ਵਧੀਆ ਸੀ ਜੀ। ਉਹ ਤੋਂ ਵਧੀਆ ਸੀਗਾ ਜਿਹੜਾ ਤੁਸੀਂ ਦਰਸ਼ਨ ਸਿੰਘ ਸਾਥੀ ਹੋਣਾ ਨਾਲ ਜੀ ਜੀ ਜੀ। ਉਹ ਮੈਂ ਕਿਸੇ ਗੱਲ ਨੂੰ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ 93 ਅਪ੍ਰੈਲ 'ਚ ਅਸੀਂ ਇੰਡੀਆ ਤੋਂ ਆਏ ਤੇ ਇਹਨਾਂ ਦਾ ਖਰੇ ਦੂਜਾ ਤੀਜਾ ਜਿਹੜਾ ਸੀ ਅਸੀਂ ਜਰਮਨ ਮਿਲੇ। ਵਾਹ, ਦੇਖ ਲਓ ਮੈਨੂੰ ਗੱਲ ਦਾ ਚੇਤਾ। ਤੇ ਕਮਾਲ ਹੋ ਬ੍ਰਦਰ, ਹਾਂ ਛੋਟਾ ਬ੍ਰਦਰ ਬੜਾ ਉਦਾਸ ਜਿਹਾ ਤੇ ਇਹਨਾਂ ਨੇ ਉਹਦਾ ਬੜਾ ਦਿਲ ਲਾਇਆ ਉੱਥੇ। ਐਂ ਹੀ ਆ ਬਸ, ਚੜ੍ਹਦੀ ਕਲਾ ਬਹੁਤ ਆ। ਚੜ੍ਹਦੀ ਕਲਾ ਬੜੀ। ਤੇ ਮੈਂ ਇਹਨਾਂ ਨੇ ਕੋਈ ਕਾਰਡ ਜਿਹਾ ਸੀ ਉਹ ਤੋਂ ਗੱਲ ਵੀ ਕਰਾਈ ਕੈਨੇਡਾ। ਇਸ ਗੱਲ ਦਾ ਉਹ ਇਹਨਾਂ ਦਾ ਵੱਡਾ ਬ੍ਰਦਰ, ਮੈਂ ਉਹਨਾਂ ਨੂੰ ਚੰਗਾ ਹੁਣ ਮਿਲਦਾ ਵਰਤਾ, ਹਰਮਿੰਦਰ ਆ ਹਰਮਿੰਦਰ। ਹਾਂਜੀ ਹਾਂ ਹਾਂ। ਤੇ ਉਹ ਇਹਨਾਂ ਨਾਲ ਮੈਂ ਇੱਕ ਦੋ ਵਾਰ, ਮੈਨੂੰ ਨਹੀਂ ਸ਼ਾਇਦ ਜਾਣਦੇ, ਮੈਂ ਇੱਕ ਦੋ ਉਦੋਂ ਹੀ ਮਿਲਿਆ ਜਾਂ ਇੱਕ ਅੱਧੀ ਵਾਰ ਬਾਅਦ ਚ ਮਿਲਿਆ। ਤੇ ਮੈਂ ਇਸ ਕਰਕੇ ਮੈਨੂੰ ਕਾਲ ਕਰਨੀ ਜ਼ਰੂਰੀ ਹੋ ਗਈ ਵੀ ਇਹੋ ਜਿਹੇ ਮੋਹਤ ਬੰਦੇ ਹਨਾ ਜਿਹੜੇ ਸਾਡੇ ਜਿੰਨੀਆਂ ਸੰਸਥਾਵਾਂ ਜਾਂ ਕਿਤੇ ਵੀ ਇਹਨਾਂ ਨੂੰ ਮੋਹਰੀ ਹੋ ਕੇ ਰੋਲ ਅਦਾ ਕਰਨੇ ਚਾਹੀਦੇ। ਤੇ ਮੈਨੂੰ ਲੱਗਦਾ ਕੌਮ ਬੜੀ ਚੜ੍ਹਦੀ ਕਲਾ 'ਚ ਜਾਊ। ਇਹੋ ਜਿਹੇ ਬੰਦੇ ਕਿਸੇ ਸਿਆਸਤ ਵਿੱਚ ਆ ਜਾਣ ਜਾਂ ਹੋਰ ਕੋਈ ਬੜੀਆਂ ਸਾਡੀਆਂ ਸੰਸਥਾਵਾਂ ਬਣੀ ਉਹਦੇ ਵਿੱਚ ਹੈ ਨਾ ਮੋਹਰੀ ਰੋਲ। ਵੈਸੇ ਇਹਨਾਂ ਦਾ ਟਾਈਮ ਨਹੀਂ ਹੁੰਦਾ ਬਿਜ਼ਨਸਮੈਨ, ਪਰ ਐਜ ਏ ਬਿਜ਼ਨਸ ਇਹਨਾਂ ਦੀ ਬੜੀ ਚੜ੍ਹਦੀ ਕਲਾ। ਪਰ ਮੈਂ ਤਾਂ ਦੇਖ ਲਓ 93 'ਚ ਮੈਨੂੰ ਉਹ ਗੱਲ ਹੀ ਨਹੀਂ ਭੁੱਲਦੀ। 30 ਸਾਲ ਇੰਨਾ ਜਾਣੀ ਕਿ ਇਹਨਾਂ ਨੇ ਉਹ ਮਤਲਬ ਮੇਰੇ ਦਿਲ 'ਚੋਂ ਜਾਂਦੇ ਨਹੀਂ। ਬਹੁਤ ਵਧੀਆ ਬੰਦੇ, 30 ਸਾਲ ਹੋ ਗਏ। ਹਾਂਜੀ, ਇਹ ਮੰਨਣੀ ਪਊ ਗੱਲ ਤੇ ਐਪਰੀਸ਼ੀਏਟ ਹਰੇਕ ਗੱਲ ਦਾ ਕਰਨਾ। ਬਾਹਲੇ ਇਹੋ ਜਿਹੇ 100 ਬੰਦੇ ਸਾਡੀਆਂ ਸੰਸਥਾਵਾਂ ਦੇ ਮੋਹਰੀ ਹੋ ਜਾਣ ਤੇ ਮੈਨੂੰ ਲੱਗਦਾ ਵੀ ਸਾਡੀ ਕੌਮ ਬੜੀ ਚੜ੍ਹਦੀ ਕਲਾ ਜਾਊ। ਧੰਨਵਾਦ ਜੀ, ਤੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਧੰਨਵਾਦ ਕੰਗ ਸਾਹਿਬ, ਥੈਂਕ ਯੂ। ਲੈ ਸੱਚਾ ਗੱਲ ਕਰਦੇ ਕਰਦੇ ਨਾ ਇੱਕ ਗੱਲ ਹੋਰ ਦੱਸ ਦੇਵਾਂ। ਸਾਡੇ ਭਰਾ ਬਲਜਿੰਦਰ ਸਿੰਘ ਸੰਘਾ ਦਾ ਉਹ ਜਿਹੜਾ ਦਵਾਈ ਵਾਲਾ ਕੰਮ ਸੀ ਨਾ, ਕੋਲੈਸਟਰੋਲ ਬਣਦਾ ਸੀ, ਘੱਟੋ ਘੱਟ 100 ਫੋਨ ਪਿਛਲੇ ਹਫ਼ਤੇ 'ਚ ਆਇਆ ਹੋ ਉਹਨਾਂ ਨੂੰ। ਨਾਲ ਉਹ ਕਹਿੰਦੇ ਨੇ ਵੀ ਦਵਾਈ ਫਿਰ ਬਣਾ ਕੇ ਵੀ ਦੇ ਦਿਓ। ਉਹ ਕਹਿੰਦੇ ਮੈਂ 8-10 ਕਹਿੰਦੇ ਮੈਂ ਜਿਹੜੇ ਨੇ ਯਾਰ ਮੇਰੇ ਕੋਲ ਹੈਗੇ ਨੇ, ਮੈਂ ਇਕੱਠੀ ਹੁਣ ਬਣਾਈ ਸੀ, ਜੇ ਕਿਸੇ ਨੇ ਲੈਣੀ ਹੋਵੇ ਸਾਰਿਆਂ ਕੋਲ ਫੋਨ ਹੈਗਾ, ਉਹਨਾਂ ਨੂੰ ਫੋਨ ਕਰ ਲਿਓ। ਕਈ ਜਿਹੜੇ ਨੇ ਉਹ ਕਹਿੰਦੇ ਸਾਤੇ ਬਣਾ ਨਹੀਂ ਹੋਣੀ, 5-6 ਘੰਟੇ ਲੱਗਦੇ ਨੇ। ਲਸਣ ਕਾੜਨਾ ਕਿਹੜਾ ਸੌਖਾ ਹੈ, ਪਰ ਮਿੱਤਰੋ ਹੈ ਬਹੁਤ ਉਹ ਚੰਗੀ ਚੀਜ਼। ਬਾਈ ਜਸਵੀਰ ਸਿੰਘ ਗਰੇਵਾਲ ਉਹਨਾਂ ਨੂੰ ਵੀ ਭੇਜੀ ਆ, ਠੰਡ ਦੇ ਦੇਸ਼ 'ਚ ਰਹਿੰਦੇ ਨੇ। ਉਹ ਕਹਿੰਦੇ ਤਰੌਟੀ ਲਿਆਤੀ ਹਫ਼ਤੇ 'ਚ, ਬੱਲੇ ਬੱਲੇ ਹੋ ਗਈ। ਸੋ ਉਹ ਚੀਜ਼ਾਂ ਵਧੀਆ ਖਾਣੀਆਂ। ਇਨਟੇਕ ਗੱਡੀਆਂ ਦੇ ਤਾਂ ਅਸੀਂ ਪਾਉਂਦੇ ਹਾਂ ਸਿੰਥੈਟਿਕ ਆਇਲ, ਆਪਣੇ ਅੰਦਰ ਜਿਹੜਾ ਸਿੱਟਦੇ ਆ ਉਹ ਕੱਢਿਆ ਹੋਇਆ ਜਿਹੜਾ ਮਗਲੈਲ ਕਹਿੰਦੇ ਸੀ ਪਿੰਡ 'ਚ, ਉਹ ਪਾਉਂਦੇ ਆ। ਦੇਖ ਕਹਿੰਦਾ ਜਿੱਥੇ ਜਮਾ ਹੀ ਮੁਰਝਾਇਆ ਪਿਆ ਕੱਦੂ ਹੋਵੇ, ਜਮਾ ਹੀ ਕੇਲਾ ਜਿਹੜਾ ਗਲਣ ਦੇ ਨੇੜੇ ਹੋਵੇ, ਜਮਾ ਹੀ ਸੰਤਰੇ ਜਿਹੜੇ ਪਿਲ ਕਰਦੇ ਹੋਣ, ਐਵੋਕਾਡੋ ਹੱਥ ਨਾ ਲਵਾਵੇ, ਚੀਕਾਂ ਮਾਰੇ, ਉਹਦੇ ਬਾਅਦ ਭਿੰਡੀ ਕਹੇ ਮੈਨੂੰ ਚੱਕੀ ਨਾ, ਕਰੇਲਾ ਉਈਓ ਹੱਥ ਦੇ ਵਿੱਚੋਂ ਨਿਕਲਦਾ ਜਾਵੇ, ਕਹਿੰਦਾ ਇਹ ਲੈ ਚੱਲ। ਕੀ ਕਰਾਂਗੇ, ਜਿਹੜਾ ਢਿੱਡ 'ਚ ਪਿਆ, ਜਿਹੜਾ ਕੱਪੜਾ ਪਾਇਆ ਉਹੀ ਨਾਲ ਜਾਣਾ ਮਿੱਤਰਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਕਈਆਂ ਦੀਆਂ ਮਜਬੂਰੀਆਂ ਹੋ ਸਕਦੀਆਂ, ਨਵੇਂ ਜਵਾਕਾਂ ਦੀਆਂ। ਕਈ ਧਨਾੜ ਨੇ ਜਿਹੜੇ ਉਹ ਵੀ ਉਹ ਕਹਿੰਦਾ ਇਕੱਠੀਆਂ ਹੀ ਮੰਗਾ ਲਓ ਠੰਡੀਆਂ ਕਰ ਜਿਹੜੀਆਂ ਨੇ ਡਬਲ ਰੋਟੀਆਂ ਛਕੀ ਚੱਲਾਂਗੇ। ਜੱਟ ਨਮੂਨਾ ਕਹਿੰਦੇ ਹੁੰਦੇ, ਜਾਂ ਕਰੜੀ ਚਾਹ ਪੀਤੀ ਹੋਣੀ ਨਾ ਹਲਵਾਈ ਕੋਲ, ਉਹਨੂੰ ਕਹਿਣਾ ਲਿਆ ਵੇ ਦਿਖਾ ਮਾੜਾ ਜਿਹਾ ਨਮੂਨਾ, ਮਿੱਠਾ ਸਿੱਟੀਏ ਅੰਦਰ। ਸੁਣਾਉਣਾ ਅੱਜ ਤੁਹਾਨੂੰ। ਬਰਾੜ ਸਾਹਿਬ ਕੀ ਕਹਿੰਦੇ ਹੋ? ਹਾਂਜੀ ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ। ਹਾਂਜੀ ਬਾਈ, ਗੱਲ ਤਾਂ ਵੈਸੇ ਕੋਈ ਨਹੀਂ, ਮੈਂ ਥੋੜੀ ਗੱਲ ਸੁਣ ਕੇ ਮੈਂ ਚਲ ਆਪਾਂ ਵੀ ਯੋਗਦਾਨ ਪਾ ਦਈਏ। ਮਾੜਾ ਦਵਾਈ ਵਾਲੀ ਗੱਲ ਹੀ ਸੰਘਾ ਸਾਹਿਬ ਨੇ ਮੈਨੂੰ ਕਿਹਾ ਸੀ ਬਾਈ ਗਾਂ ਦੱਸਿਓ ਕਿਸੇ ਨੂੰ, ਹੈ ਤੇ ਕੱਲ ਅਸੀਂ ਆਪਣੇ ਰਿਸ਼ਤੇਦਾਰਾਂ ਘਰੇ ਗਏ, ਉੱਥੇ ਗੱਲ ਕਰੀ ਤੇ ਅੱਜ ਹੀ ਹੁਣ ਸਰਦਾਰ ਨੇ ਘਰੋਂ ਫੋਨ ਆਇਆ, ਕਹਿੰਦੇ ਭੈਣ ਕਹਿੰਦੀ ਵੀ ਬਣਾ ਕੇ ਦਿਓ ਸਾਨੂੰ। ਤਾਂ ਮੈਂ ਕਿਹਾ ਮਾੜੀ ਠੰਡ ਘਰ ਜਾਣ ਦਿਓ, ਬਣਾ ਦਿਆਂਗੇ, ਕਿਉਂਕਿ ਹੁਣ ਇੱਥੇ -35-40 ਹੈ ਤੇ ਉਹ ਬਣਨੀ ਆ ਬਾਹਰ ਗਰਾਜ 'ਚ, ਤੇ ਆਂਢ ਗੁਆਂਢ ਨੂੰ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਬਣ ਰਹੀ ਹੈ। ਤੇ ਨਹੀਂ ਵਾਕਈ ਬਹੁਤ ਵਧੀਆ, ਤੇ ਰੱਬ ਰੱਖੇ ਸੁੱਖ ਮੜਾ। ਜਦੋਂ ਆ ਹੋ ਗਿਆ ਵੈਦਰ ਜਿਹਾ ਖੁੱਲ ਗਿਆ ਤੇ ਆਪਾਂ ਸੰਘਾ ਸਾਹਿਬ ਨੂੰ ਇੱਥੇ ਵਰਤਾ ਦੇਣੀ, ਵੀ ਨਹੀਂ ਜੀ ਵਾਧੂ ਕਰ ਦੇਣੀ। ਕੜਾਹਾ ਹੀ ਚੜਾ ਦਾਂਗੇ, ਕੜਾਹਾ ਇੱਕ ਵਾਰ ਭੇਜ ਦਾਂਗੇ ਵੀਕਐਂਡ ਨੂੰ ਬਾਈ ਨੂੰ। ਕੋਈ ਨਹੀਂ, ਹਾਂਜੀ ਹੁਣ ਆਪਣੇ ਕੋਲ ਜੂਸ ਦਾ ਕੱਢਣ ਦਾ ਬਾਈ ਨੂੰ ਦੱਸਤਾ ਹੀ ਤਰੀਕਾ, ਤੇ ਹੁਣ ਆਪਣੇ ਦਾ ਖੱਬੇ ਹੱਥ ਦਾ ਕੰਮ ਹੀ ਮਿੰਟੋ ਮਿੰਟੀ ਬਣਾ ਰਹੇ। ਮਾੜਾ ਵੈਦਰ ਜਿਹਾ ਖੁੱਲਣ ਦੀ ਦੇਰ ਹੈ। ਧੰਨਵਾਦ ਬਾਈ ਜੀ। ਧੰਨਵਾਦ। ਸਾਡਾ ਤਾਂ ਸੁਭਾਅ ਇਹ ਆ, ਕਹਿੰਦਾ ਯਾਰ ਕਿੱਧਰ ਨੂੰ ਜਾਣਾ ਹੈ, ਕਹਿੰਦਾ ਉੱਧਰ ਗੁਰਦੁਆਰਾ ਸਾਹਿਬ ਚੱਲੇ ਮੱਥਾ ਟੇਕਣ। ਉਹ ਕਹਿੰਦਾ ਛੱਡ ਯਾਰ, ਐਡੀ ਦੂਰ ਥੋੜ੍ਹਾ ਜਾਈਦਾ, ਆਪਣਾ ਬਣਾ ਲੈਂਦੇ ਹਾਂ। ਇਸ ਤਰ੍ਹਾਂ ਹੀ ਹੁਣ ਦਵਾਈ ਬਣਾਉਣੀ ਸਿੱਖ ਗਏ ਬਾਈ ਜਗਦੀਪ ਸਿੰਘ ਬਰਾੜ ਹੋਣੀ, ਕਹਿੰਦੇ ਬਣਾ ਦਿਆਂਗੇ ਹੁਣ ਸਾਰਿਆਂ। ਅਸਲ ਵਾਈਟ ਰੌਕ 16 ਟੱਪ ਕੇ ਸ਼ੁਰੂ ਹੁੰਦਾ ਹੈ, 16 ਤੋਂ ਇੱਧਰਲੀ ਸਾਊਥ ਸਰੀ ਹੈ। ਵਾਈਟ ਰੌਕ ਨਾ ਪਲੀਜ਼ ਕਿਹਾ ਕਰੋ, ਜਿਹੜੇ ਸਾਊਥ ਸਰੀ 'ਚ ਨੇ ਸਾਊਥ ਸਰੀ ਕਿਹਾ ਕਰੋ ਮਾਣ ਨਾਲ, ਵਾਈਟ ਰੌਕ ਵਾਲੇ ਵਾਈਟ ਰੌਕ ਜਿਹੜਾ ਮਾਣ ਨਾਲ ਕਹਿਣ।
16 ਤੋਂ ਪਾਣੀ ਵਾਲੇ ਪਾਸੇ ਨੂੰ ਉਹ ਵਾਈਟ ਰੌਕ ਹੈ, 16 ਤੋਂ ਉੱਪਰਲਾ ਪਾਸਾ ਉਹ ਸਾਊਥ ਸਰੀ ਹੈ। ਕੁਛ ਏਰੀਆ 160 ਵਾਲਾ ਜਿਹੜਾ ਹੈ ਉਹ ਵੀ ਸਾਊਥ ਸਰੀ 'ਚ 8 ਐਵਨਿਊ ਤੱਕ ਬਿਲਕੁਲ ਜਿਹੜੀ ਨਾਲ ਚਲੇ ਜਾਂਦੀ 160 ਦੇ ਖੱਬੇ ਪਾਸੇ, ਉਹ ਥੱਲੇ ਚਲੇ ਜਾਂਦੀ ਹੈ ਮਰੀਨ ਡਰਾਈਵ 'ਤੇ, ਉਹ ਖੱਬਾ ਪਾਸਾ ਵੀ ਸਾਊਥ ਸਰੀ ਹੈ। ਸੋ ਜਿੱਥੇ ਰਹੀਏ ਉੱਥੇ ਦਾ ਹੀ ਕਹੀਏ। ਸੋ 604 502 8110 ਕੋਈ ਫਰਕ ਨਹੀਂ ਪੈਂਦਾ, ਘਰ ਹੋਵੇ, ਕੁੱਲੀ ਹੋਵੇ, ਕਾਰ 5 ਲੱਖ ਦੀ ਹੋਵੇ ਜਾਂ 5000 ਦੀ, ਬੰਦਾ ਕੌਣ ਰਹਿੰਦਾ ਉਹਦਾ ਫਰਕ ਪੈਂਦਾ। ਵੀ ਕਹਿੰਦੀ ਕੋਲੈਸਟਰੋਲ ਲਈ ਜੋ ਦੱਸਿਆ ਸੀ ਫਿਰ ਦੱਸੋ ਫੋਨ ਨੰਬਰ। ਮੈਂ ਕਹਿੰਦਾ ਵੈਦ ਨਾ ਬਣ ਜੀ, ਆਪਾਂ 80% ਦਾ ਕੰਮ ਆਉਂਦਾ ਹੈ। ਲਓ ਜੀ ਲਿਖ ਲਿਓ ਫੇਰ ਬਾਈ ਜੀ ਦਾ ਨੰਬਰ, ਸੰਘਾ ਸਾਹਿਬ ਦਾ, ਸਕਰੂਲੀ ਵਾਲਿਆਂ ਦਾ ਭਰਾ, ਆਪਣੇ ਮਿਹਨਤ ਕਰਦੇ ਨੇ, ਸੇਵਾ ਕਰਦੇ ਨੇ। 778 882 6149 778 882 6149। ਜਵਾਕ ਇੱਥੇ ਦੇ ਜਿਹੜੇ ਨਵੇਂ ਨਾ ਰਾਜਨੀਤੀ ਵਾਲੇ ਪਾਸੇ ਆਏ, ਪਰ ਉਹਨਾਂ ਦੀ ਜਿੱਤ ਨਾ ਹੋਈ, ਪਰ ਕਮਿਊਨਿਟੀ ਦਾ ਕੰਮ ਕਰਨ ਲੱਗੇ। ਨੈਵਿਨ ਤੱਖਰ ਮੁੰਡਾ ਲੈਂਗਲੀ ਦੇ ਵਿੱਚ ਖੜਿਆ ਸੀ ਸੁਖਮਨ ਦੇ ਨਾਲ ਪਿਛਲੀ ਵਾਰ, ਐਲੀਵੇਟ ਲੈਂਗਲੀ ਵੱਲੋਂ। ਕੱਲ੍ਹ ਉਹ ਮਿਲਿਆ, ਮੈਂ ਜਦ ਉਹਨੂੰ ਮਿਲਿਆ ਤਾਂ ਮੈਨੂੰ ਕਹਿੰਦਾ ਮੈਂ ਤਾਂ ਮਿਸਟਰ ਗਿੱਲ ਮਿਲਣ ਆਇਆ, ਕਿਤੇ ਐ ਨਾ ਹੋਵੇ ਵੀ ਵੋਟਾਂ ਵੇਲੇ ਅਸੀਂ ਮਿਲਦੇ ਸੀ। ਕਹਿੰਦਾ ਮੈਂ ਕਮਿਊਨਿਟੀ 'ਚ ਐਕਟਿਵ ਆ, ਹੁਣ ਮੈਂ ਕੰਮ ਕਰਨਾ ਸ਼ੁਰੂ, ਕਮਿਊਨਿਟੀ ਦੇ ਵਿੱਚ ਰਹਿਣਾ। ਇਹ ਹੈ ਗੱਲ, ਇਹ ਅਗਲੀ ਪੀੜ੍ਹੀ ਨੂੰ ਇਸ ਤਰ੍ਹਾਂ ਕੰਮ ਕਰਨਾ ਚਾਹੀਦਾ। ਅੱਛਾ ਜੀ, ਵਿਆਹ ਸ਼ਾਦੀਆਂ ਦੀਆਂ ਜਿਹੜੀਆਂ ਗੱਲਾਂ ਹੈ, ਹੁਣ ਤਾਂ ਵਿਆਹ ਸੁੰਗੜ ਗਿਆ ਅਸਲ। ਮੇਰੇ ਤੋਂ ਪਹਿਲੇ ਵਾਲੇ ਦੱਸਣਗੇ, ਮੈਂ ਆਪਣਾ ਤਜਰਬਾ ਦੱਸੂੰ। 1994 ਮਾਡਲ ਜਿਹੜਾ ਹੈ, ਜਦ 1994 ਦੇ ਵਿੱਚ ਵੀ ਹਫ਼ਤਾ ਵਿਆਹ ਜਿਹੜਾ ਪੂਰਾ ਚੱਲਦਾ ਸੀ, ਪੂਰਾ ਹਫ਼ਤਾ। 94 ਤੋਂ ਬਾਅਦ 2010 ਤੋਂ ਬਾਅਦ ਸੁੰਗੜਿਆ ਮੈਨੂੰ ਲੱਗਦਾ ਬਾਹਲਾ, 12 ਸਾਲ 'ਚ। ਹੁਣ ਤਾਂ 10:30 ਨੂੰ ਆਉਂਦੇ ਆ, 10:30 ਨੂੰ ਆਉਂਦੇ, ਬਸ ਉਹ ਝੱਗ ਵਾਲੀ ਕੌਫੀ ਪੀਂਦੇ ਆ, ਮੜੀ ਜੇ ਮੁੱਛਾਂ ਨਾਲ ਭਿਉਂ ਲੈਂਦੇ ਆ, ਉਹਦੇ 'ਚ ਬਾਅਦ 'ਚ ਉਹ 'ਚ ਫਿਰ ਧੁੱਪੇ ਜੇ ਕੁਰਸੀਆਂ ਖਿੱਚ ਲਾ, ਹੋਰ ਕਿਵੇਂ ਆ ਮੈਣ ਦਾ ਕੀ ਹਾਲ ਹੈ, ਫਸਲਬਾੜੀ ਕਿਵੇਂ ਆ। ਜਾਨੂੰ ਆ ਜਾਂਦਾ ਟੋਪੀ ਵਾਲਾ ਪਿੱਛੇ, ਸਾਹਿਬ ਜੀ ਕਰਦਾ, ਉਹ ਕਹਿੰਦਾ ਹਾਂ ਦੱਸ ਲਾਊਂ ਸਾਹਿਬ, ਕਹਿੰਦਾ ਲਿਆ, ਫਿਰ ਚਾਹ ਹੋ ਗਈ ਥੱਲੇ। ਜਦ ਨੂੰ ਕੁੜੀ ਮੁੰਡਾ ਆਉਂਦੇ ਨੇ 11:30 ਵਜੇ ਨੂੰ, ਜਦ ਨੂੰ ਧੂਤਕੜੇ ਵਾਲੇ ਮੂਹਰੇ ਆ ਜਾਂਦੇ ਨੇ, ਉਹ ਧੂਤਕੜਾ ਉਹ ਪਾਉਣ ਲੱਗ ਜਾਂਦੇ ਨੇ, ਕੁਛ ਉਹਦਾ ਧੂਤਕੜੇ ਦਾ ਕੰਨਾਂ 'ਚ ਵੱਜ ਜਾਂਦਾ, ਕੁਝ 5-4 ਕੂੰ ਪੀ ਲੈਂਦੇ। ਜਦ ਨੂੰ ਕੁੜੀ ਮੁੰਡਾ ਆਉਂਦੇ ਨੇ, ਜਦ ਨੂੰ ਜਿਹੜੀ ਪੱਗ ਆ ਪਿੱਫੜਾਂ 'ਤੇ ਆ ਜਾਂਦੀ ਹੈ, ਪਟਿਆਂ ਵਾਲਿਆਂ ਦੇ ਪਟੇ ਜਿਹੜੇ ਨੇ ਸਿੱਧੇ ਕੀਤੇ ਹੁੰਦੇ ਨੇ, ਉਹ ਵਿੰਗੇ ਹੋ ਜਾਂਦੇ ਨੇ। ਤੂੰ ਬਾਈ ਮੇਰਾ ਭਾਈ 4:30 ਵਜੇ ਨੂੰ ਐਨ ਪੂਰਾ ਫਿੱਟ ਹੋ ਕੇ, ਸਵੇਰ ਦੇ ਦੂਜੇ ਦਿਨ 4 ਵਜੇ ਤੱਕ ਪੂਰੀ ਐਨ ਨਿਸ਼ਾ ਕਰਕੇ 5 ਵਜੇ ਨੂੰ ਘਰੇ ਆ ਕੇ 6 ਵਜੇ ਨੂੰ ਸੌਂ ਜਾਂਦੇ ਨੇ। ਜਾਣੀ ਪਿੰਡਾਂ ਦੇ ਵਿੱਚ ਇਹ ਗੱਲ ਦਾ ਮਿਹਣਾ ਹੁੰਦਾ ਸੀ ਵੀ ਕੁੜੀ ਦੇ ਵਿਆਹ ਦੇ ਵਿੱਚ ਪਿੰਡ ਦੇ ਬੰਦੇ ਤੇ ਮੇਲ, ਕੁੜੀ ਦੇ ਵਿਆਹ ਦੇ ਵਿੱਚ, ਪਿੰਡ ਦੀ ਧੀ ਧਿਆਣੀ ਦੇ ਵਿਆਹ ਦੇ ਵਿੱਚ, ਜਦ ਤੱਕ ਜਨ ਰੋਟੀ ਨਹੀਂ ਸੀ ਖਾ ਲੈਂਦੀ, ਚਾਹ ਨਹੀਂ ਸੀ ਪੀਂਦੀ, ਟੈਂਟ 'ਚ ਨਹੀਂ ਸੀ ਲੋਕ ਵੜਦੇ। ਕਿੱਡੀ ਮਾਣ ਮਰਿਆਦਾ ਹੁੰਦੀ ਸੀ ਵੀ ਪ੍ਰਾਹੁਣਿਆਂ ਨੂੰ ਆ ਲੈਣ ਦਿਓ, ਖਾ ਪੀ ਲੈਣ ਦਿਓ, ਕਈ ਵਾਰ ਚੀਜ਼ ਵੱਧ ਘੱਟ ਜਾਂਦੀ ਹੈ। ਹੁਣ ਨਾ ਕੁੜੀ ਦਾ ਪਤਾ, ਨਾ ਮੁੰਡੇ ਦਾ ਪਤਾ, ਕਿਹਦੇ ਵੱਲੋਂ ਆਇਆ ਇਹ ਵੀ ਨਹੀਂ ਪਤਾ। ਗੁਰੂ ਦੇ ਸਨਮੁਖ ਜਦ ਗਏ ਹੁੰਦੇ ਆ, ਖੈਰ ਉੱਧਰ ਨੂੰ ਨਹੀਂ ਮੈਂ ਲੱਗ ਜਾਣਾ, ਆਨੰਦ ਕਾਰਜਾਂ 'ਚ ਤਾਂ ਬੰਦੇ ਹੀ 5 ਹੁੰਦੇ ਆ, 7, ਬਾਕੀ ਇੱਧਰ ਧੂਤਕੜਾ ਜਿਹੜਾ ਪੈਂਦਾ ਹੁੰਦਾ ਹੈ, ਉਹ ਛੱਡ ਹੀ ਦਿਓ ਗੱਲ। ਪਤਾ ਹੀ ਨਹੀਂ ਉਹ ਕਿੱਥੋਂ ਲਿਆਈ ਜਾਂਦੇ ਨੇ, ਕੀ ਛਕਾਈ ਜਾਂਦੇ ਨੇ, ਅਤੇ ਧੌੜੀ ਲਾਈ ਜਾਂਦੇ ਨੇ। ਅੱਛਾ, ਵਿਆਹ ਇੱਕ ਹੀ ਤੇ ਇੱਕ ਗਮੀ ਤੇ ਖੁਸ਼ੀ ਦੇ ਹੀ ਮੌਕੇ ਪੰਜਾਬ ਦੇ ਵਿੱਚ ਆ, ਜਿੱਥੇ ਤੁਸੀਂ ਇਕੱਠੇ ਬਹੁਤ ਰਹਿੰਦੇ ਸੀ। ਕਿੱਡਾ ਚਾਅ ਹੁੰਦਾ ਸੀ, 1 ਮਹੀਨਾ 15 18 ਦਿਨ 20 ਦਿਨ ਪਹਿਲਾਂ ਹੱਥ ਨੇ ਬੀਬੀਆਂ ਨੇ ਗੀਤ ਗਾਉਣੇ ਸ਼ੁਰੂ ਕਰਨੇ, ਮੁੰਡੇ ਦਾ ਮਾਂਜਾ ਆਉਣਾ, ਭੂਆ ਨੇ ਨਾਨਕਿਆਂ ਨੇ ਦੇ ਕੇ ਜਾਣੇ, ਪੰਜੀਰੀ ਰਲਾ ਕੇ ਐਨ ਪੂਰੀ, ਅਤੇ ਝੂਮਾ ਫਿਰਨ ਲੱਗਣਾ, ਅੱਡੀਆਂ 'ਤੇ ਮਾੜਾ ਜਿਹਾ ਕੂਚਣ ਲੱਗਣਾ। ਫਿਰ ਬੰਦੇ ਨੂੰ ਵਧੀਆ ਚੌਂਕੀ 'ਤੇ ਬਿਠਾਉਣਾ, ਜਦ ਉਹਦੇ ਬਟਨਾ ਮਲਣਾ ਵੀ ਭੋਰਾ ਕੁਛ ਤਰੌਟੀ ਕਰ ਲਾ, ਹੱਡਾਂ ਦੇ ਵਿੱਚ ਤਾਂ ਖੁੰਗਰ ਬਣੇ ਪਏ ਨੇ, ਮਲਣਾ। ਰਾਜੇ ਨੇ ਗੇੜਾ ਦੇਣਾ ਆਲੇ ਦੁਆਲੇ, ਸਰਦਾਰਾ ਬੈਠ, ਮਲ ਕੇ ਉਹਨੂੰ ਨਲਾ ਦੇਣਾ, ਸਵਾਰ ਕੇ ਤਾਜ਼ਗੀ ਆਉਣੀ। ਮਾਮੇ ਨੇ ਨਲਾ ਕੇ ਗੋਦੀ ਚੱਕ ਕੇ ਭਾਣਜਾ ਅੰਦਰੋਂ ਲਿਆਉਣਾ। ਉਹਦੇ ਬਾਅਦ ਘੰਟਾ ਲੱਗਦਾ ਪਿੰਡ ਦੇ ਵਿੱਚ ਸਾਰੇ ਮੱਥੇ ਟੇਕਣਾ, ਚਾਹੇ ਉਹ ਮਸਜਿਦ ਆ, ਚਾਹੇ ਉਹ ਮੰਦਰ ਹੈ,
ਚਾਹੇ ਉਹ ਗੁਰਦੁਆਰਾ ਸਾਹਿਬ ਆ, ਚਾਹੇ ਸ਼ਹੀਦ ਵੱਡਿਆਂ ਦੀ ਜਗ੍ਹਾ ਬਣੀ ਹੋਈ ਆ ਕੋਈ ਵਡੇਰਿਆਂ ਦੀ, ਉੱਥੇ ਫਿਰ ਤਿਆਰੀ। ਗੁਰਦੁਆਰੇ ਤੋਂ ਬਾਅਦ ਪਿੰਡ ਦੇ ਦਰਵਾਜ਼ੇ ਦੇ ਵਿੱਚੋਂ, ਖੇੜੇ ਦੇ ਵਿੱਚੋਂ ਜਨ ਚੜ੍ਹਨੀ, ਉੱਥੇ ਗੱਡੀਆਂ ਖੜ੍ਹਨੀਆਂ, ਬੱਸਾਂ ਦੇ ਵਿੱਚ ਬਾਕੀ ਜਨਤਾ ਹੋਣੀ, ਇੱਕ ਅੱਧੀ ਕਾਰ ਹੋਣੀ, ਅੰਬੈਸਡਰ ਸ਼ੂਕਦੀ ਜਾਣੀ, ਚਾਹੇ ਜਿੱਦਾਂ ਦੀ ਮਰਜ਼ੀ ਕੱਢ ਲੈ। ਉਸ ਤੋਂ ਬਾਅਦ ਉੱਤਰ ਗਏ, ਆ ਗਏ ਜਨ। ਕੁੜੀਆਂ ਦਾ ਜਿਹੜਾ ਕੁੜੀਆਂ ਦਾ ਸਾਲੀਆਂ ਦਾ ਰੋਕਣ ਰਾਕਣ ਵਾਲਾ ਸੀ, ਇਹ ਤਾਂ ਬਹੁਤ ਲੇਟ ਸ਼ੁਰੂ ਹੋਇਆ। ਕਾਹਨੂੰ ਰੁਕਦੇ ਸੀ? ਚਾਹ ਚੂ ਪੀਤੀ, ਫੇਰ ਮੁੜ ਗਏ। ਪਿੰਡ ਦੇ ਹੀ ਬੰਦੇ ਹੁੰਦੇ ਬਾਜੇ ਵਾਲੇ, ਜਿਹੜੇ ਸਾਰੀ ਜ਼ਿੰਦਗੀ ਜਵਾਕ ਜੰਮਣ ਦੀ ਲੋਹੜੀ ਤੋਂ ਲੈ ਕੇ ਉਡੀਕਦੇ, ਸਲਾਰਾ ਤੇਰਾ ਵਿਆਹ ਨੂੰ ਮੈਂ ਬਾਜਾ ਲੈ ਕੇ ਆਉਣਾ, ਉਹ ਕਹਿੰਦੇ, ਅਤੇ ਉਹ ਖੁਸ਼ੀ ਹੁੰਦੀ ਬਹੁਤ। ਅਤੇ ਪਿੰਡ ਦੇ ਹੀ ਬੰਦੇ ਕਾਮੇ ਹੁੰਦੇ, ਉਹ ਫਿਰ ਅੱਡੀਆਂ ਕੂਚ ਕੇ ਪਾ ਲੈਂਦੇ ਸੂਟ, ਉਹ ਸੋਹਣੀ ਹੋਣੀ ਮੋਹਣੀ ਹੋਣੀ, ਕਹਿੰਦੇ ਦੇਖ ਲਾ ਪਾ ਲਏ ਕੱਪੜੇ, ਕਹਿੰਦੇ ਦੇਖ ਲਾ ਸੁਨੱਖਾ ਕਿੰਨਾ ਲੱਗਦਾ, ਮੈਨੂੰ ਉਈਓ ਕਾਲਾ ਕਾਲਾ ਕਹੀ ਜਾਂਦੇ ਹੁੰਦੇ ਸੀ। ਅਫਗਾਨ ਸਨੋ ਦੀ ਕਰੀਮ ਲਾ ਲੈਂਦੇ ਉਹ। ਜਦ ਛਾਲ ਮਾਰ ਕੇ ਸੋਹਣੀ ਥੱਲੇ ਡਿੱਗਦਾ ਧਰਤੀ 'ਤੇ, ਜੇ ਕੋਈ ਪੈਰ ਆ ਜਾਂਦਾ, ਚੌੜਾ ਤਾਂ ਪੈਰ ਸੀ, ਨੰਗੇ ਪੈਰ ਹੀ ਹੁੰਦੇ ਸੀ, ਪੈਰ ਥੱਲੇ ਜਿਹੜਾ ਆ ਗਿਆ ਐਂ ਲੱਗਦਾ ਜਿਵੇਂ ਪੈਟਰਨ ਟੈਂਕ ਉੱਪਰ ਦੀ ਲੰਘ ਗਿਆ। ਜੇ ਕੋਈ ਸ਼ਰਾਬੀ ਜੱਫੀ ਪਾਉਣੋਂ ਨਾ ਹਟਦਾ, ਹੱਥ 'ਚ ਉਹਨਾਂ ਦੇ ਚਿਮਟਾ ਵੀ ਹੁੰਦਾ। ਉਹ ਕਹਿੰਦਾ ਗੱਲ ਸੁਣ ਲਾ ਹੁਣ ਚਾਚਾ, ਤੂੰ ਹਟਦਾ ਨਹੀਂ, ਚਿਮਟਾ ਮੇਰੇ ਕੋਲ। ਚਾਚਾ ਮੁੜ ਕੇ ਨਹੀਂ ਜਾਂਦਾ। ਨਾਲੇ ਪਿੰਡ ਦਾ ਹੀ ਮੁੰਡਾ ਹੁੰਦਾ ਅਤੇ ਪਿੰਡ ਦੇ ਵਿੱਚ ਹੀ ਕੰਮ ਕਰਦਾ ਹੁੰਦਾ ਉਹ। ਅਤੇ ਪਰ ਫਿਰ ਵੀ ਉਹ ਹੁਣ ਫਿਰ ਉਸ ਸਮੇਂ ਤਰਾਰੇ ਬਹੁਤ ਬੰਨੇ ਹੁੰਦੇ ਨੇ, ਤਾਂ ਉਹਨੂੰ ਕਹਿ ਸੋਹਣੀ, ਬਹੁਤ ਸੋਹਣਾ ਲੱਗਦਾ ਯਾਰ ਤੂੰ। ਉਹ ਕਹਿੰਦਾ ਚਾਚਾ ਬਸ ਇੱਦੋਂ ਵੱਧ ਨਹੀਂ ਤੈਂ ਬੋਲਣਾ। ਫਿਰ ਉਹ ਗੇੜਾ ਦਿੰਦਾ, ਫੁੱਫੜਾਂ ਦੇ ਪੱਗਾਂ 'ਤੇ ਰੁਪਈਏ ਟੰਗ ਟੰਗ ਕੇ ਫੁੱਫੜਾਂ ਦੀਆਂ ਪੱਗਾਂ ਭਿੱਫੜਾਂ 'ਤੇ ਕਰਦੇ, ਛਾਲ ਮਾਰ ਕੇ। ਕਿੱਡਾ ਕੰਮ ਹੁੰਦਾ ਉਹ, ਪੱਗ 'ਤੇ ਟੰਗੇ ਰੁਪਈਏ ਨੂੰ ਸਿੱਧਾ 5 ਰੁਪਈਆ ਹੁੰਦਾ, ਛਾਲ ਮਾਰਦਾ ਬੰਦਾ, ਗਰਦਨ ਸਿੱਧੀ ਕਰਦਾ। ਉਹ ਐਂ ਨਹੀਂ ਚੱਕਣ ਦਿੰਦੇ ਅਸੀਂ। ਅਤੇ ਧੂਤਕੜਾ ਵੱਧ ਤੋਂ ਵੱਧ ਬੀਨ ਵਾਲਾ ਡਾਂਸ, ਰੁਮਾਲ ਕੱਢ ਕੇ ਮੂੰਹ 'ਚ ਪਾ ਲੈਣਾ, ਇੱਕ ਨੇ ਗੋਡਣੀ ਲਾ ਲੈਣੀ ਥੱਲੇ, ਵੀਰ ਆਸਣ ਬਹਿ ਕੇ ਹੱਥ ਕਰਕੇ ਕਿਹੜਾ ਧੁੱਦਲ 'ਚ ਬਹਿ ਜਾਣਾ। ਕਿਹੜਾ ਪੁੱਛਦਾ ਸੀ ਉੱਥੇ ਨਿਹਾਲਾ ਕਿਹਦਾ ਫੁੱਫੜਾ, ਗਰਦ ਉੱਡਦੀ ਜਦ ਜਾਂਦੇ ਰੋਟੀ ਖਾਣ, ਹੈ ਨਾ। ਅਤੇ ਬਸ ਪਿਛਲੇ 12 ਬੋਰ ਵਾਲੇ ਲੰਬੀਆਂ ਰਫਲਾਂ ਵਾਲੇ 315 ਬਹੁਤ ਘੱਟ ਹੁੰਦੀ, ਟੀਂਕ ਕਰਦੀ ਚੜ੍ਹਦੀ ਅਸਮਾਨ ਨੂੰ। ਨਾਲੇ ਜਵਾਕ ਤੁਰੇ ਫਿਰਦੇ ਖੋਲ ਚੱਕਣ ਵਾਲੇ, ਇੱਕ ਕੋਲ ਝੋਲਾ ਰੌਂਦਾਂ ਵਾਲਾ ਫੜਿਆ ਹੁੰਦਾ, ਦੂਜੇ ਕੋਲ 12 ਬੋਰ ਅਤੇ 315 ਵਾਲੇ ਨੂੰ ਕਹਿੰਦੇ ਵਿਆਹ ਵੇਲੇ, ਚਾਚੇ ਜਨ ਜਾਣਾ, ਪਰਸੋਂ ਚੱਲਾਂਗੇ ਭਾਈ, ਫੇਰ ਰਹਿਣ ਦੇ ਮੈਨੂੰ ਫੁੱਲ ਤਰੂ ਚੱਲਾਂਗੇ। ਉਹ ਰਫਲ ਕਰਕੇ ਸਾਰੇ ਪਿੰਡ ਦੇ ਵਿਆਹ ਖਾਈ ਜਾਂਦਾ। ਕਿਰਪਾਨ ਤੋਂ ਲੁੱਟਣ ਵਾਲੀਆਂ ਕਹਾਣੀਆਂ ਤੋਂ ਉਹਨੂੰ ਕਹਿੰਦੇ ਨਾਲ ਜਾਣਾ, ਰਕਮ ਨਾਲ ਅਤੇ ਟੂਮ ਤਗਾਦਾ ਨਾਲ, ਬੰਦਾ ਲੈ ਕੇ ਚਲੋ ਰਫਲ ਵਾਲਾ ਇੱਕ। ਅਤੇ ਹਰ ਇੱਕ ਦਾ ਕਰੈਕਟਰ ਹੁੰਦਾ। ਰਾਜੇ ਨੇ ਕੀ ਕਰਨਾ, ਨੈਣ ਨੇ ਕੀ ਕਰਨਾ, ਉਹਦੀ ਡਿਊਟੀ ਕਿਵੇਂ ਆ, ਨਵੀਂ ਕੁੜੀ ਨਾਲ ਉਹਨੇ ਰਹਿਣਾ ਕਿਵੇਂ ਆ। ਫਿਰ ਹੁਣ ਪਿੰਡਾਂ ਦੇ ਵਿੱਚ ਕਿੱਥੇ ਵਾਸ਼ਰੂਮ ਹੁੰਦੇ? ਦਿਨ ਚੜ੍ਹਨ ਤੋਂ ਪਹਿਲਾਂ ਹਨੇਰੇ, ਕੁੜੀ ਪਹਿਲੀ ਰਾਤ ਹੋਣੀ, ਉਹਨੂੰ ਸਵੇਰੇ ਬਾਹਰ ਅੰਦਰ ਲੈ ਕੇ ਜਾਣਾ। ਅਤੇ ਜਿਹੜੀ ਨਾਲ ਆਈ ਹੁੰਦੀ ਸ਼ਕੀਨਣ, ਉਹਦੀ ਉਹ ਟ੍ਰੇਨਿੰਗ ਹੁੰਦੀ ਨਾਲ, ਨੇੜੇ ਨਾ ਕਿਸੇ ਨੂੰ ਲੱਗਣ ਦਿੰਦੀ ਉਹ। ਅਤੇ ਇਹ ਪਿਛਲੇ ਦਿਨ ਕਹਾਣੀ ਵੀ ਮੈਂ ਸੁਣਾਈ ਸੀ ਇੱਕ, ਮੈਨੂੰ ਲੱਗਦਾ ਕਿਹਦੀ ਸੀ ਉਹ ਯਾਰ, ਜਿੱਥੇ ਜਿਹੜੀ ਹਾਂ ਰਾਜੇ ਦੀ ਸੁਣਾਈ ਸੀ, ਉਹ ਕਜ਼ਾਕ ਉਹਨਾਂ ਦੀ, ਅਤੇ ਭਜਾ ਲਈ ਉਹਨੇ, ਦੇਖ ਲਈ ਜਿਹੜਾ ਕੀੜਿਆਂ ਦੇ ਭੌਣ। ਯੈਸ। ਅਤੇ ਇਹ ਕਰੈਕਟਰ ਸੀ ਵਿਆਹ 'ਚ। ਫਿਰ ਉੱਥੇ ਦੇਖ ਲਾ ਵੀ ਤਰੀ ਵਾਲਾ ਬੱਕਰਾ ਵੱਧ, ਲਾਲ ਦੇਗੀ ਮਿਰਚ ਪਾ ਕੇ ਅਤੇ ਪੀਲੀ ਹਲਦੀ ਪਾ ਕੇ, ਅਤੇ ਫਿਰ ਬੱਕਰੇ ਨਾਲ ਘੋਲ ਹੁੰਦਾ ਉੱਥੇ। ਉੱਥੋਂ ਡੱਬ ਦੇ ਵਿੱਚੋਂ ਰਾਕਟ ਕੱਢਦੇ ਬੰਦੇ, ਉੱਠ ਕੇ ਖੜ੍ਹ ਕੇ ਝੱਗਾ ਚੱਕਦੇ, ਤਰੀ ਦਾ ਪੂਰਾ ਹੱਥ ਵੀ ਲੱਗ ਜਾਂਦਾ, ਉਹ ਕੱਢ ਕਈ ਲੈ ਕੇ ਜਾਂਦੇ ਡੱਬ 'ਚ ਪਾ ਕੇ, ਨਾਲ ਲੈ ਕੇ ਜਾਂਦੇ। ਬਜ਼ੁਰਗ ਦੂਰੋਂ ਖੜ੍ਹ ਕੇ ਹਾਕਾ ਮਾਰਦੇ, ਮੱਲਾ ਚਲੋ ਹੁਣ ਰੋਟੀ ਨੂੰ ਲੇਟ ਨਾ ਕਰੋ, ਮੇਲ ਨੇ ਵੀ ਰੋਟੀ ਮੱਲਾ ਖਾਣੀ ਆ, ਉੱਠੋ। ਉੱਠਦੇ ਆ ਤਾਇਆ, ਉੱਠਦੇ ਆ, ਵਿਆਹ ਕਰਾਉਣ ਆਇਆ ਭਾਈ ਦਾ। ਫਿਰ ਉਹ ਉੱਥੇ ਡਾਇਲਾਗ ਹੁੰਦੇ। ਗੱਡੀ ਦੀ ਵਿਦਾ ਵੇਲੇ ਅੱਧਾ ਪਿੰਡ ਰੋਂਦਾ, ਪਿੰਡ ਦੀ ਧੀ ਧਿਆਣੀ ਜਾਂਦੀ, ਗਲ ਲੱਗ ਕੇ ਰੋਂਦੀ। ਹੁਣ ਤਾਂ ਕਿਲਕਾਰੀਆਂ ਦੂਜੀਆਂ ਪੈਂਦੀਆਂ ਨੇ, ਯੂ ਨੋ ਮੀ ਨੋ, ਅਲੱਗ ਕਹਾਣੀ ਹੋ ਗਈ। ਇਹਨਾਂ ਨੂੰ ਦੋਸ਼ ਨਹੀਂ ਹੈ, ਕਿਉਂਕਿ ਇਹਨਾਂ ਦਾ ਝਾਕਾ ਹੀ ਨਹੀਂ। ਇਹ ਤਾਂ 3-4 ਸਾਲ ਦੇ ਤਾਂ ਮਿਲਣ ਲੱਗ ਜਾਂਦੇ ਨੇ, ਇਹਨਾਂ ਨੇ ਕਿਹਨੇ ਰੋਣਾ। ਉੱਥੇ ਹੀ ਸਹੁਰੇ ਨੇ, ਉੱਥੇ ਹੀ ਪੇਕੇ ਨੇ, ਗੱਡੀ ਚੱਕਣਾ, ਪੇਕੇ ਵਿੱਚੇ ਸਹੁਰੇ, ਵਧੀਆ। ਕੁੜੀਆਂ ਨੂੰ ਦੁੱਖ ਨਹੀਂ ਹੈ, ਮਾਪਿਆਂ ਨੂੰ ਵੀ ਮਿਲ ਆਈਆਂ ਉਹ। ਪਰ ਵਿਆਹ ਪਿੰਡਾਂ ਦੇ ਉਹੋ ਜਿਹੇ ਵਿਆਹ ਨਹੀਂ ਸੀ। ਹਫ਼ਤਾ ਪਹਿਲਾਂ ਪਿੰਡ ਦੀ ਚੁਰ ਪੱਟ ਕੇ ਜਾਣੀ ਵਿਹੜੇ ਵਾਲੇ ਬੰਦੇ ਨੇ, ਫੇਰ ਲੱਕੜਾਂ ਪਾਲਣੀਆਂ,
ਆਟਾ ਪਿਹਾਉਣਾ, ਟਰਾਲੀ ਜੁੜ ਕੇ ਕਣਕ ਦੇ ਗੱਟੂ ਜਾਣੇ, ਕਣਕ ਧੋ ਕੇ ਸਾਫ਼ ਕਰਨੀ, ਟੱਬਾ ਅੱਧੇ ਪਿੰਡ ਨੂੰ ਕੰਮ ਹੁੰਦਾ ਸੀ। ਫਿਰ ਹਰ 5-7 ਸਕਿਆਂ ਦੇ ਘਰਾਂ ਦਾ ਐਕਸਪਰਟ ਬੰਦਾ ਹੁੰਦਾ ਜਿਹੜਾ ਜਿਹਨੂੰ ਲੱਡੂ ਵੱਟਣੇ ਆਉਂਦੇ ਹੁੰਦੇ। ਉਹ ਬੰਦੇ ਪੱਕੇ ਹੁੰਦੇ, ਜਿਵੇਂ ਸਾਡੇ ਬਗਲ ਦੇ 5.5-7 ਬੰਦੇ ਪੱਕੇ ਹੁੰਦੇ। ਉਹਨਾਂ ਨੂੰ ਕਹਿੰਦਾ ਨਾ ਇਹਨਾਂ ਦਾ ਕੰਮ ਕੜਾਹੀ 'ਤੇ ਆ। ਫਿਰ ਘਰ ਦੇ ਵਿੱਚੋਂ ਸਕੇ ਨੂੰ ਕਿਸੇ ਨੂੰ ਚਾਬੀ ਮਿਲਦੀ, ਉਹ ਰਸੋਈ ਦੀ ਜਿੱਥੇ ਮਠਿਆਈ ਰੱਖਦੇ, ਚਾਬੀ ਨਾਲੇ ਨਾਲ ਬੰਨ੍ਹ ਲੈਂਦਾ। ਉਹਨੂੰ ਕਹਿੰਦੇ ਆ ਚਾਚਾ ਰੱਖਿਆ ਹੀ ਹੈ, ਰੱਖ ਲਾ, ਕੱਢ ਲਾ, ਜਦੇ ਜਿੰਦਾ ਲਾਉਂਦਾ। ਉਹ ਇੱਕ ਮਿੰਟ ਸਾਹ ਨਾ ਲੈਣ ਦਿੰਦਾ। 6 ਮਹੀਨੇ ਉਹਦੇ 'ਚੋਂ ਆਪਣੇ ਰਜਾਈ ਉਹਦੇ 'ਚੋਂ ਉਹ ਜਿੱਥੇ ਰੱਖੀ ਹੁੰਦੀ ਮਠਿਆਈ ਹੁਆਂਕ ਆਉਂਦੀ ਰਹਿੰਦੀ 6 ਮਹੀਨੇ ਲੱਡੂਆਂ ਦੀ ਉੱਥੋਂ। ਅਤੇ ਭੱਠੀ ਵਾਲਿਆਂ ਦੀ ਅੱਡ ਚਾਹ, ਬੂਰੇ ਵਾਲੀ ਚਾਹ ਉਹਨਾਂ ਦੀ ਬਣਦੀ, ਅਤੇ ਬਸ ਉੱਥੇ ਆਥਣ ਤੱਕ ਰਹਿੰਦੇ। ਸ਼ਹੀਦਾਂ ਦੇ ਲੱਡੂ ਅੱਡ ਨਿਕਲਦੇ, ਗੁਰਦੁਆਰਿਆਂ ਦੇ ਅੱਡ। ਰੱਖੋ ਭਾਈ ਅੱਡ ਕੇ ਮੱਥਾ ਟੇਕ ਕੇ ਆਓ, ਫਿਰ ਹੱਥ ਕੋਈ ਲਾ ਲੈਂਦਾ। ਹਲਵਾਈ ਪਿੰਡ ਦੇ ਪੱਕੇ ਹੁੰਦੇ, ਖੁਰਚਣੇ ਉਹਨਾਂ ਦੇ ਗੱਭੇ ਸਾਈਕਲ 'ਚ ਫਸਾਏ ਹੁੰਦੇ ਕਿਰਪਾਨ ਵਾਂਗੂ, ਉਹ ਕਾਇਮ ਹੁੰਦੇ। ਸਪੀਕਰ ਵਾਲਾ ਆਉਂਦਾ, ਸਪੀਕਰ ਕਹਿੰਦੇ ਬੱਬੇ ਨਾਲ, ਸਪੀਕਰ ਵਾਲਾ ਐਨ ਲੋਗੜੀ ਦੇ ਫੁੱਲ। ਉਹਨੇ ਹੌਰਨ ਇੱਕ ਹੁੰਦਾ, ਇੱਕ ਯੂਨਿਟ ਕਹਿੰਦੇ, ਉਹ ਉੱਪਰ ਜਿਹੜਾ ਭੌਂਪੂ ਹੁੰਦਾ ਉਹਨੂੰ ਹੌਰਨ ਕਹਿੰਦੇ, ਪਿਛਲਾ ਯੂਨਿਟ ਯੂ ਨਾਲ ਕਹਿੰਦੇ ਉਹ ਬਹੁਤ। ਫਿਰ ਉਹ LP ਲਾਉਂਦਾ ਥੱਲੇ, ਮਾਣਕ ਦਾ ਕਿਹੜਾ ਆਇਆ, ਆਹ ਕੱਲ੍ਹ ਲਿਆਂਦਾ। ਪਿੰਡ ਵਾਲਾ ਨਾਥ ਸਾਡਾ ਤਾਇਆ, ਉਹ ਕਹਿੰਦਾ ਨਮੋਹਰ ਦੇ ਬੈਟਰੀ ਕੱਲ੍ਹ ਭਰਾ ਕੇ ਲਿਆ। ਉਹਨੇ ਮਨੋਹਰ ਨਹੀਂ ਦਰਾਹੇ ਵਾਲੇ ਨੂੰ ਨਮੋਹਰ ਹੀ ਕਿਹਾ। ਅਤੇ ਉਹ ਲਾਉਂਦਾ, ਉਹਦੇ ਕੋਲ ਬਹਿੰਦੇ ਸਾਰਾ ਦਿਨ। ਫਿਰ ਉਹ ਜਿੰਦੇ ਲਾ ਕੇ ਜਾਂਦਾ ਉਹਨੂੰ, ਵੀ ਪਿੱਛੋਂ LP ਰਿਕਾਰਡ ਨੂੰ ਕੋਈ ਹੱਥ ਨਾ ਦੂਰੇ ਤੀਰੇ ਜਿੰਦੇ। ਸਵੇਰੇ ਫਿਰ ਖੁੱਲ੍ਹਦਾ ਆ ਕੇ। ਅਲੱਗ ਉਹ ਇੱਕ ਮਾਹੌਲ ਹੁੰਦਾ ਜਿਹਦੇ 'ਚ ਮੁੰਡੇ ਨੂੰ ਟ੍ਰੇਨਿੰਗਾਂ ਵਾਲੇ ਦਰਵਾਜ਼ੇ ਬੈਠੇ ਹੁੰਦੇ, ਐਂ ਜਾਈਦਾ ਹੁੰਦਾ ਸਹੁਰੇ, ਆਹ ਕਰੀਦਾ ਹੁੰਦਾ ਸਹੁਰੇ, ਐ ਨਹੀਂ ਕਰੀਦਾ ਹੁੰਦਾ। ਜਿਵੇਂ ਨਾ ਸਪੇਸਸ਼ਿਪ 'ਤੇ ਬੰਦਾ ਚਾੜ੍ਹਨਾ ਹੁੰਦਾ, ਇੰਨੀ ਟ੍ਰੇਨਿੰਗ ਐਸਟਰੋਨੌਟ ਵਾਲੀ। 604-204-0600 ਵਿਰਕ ਸਾਹਿਬ, ਭਾਊਆਂ ਦੇ ਵਿਆਹ ਕਹੇ ਜੇ ਹੁੰਦੇ ਸੀ ਹਰਿਆਣੇ 'ਚ? ਵਿਰਕਾਂ ਦੇ ਵਿਆਹ ਤੇ ਗਿੱਲ ਸਾਹਿਬ ਮਸ਼ਹੂਰ ਨੇ ਦੁਨੀਆ 'ਚ। ਮੀਟ ਸ਼ਰਾਬ ਹੋਵੇ ਤੇ ਵਿਰਕ ਹੋਣ ਤੇ ਬੰਦਾ ਨਾ ਵੱਢਿਆ ਜਾਵੇ, ਇਹ ਨਹੀਂ ਹੋ ਸਕਦੀ ਗੱਲ। ਭਾਜੀ ਗੱਲ ਸੁਣਾਣਾ, ਮੇਰੀ ਵਾਈਫ ਦੀ ਭਤੀਜੀ ਇੱਥੇ ਆਈ, ਪੱਕੀ ਹੋ ਗਈ, ਤੇ ਮੈਂ ਆਪਣੇ ਭਤੀਜੇ ਨਾਲ ਵਿਆਹ ਕਰਤਾ। 5-6 ਸਾਲ ਪਹਿਲਾਂ ਦੀ ਗੱਲ ਹੈ। ਤੇ ਵਿਆਹ ਕੀਤਾ ਇੰਡੀਆ ਜੀ। ਤੇ ਮੈਂ ਇੱਥੋਂ ਜੋ ਕੁਝ ਵੇਖਿਆ ਸੀ ਉਸ ਹਿਸਾਬ ਨਾਲ ਮੈਂ ਕਿਹਾ ਉੱਥੇ ਵੀ ਪਹਿਲਾਂ ਫੇਰੇ ਕਰਕੇ ਫਿਰ ਪੈਲੇਸ 'ਚ ਚੱਲਾਂਗੇ ਤੇ ਸਾਰਾ ਕੁਝ ਬਾਅਦ 'ਚ ਕਰਾਂਗੇ। ਭਾਜੀ ਫੇਰਿਆਂ 'ਚ ਉੱਥੇ ਮੈਂ ਕਿਹਾ 15 ਜਣੇ ਹੋਣਗੇ। ਉਹ ਰਾਹ 'ਚ ਹੀ ਪੈਲੇਸ ਪੈਂਦਾ ਸੀ, ਤੇ ਉੱਥੋਂ ਲੰਘ ਕੇ ਹੈਗਾ ਗੁਰਦੁਆਰਾ ਸਾਹਿਬ ਸੀ 2 ਕਿਲੋਮੀਟਰ ਤੇ। ਤੇ ਜਦੋਂ ਤੱਕ ਅਸੀਂ ਆਏ ਭਾਜੀ, ਉਦੋਂ ਤੱਕ ਨਾ ਮਿਲਣੀ ਕਰਨੀ ਸੀ ਨਾ, ਤੇ ਸਾਰੇ ਟੱਲੀ ਹੋਏ, ਤੇ ਮਿਲਣੀ ਵਾਲੇ ਵੀ ਖਿਲਾਰ ਕੇ ਮਿਲਣੀ ਕਰਨੀ ਪਈ। ਮੇਰਾ ਸੱਕਾ ਮਾਮਾ ਆਪ ਨੱਚਦਾ ਫਿਰੇ ਤੇ ਡਿੱਗ ਪਿਆ ਥੱਲੇ, ਸਾਰੇ ਕੱਪੜੇ ਲਪੇਟ ਲਏ ਉਹਨੇ। ਬਾਕੀ ਸਾਡੇ ਵਿਰਕਾਂ ਦੇ ਜਿਹੜੇ ਇੱਕ ਗੱਲ ਸੀ, ਵਡੇਰੇ ਨਾ ਜਿਹੜੇ, ਇਹਨਾਂ ਨੂੰ ਜੰਝ ਜਿੱਥੇ ਜਾਂਦੀ ਸੀ ਪਿੰਡ ਦੇ ਕਿਲੋਮੀਟਰ ਪਹਿਲਾਂ ਦੂਰ ਵੇਖ ਲੈਂਦੇ, ਹਿਸਾਬ ਲਾ ਲੈਂਦੇ ਸੀ ਵੀ ਇੱਥੇ ਮੀਟ ਮਿਲਣਾ ਕਿ ਨਹੀਂ। ਜੇ ਤੇ ਕੋਈ ਇੱਲੋ ਜੇ ਕਾਂ ਉੱਡਦੇ ਦਿਸ ਜਾਣ ਉਹਨਾਂ ਨੂੰ, ਫਿਰ ਤੇ ਲੱਗ ਜਾਂਦਾ ਵੀ ਹਾਂ ਇੱਥੇ ਮੀਟ ਹੈ ਵੇ। ਨਹੀਂ ਤੇ ਪਹਿਲਾਂ ਹੀ ਇਹਨੇ ਧੌਣਾ ਸੱਟ ਲੈਂਦੇ ਸੀ ਵੀ ਕੋਈ ਨਹੀਂ ਫਾਇਦਾ, ਕੋਈ ਨਹੀਂ ਜਾਣਦਾ, ਉੱਥੇ ਕੁਝ ਨਹੀਂ ਜੇ ਮਿਲਣਾ ਖਾਣ। ਤੇ ਪਹਿਲਾਂ ਬੱਸਾਂ 'ਚ ਜਾਈਦਾ ਹੁੰਦਾ ਸੀ। ਹੁਣ ਹੀ ਆ ਨਵਾਂ ਕੰਮ ਛਿੜ ਪਿਆ ਗੱਡੀਆਂ ਵਾਲਾ, ਬਈ ਜਾਂਦੇ ਗੱਡੀਆਂ ਦੇ ਵਿੱਚ, ਨਹੀਂ ਤੇ ਬੱਸ ਦੇ ਵਿੱਚ ਹੀ ਸਾਰਾ ਮੇਲ ਜਾਣਾ ਕਰਨਾ। ਭਾਜੀ ਉਹ ਨਜ਼ਾਰਾ ਹੀ ਅੱਡ ਸੀ। ਸ਼ਰਾਬ ਦੀਆਂ ਕਿੰਨੀਆਂ ਦੇਸੀ ਸ਼ਰਾਬ ਨਾਲ ਘਰ ਜਾ ਕੇ ਤੇ ਆਪਣਾ ਰਾਹ ਦੇ ਵਿੱਚੋਂ ਜੇ ਕੋਈ ਰਿਸ਼ਤੇਦਾਰ ਪੈਣਾ, ਸਾਰੀ ਜੰਜ ਉਹਨੇ ਰੋਕਣੀ, ਉਹ ਸਾਰਾ ਕੁਝ ਖਤਮ ਹੀ ਹੋ ਗਿਆ। ਬਾਈ ਜੀ ਮੈਂ ਨਾ ਕਰਨਾਲ ਪਿਛਲੇ ਵਾਰ ਚਲੇ ਗਿਆ, ਅਤੇ ਖਹਿਰਾ ਸਾਹਿਬ ਉਹਨਾਂ ਦੇ ਘਰੇ, ਉਹ ਪਿਤਾ ਜੀ ਉਹਨੂੰ ਕਿਹਾ ਵੀ ਬੱਕਰਾ, ਕਹਿੰਦੇ ਵੀ ਭਾਊਆਂ ਵਰਗਾ ਬੱਕਰਾ ਨਹੀਂ ਉਹਨਾਂ ਨੇ ਬਣਾਇਆ। ਵਾਕਿਆ ਹੀ ਬਈ ਫਰਕ ਹੈ ਤੁਹਾਡਾ, ਇਹ ਮੰਨਣਾ ਪਊ, ਮਝੈਲਾਂ ਦਾ ਫਰਕ ਹੈ ਸਿਰੇ। ਸਾਡੇ ਰਾਜੇ ਨੇ ਜਿਹੜੇ ਮੰਨੇ ਨੇ ਭਾਜੀ ਬੱਕਰਾ ਮੀਟ ਬਣਾਉਣ ਦੇ, ਜਿੰਨੇ ਰਾਜੇ ਨੇ ਨਾ, ਤੇ 20 ਪਿੰਡਾਂ ਨੂੰ ਰਾਜਾ ਇੱਕ ਕਵਰ ਕਰਦਾ। ਵਿਆਹਾਂ ਦੀ ਬੁਕਿੰਗ ਹੋਈ ਹੁੰਦੀ ਇਹਦੀ 5-5 ਸਾਲ ਪਹਿਲਾਂ ਦੀ। ਬੱਲਾ ਬੱਲਾ, ਇੰਨਾ ਮਤਲਬ ਵੀ ਮਾਹਿਰ ਨੇ ਜਿਵੇਂ ਮੀਟ ਖਾਸ ਕਰ ਮੀਟ ਬਣਾਉਣ ਦੇ। ਨਹੀਂ ਜੀ, ਫਰਕ ਹੈ ਬਹੁਤ ਫਰਕ ਹੈ। ਥੈਂਕ ਯੂ ਵਿਰਕ ਸਾਹਿਬ, ਥੈਂਕ ਯੂ। ਸੋ ਅਲੱਗ-ਅਲੱਗ ਵਿਆਹ, ਅਲੱਗ-ਅਲੱਗ ਪਿੰਡ, ਬਹੁਤ ਖਿੱਚ ਦਾ ਕੇਂਦਰ ਰਹਿੰਦੇ। ਜਿਹੜੇ ਪਿੰਡ ਦੇ ਮੁੰਡੇ ਜਿਹੜੇ ਨਾਲ ਨਚਾਰ ਜਾਂਦੇ ਤੁਹਾਡੇ ਬਾਜੇ 'ਚ, ਉਹ ਬਹੁਤ ਖਿੱਚ ਦਾ ਕਾਰਨ ਹੁੰਦਾ।
ਜਦ ਉਹ ਨਹਾਏ ਹੁੰਦੇ ਪਿੰਡ 'ਚ ਉਹਨਾਂ ਨੂੰ ਨਹਾਤੇ ਕਿ ਬਾਕੀ ਕਿਹੜਾ ਹਰ ਰੋਜ਼ ਕੂਚਦੇ ਨੇ, ਬਾਕੀ ਵੀ ਤੀਜੇ ਦਿਨ ਨਹਾਉਂਦੇ ਸੀ। ਸੋਹਣੀ ਉਹਨੇ ਜਦ ਨਹਾ ਕੇ ਕੱਪੜੇ ਪਾ ਲੈਣੇ, ਲਿਸ਼ ਕੇ ਆਉਣਾ, ਕਣਕ ਬੰਨੇ, ਰੰਗ ਦੇ ਉੱਪਰ ਭੁੱਕਿਆ ਹੋਇਆ ਪਾਊਡਰ, ਅੱਖਾਂ ਮਾਰਨੀਆਂ ਉਹਨੇ ਵੀ ਚੱਕਲਾ ਹੋ ਗਈ। ਉਹ ਕਹਿੰਦਾ ਸੋਹਣੀ, ਕਹਿੰਦਾ ਅੱਜ ਜੱਟ ਲੁੱਟਣੇ, ਤੂੰ ਦੇਖ ਸਹੀ। ਚਾਚੇ ਤਾਇਆਂ ਨੂੰ ਉਹਨੇ ਕਹਿਣਾ ਤਾਏ ਦੇਵੇਂਗਾ 5-4 ਰੁਪਈਏ, ਕਹਿੰਦਾ ਦਵਾਂ, ਪਹਿਲਾਂ ਗੇੜਾ ਤਾਂ ਦੇ। ਲੈ ਗੇੜੇ ਨੂੰ ਕਹਿੰਦਾ ਗੇੜਾ ਹੀ ਦੇਣ ਆਇਆ, ਗੇੜੇ ਵਾਲੀ ਕਿਹੜੀ ਗੱਲ ਹੈ, ਹੁਣੇ ਦੇ ਦਿੰਦੇ ਗੇੜਾ। ਬਸ ਜਦ ਬੀਨ ਦੇ ਵਿੱਚ ਉਹਨਾਂ ਨੇ ਫੂਕ ਮਾਰੀ ਨਹੀਂ ਅਤੇ ਸੋਹਣੀ ਉੱਡਿਆ ਨਹੀਂ ਫਿਰ। ਸੋ ਇਹ ਜਿਹੜੀ ਆ ਉਹ ਪਿੰਡ ਦੀਆਂ ਗੱਲਾਂ, ਪਿੰਡ ਦੇ ਵਿਆਹ ਜਿਹੜੇ ਨੇ, ਖਤਮ ਹੋ ਗਈ ਕਹਾਣੀ, ਉੱਥੇ ਵੀ ਖਤਮ ਹੋ ਗਈ, ਉਹ ਨਹੀਂ ਲੱਭਦੀ। ਹੁਣ ਕੱਚੇ ਘਰ ਲੋਕ ਪਾਉਣ ਲੱਗ ਗਏ, ਇੱਥੋਂ ਜਾ ਕੇ ਕੱਚੇ ਘਰ ਪਾ ਰਹੇ ਨੇ ਲੋਕ, ਕਹਿੰਦੇ ਯਾਰ ਕੱਚੇ ਘਰ ਵਰਗੀ ਰੀਸ ਨਹੀਂ ਹੈ। ਮੁੜਨਗੇ 5-7-10 ਸਾਲਾਂ ਨੂੰ। ਹੁਣ ਜਿਹੜਾ ਪੱਥਰ ਚੱਟ ਲਿਆ ਮੱਛੀ ਨੇ, ਜਾਊ ਹੁਣ ਮੁੜ ਕੇ ਬੇਅਰ ਕ੍ਰੀਕ ਦੇ ਵਿੱਚ ਵਾਪਸ ਆਊ ਹੁਣ ਅਲਾਸਕਾ ਤੋਂ ਮੁੜ ਕੇ, ਦੇਖੀ ਸੈਮਨ। ਜਗਦੀਪ ਸਿੰਘ ਬਰਾੜ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ। ਹਾਂਜੀ ਬਾਈ ਜੀ, ਆਪਣੇ 92 ਦੀ ਗੱਲ ਦੱਸਦਾ, ਬ੍ਰਦਰ ਦਾ ਵਿਆਹ ਸੀਗਾ ਤੇ ਉਦੋਂ ਆਪਣਾ ਸੁਨਹਿਰੀ ਯੁੱਗ ਸੀ ਜਿਹੜਾ, ਉਹ 11 ਬੰਦਿਆਂ ਵਾਲਾ ਹੁੰਦਾ ਸੀ ਹਿਸਾਬ ਕਿਤਾਬ। ਤੇ ਮੇਲ ਹੁਣ ਆਪਣੇ ਸੁੱਖ ਨਾਲ ਪਰਿਵਾਰ ਤਕੜਾ, ਤੇ ਬਾਕੀ ਕਹਿੰਦੇ ਡੈਡੀ ਉਹਨਾਂ ਦਾ ਨਾਨਕਿਆਂ ਤੱਕ ਮੇਲ ਗੇਲ ਪੂਰਾ। ਤੇ ਸੁਬਾਹ ਨਾ ਜਦੋਂ ਆਪਣਾ ਬਰਾਤ ਤੁਰਨ ਲੱਗੀ ਤੇ ਬੰਦੇ 11 ਨਾ ਪੂਰੇ ਹੋਣ, ਕੋਈ ਨਾ ਡਰਦਾ ਤੁਰੇ ਬਰਾਤ ਦੇ ਨਾਲ। ਤੇ ਦੂਜਾ ਸਾਡੀ ਮੰਮੀ ਮਾਮਾ ਜੀ ਨੂੰ ਕਹਿੰਦੀ ਬਾਈ ਹੋ ਤਿਆਰ ਤੂੰ? ਨਹੀਂ ਭੈਣਾ ਮੈਂ ਕੀ ਕਰੂੰ ਉੱਥੇ ਜਾ ਕੇ। ਉਹ ਕਹਿੰਦੀ ਮਾਮਾ ਤੈਨੂੰ ਤਾਂ ਜਾਣਾ ਪਊਗਾ। ਕਹਿੰਦਾ ਫਿਰ ਇੱਕ ਜ਼ਿਆਦਾ ਮੈਂ ਮਰਦਾ, ਇੱਕ ਸ਼ਰਤ ਹੈ ਮੇਰੀ, ਬੰਦੇ 11 ਤੋਂ ਬਾਹਰ ਮੈਂ ਨਹੀਂ ਜਾਣਾ ਨਾਲ। ਕਹਿੰਦਾ ਮੈਂ ਮੈਥੋਂ ਰਾਹ 'ਚ ਛੱਪੜਾਂ 'ਚ ਡੱਡੂ ਨਹੀਂ ਫੜੇ ਜਾਣੇ ਮੁੜ ਕੇ, ਜੇ ਕੋਈ ਉਹ ਜਿਹੀ ਗੱਲਬਾਤ ਹੋ ਗਈ ਤਾਂ। ਤੇ ਉਦੋਂ ਬਾਅਦ ਬਾਈ ਜੀ ਆਪਣਾ 2005 ਸੀਗਾ, ਉਦੋਂ ਵੀ ਤੇ ਸਾਰੇ ਪਹਿਲਾਂ ਹੀ ਗੱਲ ਕਹੀ ਵੀ ਦੂਜਾ ਜਿਹੜਾ ਵੀ ਮੇਲ ਆ ਵੀ ਰਹਿਣਾ, ਭੱਜਣਾ ਕਿਸੇ ਨੇ ਨਹੀਂ। ਤੇ ਉਵੇਂ ਪੂਰਾ ਮਾਹੌਲ ਬਣਾਇਆ। ਤੇ ਜਦੋਂ ਇੱਕ ਆਪਣਾ ਸਪੀਕਰ ਹੁੰਦਾ ਜਦੋਂ ਲੱਗ ਜਾਂਦਾ ਸੀ ਲਾਲ ਚੰਦ ਜਾਮਣੇ ਜੱਟ ਦਾ ਗਾਣਾ, ਪਹਿਲਾ ਸਤਿਗੁਰੂ ਨਾਨਕ ਤੇਰੀ ਰੀਲਾ ਨੈਰੀ, ਪਤਾ ਲੱਗ ਜਾਂਦਾ ਵੀ ਵਿਆਹ ਬਣ ਗਿਆ ਘਰ, ਮਾਹੌਲ ਵਿਆਹ ਵਾਲਾ। ਤੇ ਹੁਣ ਪਿਛਲੇ ਸਾਲ ਆਪਣਾ ਭਤੀਜੇ ਦਾ ਵਿਆਹ ਕਰਕੇ, ਉਦੋਂ ਵੀ ਸਾਰੇ ਸਾਡੇ ਨਾਨਕਿਆਂ ਨੂੰ, ਡੈਡੀ ਦੇ ਨਾਨਕਿਆਂ ਨੂੰ ਤੇ ਬੱਚਿਆਂ ਦੇ ਨਾਨਕਿਆਂ ਨੂੰ ਕਹੇ ਵੀ ਜਾਣਾ ਕਿਸੇ ਨੇ ਨਹੀਂ। ਉਹੀ 4-5 ਦਿਨ ਪੂਰਾ ਉਵੇਂ ਮਾਹੌਲ ਵਿਆਹ ਵਾਲਾ ਰੱਖਿਆ। ਵਾਹ। ਤੇ ਹਾਂ, ਤੇ ਇੱਕ ਆਪਣੇ ਪਿੰਡ ਦਾ ਸੈਕਟਰੀ ਹੁੰਦਾ ਸੀ, ਉਹਦਾ ਹਰੇਕ ਵਿਆਹ ਦੇ ਵਿੱਚ ਨਾ ਉਹ ਪੈਗ ਪੁਗ ਲਾ ਲੈਣਾ, ਤੇ ਉਹਨੇ ਕਿਹਾ ਕਰਨਾ ਮੈਂ ਸ਼ਰਾਬੀ ਹੋ ਗਿਆ, ਜਦੋਂ ਜਾਣਾ ਛੱਡਣਾ। ਜਦੋਂ ਘਰੋਂ ਡਰਦਾ ਸੀ ਤੇ ਜਦੋਂ ਉਹਨੇ ਜਾ ਵੜਨਾ ਗਲੀ ਦੇ ਮੋੜ ਤੇ, ਹੁਣ ਛੱਡ ਦੇ, ਹੁਣ ਮੈਂ ਠੀਕ ਆ ਬਸ। ਡਰਾ ਮੂਹਰੇ ਆ ਕੇ ਛੱਡ ਦੋ ਹੁਣ। ਹਾਂ, ਉਦੋਂ ਬਾਅਦ ਮੁੜ ਕੇ ਨਹੀਂ, ਹੁਣ ਨਹੀਂ ਮੈਨੂੰ ਸਪੋਰਟ ਦੀ ਲੋੜ, ਹੁਣ ਮੈਂ ਸਿੱਧਾ ਜਾਊਂਗਾ। ਤੇ ਹੁਣ ਤਾਂ ਬਈ ਆਪਾਂ ਸਿਖਾ ਕੇ ਸਾਰਾ ਕੁਛ, ਤੇ ਲੋਕ ਦੁਖੀ ਵੀ ਹੋ ਗਏ ਵੈਸੇ ਨਾ, ਇਹ ਵੇਖਾ ਵਾਖੀ ਵਾਲੇ 'ਚ। ਅੱਗੇ ਸਾਰਾ ਕੁਛ ਘਰਾਂ 'ਚ ਸੈਂਪਲ ਹੋ ਜਾਂਦਾ ਸੀ ਤੇ ਖਰਚੇ ਤੋਂ ਹੀ ਬਚ ਜਾਂਦੇ ਸੀ, ਰੌਣਕ ਵੀ ਵਧੀਆ ਹੁੰਦੀ ਸੀ, ਗੱਲਾਂ ਬਾਤਾਂ ਵੀ ਮਾਰਦੇ। ਹੁਣ ਤਾਂ ਬਾਈ ਤੁਸੀਂ ਜਾੜੋ ਕਿਤੇ, ਹੁਣ ਤੁਸੀਂ ਗਏ ਆ ਪਿਛਲੇ ਸਾਲ ਵੇਖਿਆ ਹੀ ਪੈਲਸ ਦੇ ਵਿੱਚ, ਕਿਸੇ ਕੋਲੇ ਇੱਕ ਦੂਜੇ ਨਾਲ ਗੱਲ ਕਰਨ ਦਾ ਟਾਈਮ ਤਾਂ ਨਹੀਂ, ਉਹ ਆਪਦੇ ਫੋਟੋਆਂ ਲਾਉਣ 'ਚ ਹੀ ਉਲਝੇ ਰਹਿੰਦੇ ਆ। ਇੱਧਰੋਂ ਫੋਨ ਤੇ ਇੱਧਰੋਂ ਕਰ ਲਈ ਫੋਟੋ, ਉੱਧਰੋਂ ਕਰ ਲਈ, ਕਿਸੇ ਕੋਲੇ ਨਹੀਂ। ਤੇ ਉਦੋਂ ਬਾਅਦ ਸ਼ਗਨ ਦਿੱਤਾ, ਰੋਟੀ ਪਹਿਲਾਂ ਖਾਧੀਆਂ, ਦੇ ਕੇ ਸ਼ਗਨ ਬਸ ਉੱਥੋਂ ਭੱਜਣ ਦੀ ਕਰਦੇ ਆ। ਧੰਨਵਾਦ ਬਾਈ ਜੀ। ਧੰਨਵਾਦ ਜੀ। ਗੁਰਮੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਮੈਂ ਮਾਸੀ ਦੇ ਮੁੰਡੇ ਦੇ ਵਿਆਹ ਦੀ ਸਟੋਰੀ ਸੁਣਾਉਣਾ ਜੀ। ਉਹਨਾਂ ਦੇ ਨਾ ਘਰਾਂ ਚੋਂ ਗਾਹਾਂ ਮੁੰਡਾ ਲੱਗਦਾ ਸੀ, ਗੋਭੀ ਉਹਦਾ ਨਾਂ ਸੀ, ਗੋਭੀ ਹਨਾ। ਤੇ ਉਹ ਨਾ ਰਾਂ ਦਾ ਪਿੰਡ ਆ, ਤੇ ਉਹਨਾਂ ਨੇ ਨਾ ਦਾਰੂ ਕੱਢੀ ਘਰ ਦੀ, ਮਤਲਬ ਪੂਰੀ ਵਧੀਆ। ਤੇ ਉਹਨੇ ਗੋਭੀ ਨੇ ਕੀ ਕੀਤਾ ਜੀ, ਜੱਗਾਂ 'ਚ ਪਾ ਲਈ ਦਾਰੂ, ਤੇ ਪਾਣੀ ਵਾਲਾ ਜੱਗ ਰੱਖ ਕੇ ਥੱਲੇ, ਇੱਕ 'ਚ ਦਾਰੂ ਇੱਕ 'ਚ ਪਾਣੀ, ਉਹ ਜੱਗ ਚੱਕ, ਉਹ ਦੂਜੀ ਵੀ ਜੱਗ ਦਾਰੂ ਵਾਲਾ ਹੀ ਚੱਕ ਲਿਆ। ਉਹ ਕਹਿ ਕਰੇ ਬਈ ਮੋਟਾ ਜਿਹਾ ਪੈਗ ਪਾ ਦੇ, ਉਹ ਪਾਇਆ ਕਰ ਪਾਣੀ ਨਾ ਪਾਣੀ ਨਾ ਪਾਈ, ਤੂੰ ਥੋੜਾ ਏਦਾਂ ਕਰਕੇ ਉਹ ਨੀਰੀ ਦਾਰੂ ਪਿਆਤੀ ਜੀ ਉਹਨਾਂ ਨੇ ਜਾਗੋ ਵਾਲੇ ਦਿਨ, ਉਹ ਵੀ ਦੇਸੀ। ਤੇ ਹੁਣ ਅਸੀਂ ਬੜਾ ਹੱਸਦੇ ਹਾਂ ਜੀ। ਉਹ ਸਾਰੇ ਜਦੋਂ ਨੂੰ ਜਾਗੋ ਦਾ ਟਾਈਮ ਹੋਇਆ, ਉਹਨੂੰ ਤਾਂ ਸਾਰੇ ਟੱਲੀ ਹੋ ਗਏ। ਉਹਦੇ ਮੇਰੇ ਮਾਸੀ ਦੇ ਮੁੰਡੇ ਦੇ ਵਿਆਹ ਤੇ ਜਾਗੋ ਦੇ ਵਿੱਚ ਕੱਲੀਆਂ ਬੁੜੀਆਂ ਹੀ, ਕੋਈ ਬੋਲੀਆਂ ਵਾਲਾ ਬੰਦਾ ਨਹੀਂ, ਕੋਈ ਕੁਛ ਨਹੀਂ, ਕੋਈ ਉੱਥੇ ਬਾਤ ਨਹੀਂ। ਉਹ ਵੀ ਬੜੀ ਸਹੀ ਸਟੋਰੀ ਹੈ ਜੀ ਉਹਦੀ ਜਾਗੋ ਦੀ। ਇੱਕ ਜਦੋਂ ਜਾਗੋ ਜਾਣੀ ਜੀ, ਕਿਤੇ ਲੋਕਾਂ ਨੇ ਮੱਝਾਂ ਖੋਲ ਦੇਣੀਆਂ ਫਲਾਨਿਆਂ ਦੇ, ਉਹ ਜਾਗੋ ਅਗਲੇ ਬੁੱਧਵਾਰ ਨੂੰ ਜਾਗੋ ਹੀ ਸੁਣਾਉਣਾ ਹਰਦੇਵ ਦਲਗੀਰ ਦੀ, ਬਹੁਤ ਚਿਰ ਹੋ ਗਿਆ। ਹਾਂਜੀ, ਪਰਨਾਲੇ ਭੰਦੇ ਨੇ, ਮੰਜੇ ਢਾਹ ਦੇਣੇ, ਮੰਜੇ ਤੋੜ ਦੇਣੇ, ਪਰਨਾਲੇ ਢਾਹ ਦੇਣੇ, ਓਟੇ ਸਿੱਟ ਦੇਣੇ। ਬਿਲਕੁਲ, ਪਸ਼ੂ ਖੋਲ ਦੇਣੇ ਜੀ। ਥੈਂਕ ਯੂ ਬਾਈ ਜੀ। ਗੁਰਮੇਲ ਸਿੰਘ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਯਾਰ ਦੋਸਤ ਦੀ ਭੈਣ ਦਾ ਵਿਆਹ ਸੀ, ਤੇ ਅਸੀਂ ਤਕਰੂਤਾਂ ਲਾਈ ਆ, ਤੇ ਮੇਜ਼ ਕੁਰਸੀਆਂ ਲਾਈ ਆ, ਤੇ ਸਾਡੇ ਜੋ ਬੰਦਾ ਇੱਕ ਆ, ਉਹ ਪ੍ਰਾਹੁਣੇ ਵਾਸਤੇ ਮੁਰਗਾ ਬਣਾਇਆ ਸੀਗਾ।
ਤੇ ਸ਼ਾਮ ਨੂੰ ਇਹ ਰੋਟੀ ਖਾਣ ਲੱਗੇ ਤੇ ਸ਼ਰਾਬ ਤਾਂ ਸਾਡੇ ਵਾਧੂ ਉੱਧਰ ਜੀਰੇ ਕੋਲੇ ਤੇ ਉਹ ਪੈਗ ਪਾਉਂਦੇ ਤੇ ਇੱਕ ਨੇ ਕਿਹਾ ਵੀ ਉਹ ਮੁਰਗਾ ਲਿਆਓ। ਉਹ ਕਹਿੰਦਾ ਇਹਨੂੰ 20 ਦਾ ਹੋਰ ਪਾ। ਆਦੇ ਇਹਨੂੰ 20 ਦਾ ਇਹਨੂੰ ਹੋਰ ਪੈਗ ਪਾ। ਸਰਦਾਰ ਜਗਜੀਤ ਸਿੰਘ ਜੀ ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਬਾਈ ਜੀ ਅਸੀਂ ਵੀ ਆਪਣੇ ਤਾਏ ਦੇ ਮੁੰਡੇ ਦਾ ਵਿਆਹ ਸੀ 1986 ਚ ਤੇ ਉਦੋਂ ਸੀਗਾ ਜੀ ਗਾਉਣ ਵਾਲੀ ਲੱਗੀ ਸੀ ਆਪਣੇ ਬਾਹਰ ਖੇਤਾਂ ਚ ਘਰ ਸੀਗਾ ਤੇ ਪੈਗ ਪੁਗ ਜ਼ਿਆਦਾ ਲਾ ਲੈਂਦੇ ਸੀ ਉੱਥੇ ਬੰਦੇ ਤੇ ਉਧਰੋਂ ਇੱਕ ਦਿਨ ਮੇਲਾ ਸੀ ਓਦਾਂ ਹੀ ਨਾਲ। ਫਿਰ ਵਿਆਹ ਤੋਂ ਮਗਰੋਂ ਬਸ ਖਾਲ ਦੇ ਵਿੱਚ ਦੀ ਪਾਣੀ ਵਾਲੇ ਦੇ ਘੜੀਸ ਲਿਆਂਦੇ ਘਰੇ ਪਾਣੀ ਦੇ ਦਹੀਂ। ਹਾਂਜੀ ਬਹੁਤ। ਫਿਰ ਜੀ ਸ਼ਾਮ ਨੂੰ ਫਿਰ ਟਰਾਲੀ ਚ ਲੱਦ ਕੇ ਛੱਡ ਕੇ ਆਂਦੇ ਪਿੰਡ ਚ ਜਿੰਨੇ ਸੀਗੇ। ਬੜਾ ਬਹੁਤ ਸੀਗਾ ਜੀ ਉਹ ਕਰਦੇ ਹੁੰਦੇ ਜਾਂ ਪਿੰਡ ਵਾਲੇ ਹੁੰਦੇ ਟਰੈਕਟਰ ਜੋੜ ਕੇ ਉਹਦੀ ਟਰਾਲੀ 'ਚ ਮੰਜੇ 4 ਫਿੱਟ ਕੀਤੇ ਬੰਦੇ ਚਾੜ ਕੇ ਟਰਾਲੀ 'ਚ ਛੱਡਣ ਜਾਂਦੇ। ਉਹਨਾਂ ਸਭ ਤੋਂ ਵਧੀਆ ਜਿਹੜੀ ਗੱਲ ਸੀ ਨਾ ਉਸ ਵਿਆਹ ਦੀ ਉਹ ਸੀ ਜਾਗੋ ਦੀ ਰੀਸ ਨਹੀਂ ਸੀ ਹੈ। ਜਾਗੋ 'ਚ ਮਾਮੀਆਂ ਕਾਇਮ ਮਾਮੇ ਕਾਇਮ ਭਰਜਾਈਆਂ ਮਾਮੇ ਦੀਆਂ ਨੂੰਹਾਂ ਅਤੇ ਬਹਿ ਜਾ ਹੁੰਦੀ ਤਿਆਰੀ ਹੁੰਦੀ ਪੂਰੀ ਗੋਟੇ ਸਤਾਰੇ। ਫਿਰ ਉਹ ਰਾਤ ਨੂੰ ਜਾਗੋ 'ਚ ਚਮਕਦੇ ਨਾਲ ਕਰੜੇ ਬੰਦੇ ਹੁੰਦੇ ਅਸਲਾ ਹੁੰਦਾ ਪਿੰਡ 'ਚ। ਫਿਰ ਸ਼ਰੀਕਾਂ ਦੇ ਜਾਂਦੇ ਉਹ ਪਹਿਲਾਂ ਉਡੀਕਦੇ ਹੁੰਦੇ ਪਾਣੀ ਦੇ ਡੋਲੂ ਫੜੀ ਖੜ੍ਹੇ ਹੁੰਦੇ 2 ਅਚਾਰ ਵਾਲੀਆਂ ਕੌਲੀਆਂ ਕੋਈ ਬੱਕਰਾ ਮੁਰਗੇ ਵਾਲਾ ਹੁੰਦਾ। ਫਿਰ ਆਓ ਬੈਠੋ ਉਹ ਕਹਿੰਦਾ ਬੁੜੀਆਂ ਨੂੰ ਕਰ ਲੈਣ ਦੇ ਮਾੜਾ ਜਿਹਾ ਕਾਰ ਵਿਹਾਰ ਤੁਸੀਂ ਇੱਧਰ ਬੈਠ ਕੇ 'ਚ ਆ ਜਾਓ ਮੱਲਾ। ਫਿਰ ਗੱਲਾਂ ਹੁੰਦੀਆਂ ਉੱਥੇ। ਸਮਾਂ ਉਹ ਪੰਜਾਬ ਦੇ ਰੰਗ ਸੀ ਮੁੜੂਗਾ ਮੈਨੂੰ ਲੱਗਦਾ ਮੋੜ ਕੇ ਤੁਰਾਂਗੇ ਇਸ ਸੰਸਾਰ ਤੋਂ ਦੇਖਾਂਗੇ ਅਤੇ ਉਹਨੂੰ ਜਿਉਣਾ ਪੈਂਦਾ 5-7 ਦਿਨ। ਉਹਦੇ ਵਰਗੀ ਰੀਸ ਨਹੀਂ ਹੈ। ਹੁਣ ਵੀ ਹੋ ਜੂ ਇੱਥੋਂ ਜਾ ਕੇ ਕਰੋ ਉਹਨੂੰ। ਪਿੰਡ ਵੀ ਉੱਥੇ ਆ ਸ਼ਰੀਕਾ ਵੀ ਉੱਥੇ ਆ ਚੁਰਾਂ ਵੀ ਉੱਥੇ ਨੇ ਘਰ ਵੀ ਉੱਥੇ ਨੇ। ਪੱਟ ਲਓ ਲਾਓ ਉੱਥੇ ਤੰਬੂ ਬਾਹਰ ਬੈਂਕਟ ਹਾਲਾਂ ਦਾ ਉੱਥੇ ਵੱਡੋ ਫਾਹਾ ਉਹਨੂੰ ਕਹਿ ਘਰੇ ਕਰਨਾ ਯਾਰ ਅਸੀਂ ਨਹੀਂ ਆਉਣਾ। ਵਿਆਹਾਂ ਦਾ ਆਨੰਦ ਹੁੰਦਾ ਕਈ ਹੁਣ ਵੀ ਕਰਦੇ ਨੇ। ਗੁਰਬਾਜ ਗਿੱਲ ਉਹਨਾਂ ਨੇ ਫੋਟੋਆਂ ਭੇਜੀਆਂ ਨੇ ਕਹਿੰਦੇ ਪਿਛਲੇ ਸਾਲ ਭਤੀਜੇ ਦਾ ਵਿਆਹ ਕੀਤਾ ਉਸ ਤਰ੍ਹਾਂ ਹੀ ਸਪੀਕਰ ਲੱਗੇ ਨੇ। ਕਰੋ ਤੁਸੀਂ ਜਾ ਕੇ ਕਰੋ ਸ਼ੁਰੂ। ਜਦ ਤੁਸੀਂ ਸ਼ੁਰੂ ਕਰੋਗੇ ਤੁਹਾਡੇ ਪਿੱਛੇ ਲੱਗ ਕੇ ਬਾਕੀ ਸ਼ੁਰੂ ਕਰਨਗੇ। ਘਰ ਉਹੀ ਤੁਹਾਡਾ ਹੈਗਾ ਅਤੇ ਸਫਾਈ ਕਲੀ ਕਰਾਓ ਅਤੇ ਚਵਾਰਿਆਂ 'ਤੇ ਸਪੀਕਰ ਲਾਓ ਅਤੇ ਆ ਕੇ ਕਹੋ ਮਾਮਿਆਂ ਨੂੰ ਭੂਆ ਫੁੱਫੜਾਂ ਨੂੰ ਵੀ ਫੁੱਫੜਾ ਰਹਿ ਕੇ ਜਾਣਾ। ਬਹੁਤ ਕਲਾਈਮੈਕਸ ਹੁੰਦਾ ਜਾਂ 4 ਦਿਨ ਫੁੱਫੜ ਰਹਿੰਦਾ 5 ਦਿਨ 6ਵੇਂ ਦਿਨ ਤੁਰਨ ਲੱਗਦਾ ਟਰੈਕਟ ਸਟਾਰਟ ਹੁੰਦਾ ਗਾ ਫੁੱਫੜਾ ਬੈਠ ਬਈ ਬਹਿਨੇ ਆ ਤੁਰੇ ਜਾਂਦੇ ਨੂੰ। ਫਿਰ ਕੋਈ ਘਰ ਦੇ ਵਿੱਚੋਂ ਪ੍ਰਾਹੁਣਾ ਕਹਿ ਕੇ ਹੱਕ ਪ੍ਰਾਹੁਣਾ ਬੈਠ ਚੱਲਦੇ ਆ ਜਾ ਤੁਰ ਜਿਓ। ਜਾਨੂੰ ਟੈਚੀ ਟੂਚੀ ਪਿੱਛੇ ਲਿਫਟ 'ਤੇ ਰੱਖੇ ਹੁੰਦੇ ਇਕੱਠੇ ਕੁੱਟੇ ਕਰਕੇ। ਕਈ ਹਲ ਪਾ ਲਿਆਉਂਦੇ ਹਲਾਂ 'ਤੇ ਟੈਚੀ ਬੰਨ੍ਹ ਲੈਂਦੇ। ਸੰਦੂਕ ਹੁੰਦਾ ਟੈਚੀ ਕਿਹੜਾ ਹੁੰਦਾ। ਕਈ ਟਰਾਲੀ ਲੈ ਆਉਂਦੇ ਟਰਾਲੀ 'ਚ ਰੱਖ ਲੈਂਦੇ। ਤੁਰਦੇ ਕਹਿੰਦੇ ਹੁਣ ਤਾਂ ਟਿੱਕੀ ਛਿਪ ਗਈ ਆਹ ਟਾਈਮ ਨਹੀਂ ਘਰੋਂ ਤੋਰੀ ਦਾ ਹੁੰਦਾ ਪ੍ਰਾਹੁਣਾ ਰਹਿ ਪੋ। ਦੂਜੇ ਦਿਨ ਆਥਣੇ ਫੇਰ ਇਹੀ ਕੰਮ ਹੁੰਦਾ। ਸਵੇਰੇ ਲੱਸੀਆਂ ਲੁੱਸੀਆਂ ਪਿਲਾ ਕੇ ਕਾਇਮ ਕਰਦੇ ਆਥਣੇ ਫੇਰ। ਕਈ ਵਾਰ ਵਿਗੜਿਆ ਹੈ ਫੁੱਫੜ ਤੁਰਨ ਵੇਲੇ 5 ਦਿਨ ਨਾਲੇ ਡੁਬੋਇਆ ਪਿਆ ਹੁੰਦਾ ਔਲੂ 'ਚ। ਪੱਗ ਜਿਹੜੀ ਹੈ ਪਿੱਫਣਾ 'ਤੇ ਹੁੰਦੀ ਆ ਪੁੱਠੇ ਹੱਥ ਨਾਲ ਪੱਗ ਚੱਕ ਕੇ ਤੁਰਿਆ ਜਾਂਦਾ। ਮਲੰਗਾਂ ਦੇ ਕਿੱਥੇ ਆ ਗਏ 5 ਦਿਨ ਪੁੱਛਿਆ ਹੀ ਨਹੀਂ ਮੈਨੂੰ ਤਾਂ ਨਵੇਂ ਪ੍ਰਾਹੁਣਿਆਂ ਦੇ ਹੋ ਗਏ। ਉਹ ਕਹਿੰਦੇ ਮਿਲਣੀ ਵਾਲਾ ਜੀਜਾਂ ਤੂੰ ਫੁੱਫੜ ਤੂੰ ਬੁੜਾ ਹੋ ਗਿਆ ਹੁਣ ਤੂੰ ਨਾ ਟੁੱਚਰਾ ਨਾ ਕਰਿਆ ਕਰ ਸਿਆਣਾ ਬਣੀਦਾ ਹੁੰਦਾ। ਫਿਰ ਉਹਨੂੰ ਕਹੇ ਚੰਗਾ ਚੱਲ ਠੀਕ ਹੈ ਜਿਵੇਂ ਤੁਸੀਂ ਕਹੋ ਉਸ ਤਰ੍ਹਾਂ ਹੀ ਹੈ। ਸਾਡਾ ਸਮਾਂ ਲੰਘ ਗਿਆ ਭਾਈ ਸਾਡਾ ਸੀ। ਫਿਰ ਉਹਨੂੰ ਸਮਝਾਉਂਦੇ ਹੌਲੀ ਬਈ ਨਹੀਂ ਤੇਰਾ ਮਾਣ ਤੇਰੇ ਨਾਲ ਹੈ ਮੁੰਡਿਆਂ ਨਾਲ। ਕਈ ਵਾਰ ਸਿਆਣੇ ਘਰ ਦੇ ਬੰਦੇ ਕਹਿੰਦੇ ਤੂੰ ਇੱਧਰ ਆ ਜਾ ਸੁਰਮੁਖ ਸਿੰਘ ਇੱਧਰ ਆ ਜਾ ਤੂੰ ਰਹਿਣ ਦੇ ਇੱਧਰ ਨਾ ਰਹਿ ਇੱਧਰ ਆ ਜਾ ਤੂੰ ਸਾਡੇ 'ਚ ਬੈਠਿਆ ਕਰ ਹੁਣ ਇਹਨਾਂ 'ਚ ਨਹੀਂ ਬਹਿਣਾ ਆਪਾਂ। ਇਹ ਹੋਰ ਬੰਦੇ ਨੇ ਇਹ ਨਵੀਂ ਪੀੜ੍ਹੀ ਹੈ ਇਹਨਾਂ ਦੀ ਗੱਲ ਹੋਰ ਹੈ। ਸਾਹਿਬ ਬਲਵਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਨਾ 83 'ਚ ਆਇਆ ਸੀ। ਮੈਂ ਇੱਥੇ ਉਹਦੇ ਬਾਈ ਦੇ ਇੱਕ ਦੇ ਬੇਸਮੈਂਟ ਰਹਿੰਦਾ ਬਹੁਤ ਸਾਡੀ ਬਣਦੀ ਆ ਹੁਣ ਵੀ। ਤੇ ਉਹਨੇ ਕਹਿਣਾ ਜਦੋਂ ਮੈਂ ਉੱਥੇ ਪਿੰਡ ਸੀ ਉਹ ਤਕੜਾ 6 ਫੁੱਟ ਕੱਦ ਤੇ ਮਤਲਬ 250 ਪਾਉਂਡ ਦਾ ਹੋਊਗਾ ਹਨਾ।
ਤੇ ਕਹਿੰਦਾ ਮੰਜੇ ਦੇ ਬਾਹੀ ਤੇ ਬਹਿ ਜਾਣਾ, ਨਿਗਾਹ ਰੱਖਣੀ ਬਈ ਹੁਣ ਸਾਲਾ ਸਪੀਕਰ ਵਾਲਾ ਨਾ ਸੂਈ ਸਿੱਟੂਗਾ। ਤੇ ਕਹਿੰਦਾ ਮੈਂ ਭਾਈ 6 ਪਾਲੀਆਂ ਗੀਝੇ ਚ ਉਹ ਹੁੰਦੀਆਂ ਕਹਿੰਦਾ ਆਪਣੀਆਂ ਨਾ ਮਤਲਬ ਕਹਿੰਦਾ ਦੱਸ ਦਵੇ ਕਿ 8 ਕੀ ਹੁੰਦੀਆਂ ਆਪਾਂ ਇਹਨੇ ਇੱਥੇ ਫਿਊਜ਼ਲ ਡੱਬੀ ਹੁੰਦੀ ਉਹੇ ਚੀਜ਼ ਪਾਈਆਂ ਹੁੰਦੀਆਂ ਲੋਹੇ ਦੀ ਚੋਂ। ਤੇ ਕਹਿੰਦਾ ਜਦੋਂ ਮੈਂ ਦੂਜੇ ਚੱਕਰ ਮੈਂ ਕਿਹਾ ਇੱਥੇ ਨਹੀਂ, ਕਹਿੰਦਾ ਮੈਂ ਜਾਣਦੇ ਨਹੀਂ ਕਿਸੇ ਨੂੰ ਚੱਕਰ ਨਹੀਂ, ਆਹ ਵੀ ਚੱਕਣੀ ਆ। ਕਹਿੰਦਾ ਚੱਕਣ ਲੱਗਾ ਮੈਂ ਡਿੱਗ ਪਿਆ, ਮੇਰੇ ਕਹਿੰਦਾ ਪੱਟ ਚ ਗੀਝੀਆਂ ਖੁੱਬ ਗਈਆਂ, ਕਹਿੰਦਾ 3-4 ਕਹਿੰਦਾ। ਬਈ ਬਹੁਤ ਹਸਾਉਂਦਾ ਹੁੰਦਾ। ਹੁਣ ਫੇਰ ਇੱਕ ਨੂੰ ਮਿਲਦਾ ਹੁੰਦਾ ਜੇ ਲਾ ਲੂ ਇਹ ਕਰਦਾ ਹੁੰਦਾ ਯਾਰ ਪੈਸੇ ਚੁਗਣ ਨੂੰ ਜੀ ਕਰਦਾ ਹੈਗਾ ਉੱਥੇ ਜਾ ਕੇ। ਇਹੀ ਗੱਲ ਹੈ। ਫੁੱਫੜ ਤੁਰਨ ਵੇਲੇ ਕਹਿੰਦਾ ਬਈ ਬੈਠੋ ਬੈਠੋ ਬੈਠੋ, ਫਿਰ ਉਹਨੂੰ ਕਹਿੰਦਾ ਮੇਰਾ ਰਾਹਦਾਰੀ ਵੀ ਲਿਆਓ। ਤੁਰਨ ਵੇਲੇ ਉਹਨੂੰ ਕਾਰਤੂਸ ਇੱਕ ਦਿੱਤਾ ਜਾਂਦਾ ਰਾਹਦਾਰੀ ਲਈ। ਲਓ ਜੀ, ਅੱਜ ਗੱਲਾਂ ਬਾਤਾਂ ਆਪਾਂ ਖੁੱਲ੍ਹੀਆਂ ਕਰ ਲਈਆਂ, ਹੱਸ ਖੇਡ ਲਏ। ਸੋਮਵਾਰ ਉਹੀ ਸਰੰਗੀ ਉਹੀ ਗੱਜ। ਰੱਬ ਰੱਖ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ, ਸਾਰੇ ਖੁਸ਼ ਰਹੋ, ਆਬਾਦ ਰਹੋ ਤੇ ਜ਼ਿੰਦਾਬਾਦ ਰਹੋ।